प्रोग्राम असी तुहाडे लई लैके आउंदा है ऐतवार दा दिन। ऐतवार नूं असी तुहानूं मुफ्त विच कानूनी जिहड़े दावपेच ने उह सिखाउंदे आ ते नाल ही तुहानूं तुहाडे हक्कां दे प्रति जागरूक करवाउंदे आ। सो जे किसे भी महकमे दे वल्लों तुहाडे नाल धक्का हो रिहा तां स्क्रीन दे उत्ते जिहड़े नंबर चल रहे ने उस उत्ते कॉल करके तुसीं सिद्धी गल्लबात कर सकदे हो सीनियर एडवोकेट सुनील मल्लन जी नाल। बिल्कुल मुफ्त ते सही सलाह तुहानूं देणगे। मलन साहब निघा स्वागत है हमदर टीवी ते तुहाडा जी। धन्यवाद जी, तुहाडा भी स्वागत है ते आए दर्शकों का सारे का भी स्वागत है जी। जी जी, सो मैं अपने दर्शकों को दस देना चाहुंदा कि अज असी जिहड़े खास तौर पर मुद्दों के उत्ते गलबात करनी है उन्हां दे विच कबूतरबाज लाड़े लाड़ियां तो किवें बदला लिया जा सकता है कानूनी बदला, तो NRI विदेशों में बैठ के भारत में केस किवें अपने हैंडल कर, क्योंकि उन्होंने कई जमीन जायदादों के केस चलते हैं, अपराधक मामले है, मैरिज डिस्प्यूट है। सो किसी तरह के भी जो केस है उन्होंने बारे तुसी बिल्कुल मुफ्त कानूनी सलाह लै सकते हो स्क्रीन के उत्ते नंबर चल रहे नाल ही देश विदेशों में जोड़े भी साढ़े दर्शक देख रहे हैं। जे पुलिस के वालों तुहाडे नाल धक्का किया जा रहा है जां कचहरियां दे भी तुहाडे नाल धक्का हो रहा, क्योंकि इन्होंने दो डिपार्टमेंट ने बहुत ज़्यादा धक्का होंदा बंदे नाल, तो इस तों इलावा जे होर भी तुहानूं कोई तंग परेशान कर रहा है जां किसी एजेंट ने तुम्हें विदेश भेजने के नाँ के उत्ते ठगी मारी है तो तुम उस संबंधी भी बिल्कुल मुफ्त कानूनी सलाह लै सकते हो स्क्रीन के उत्ते जिहड़े नंबर चल रहे हैं। सो इस करके समा बर्बाद ना करो। हाँ, कई अजे दर्शक होंगे ने जिहड़ा अपना नाम नहीं दसना चाहते, तो कोई गल नहीं, तुम नाम ना दस्यो पर अपनी समस्या सानू जरूर दस दौ ता जो तुम सुनील मल्लन जी बिल्कुल सही राय देन तो तुहाडा मसला हैगा वह हल हो जाए। इन्हों तमाम मुद्दे के उत्ते गलबात करांगे, पर एक अहम खबर बीते दिन आई सी कि CBI ने पटियाला दे विच रेड मारी सी ते उत्थों एक व्यक्ति नू चक लिया सीगा ते ओ दस्या जा रहा है कि वह NRI है, अमरीका दा नागरिक भी है, पर उसने भारत दे विच एक बैंक धोखाधड़ी कीती सी ते ओ बहुत पुराना मामला हैगा, 27 साल पुराना मामला हैगा। उस दे विच उस दे परिवार ने उस NRI दा जिहड़ा सर्टिफिकेट हैगा सीगा वह मौत दा सर्टिफिकेट दिखाता सीगा कि इसकी तो मौत हो चुकी है, पर यह खबर आ रही ने कि वह उस वे अमरीका भज गया सीगा। निर्मल सिंह उन्हों का नाम दसया जा रहा है तो उत्थों की नागरिकता ले ली सी उन्होंने, हुण किसी काम भारत आए हुए सन इतने पटियाला दे विच ते CBI नूं पता लग्या कि वह इतने आए हुए हैं, CBI ने रेड मारी तो हुण उन्हां नूं पति पत्नी दोवें जोड़ियां नूं चक लिता गया। सो इस मुद्दे उत्ते भी चर्चा करांगे। सो सुनील मल्लन जी, क्योंकि खबर अपने आप बहुत अहम हैगी है, NRI नाल जुड़ी हुई खबर हैगी है, तस्वीरां तुसीं देख रहे हो कि मेरे नाल चल भी जाने कि उन्होंने पत्नी हैगी निर्मल सिंह जी की, तो परमजीत कौर बाठ इन्हों का नाम हैगा, तो यह जो मसला हैगा तुसीं इस नूं किस नज़रिए देखते हो, खास तौर पर जो आप गल करिए कानूनी दावपेचां दी, तां इस केस दे विच तुहानूं की लगता है कि चैलेंज सामने आउणगे? अमन जी, मैं बड़ा मतलब पहला तो मैं इंडिया के जो लॉ सिस्टम की गल करा, जी जी, आफ्टरऑल 27 साल बाद एक उन्होंने मुताबिक अक्यूज फड़िया गया, 27 साल का वक्फा बहुत वड्डा वक्फा होंदा, आदमी अपने एक पड़ा तो दूजे पड़ा च पहुँच जाता है, बैचलर होवे व्याह जाता, व्याह हो बजुर्ग होने के अधिकार से होंदा, तो 27 साल बाद असी एक बंदे नूं फड़दे हां, तो एक कामयाबी कहांगा मैं साडे महकमियां दी जिन्होंने इहो जी सतर्क नज़र रखी, या किसी इनफॉर्मर ने उन्होंने इनफॉर्म किया जिन्हें ध्यान रखिया कि इस बंदे दे PO दे ऑर्डर निकले ने। मैं पहला भी दस्या सी PO मीनस प्रो क्लेम ऑफेंडर, इश्तिहारी मुलजम जिदे खिलाफ कोई भी मुकदमा दर्ज सी पर किसी कारण उत्थे नहीं पेश होया ते ओ भगौड़ा करार दे दिता जाता है, तो भगौड़े की डेफिनेशन है कि इंडिया चो किसी भी थान तो उन्हें किसी वेले भी फड़िया जा सकता है। जी जी, हुण जिथों तक सवाल ये कई सारे सवाल उठते हैं कि जे अज ओदा नाम निर्मल सिंह है तो पुराना ओदा नाम की सी, अज ओदी अरैसट किस नाम नाल पाई जाएगी, जिहड़ा भी डिपार्टमेंट उन्हें फड़ के लैके गया कि नवे नाम नाल पाई जाएगी कि पुराने नाम नाल पाई जाएगी। जी जी, फिर वो US सिटीजन अज की डेट च क्या आप US गवर्नमेंट को उन्होंने फड़न की परमिशन लिती है कि नहीं लिती, फिर उस तो बाद क्या है वह ही बंदा जिदे बारे 27 साल पहला कोई PO की कार्रवाई सी, जे बैंक का घोटाला किया तो कि वड्डा घोटाला किया कि नहीं किया, कई सारे सवाल ने, क्या उस तो अलावा कोई चीज़ा ये जुड़िया ने, मतलब मेरे जी मेरी परसनल नज़रिया सोचन का लीगल नज़रिया जी जी, उहदे विच पहला नाम A सी, अज B दे नाम नाल अपने सारी ID प्रूफ लै के जिंदा है, सही गलत दे उत्ते मैं कोई टिप्पणी नहीं कर रहा, मैनू नहीं पता सच्चाई की है, मेरे सामने पेपर नहीं है, सुनिया गल्लां तो खबरां तो मीडिया तो जड़ी चीज़ मैनू लभी है उहदे च मैं कहना कि वह दोनों कनैक्शन बनाने एक चैलेंज होएगा और करेक्शन तोड़ने भी चैलेंज होएगा अक्यूज लई। बिल्कुल सर, अपनी गल्लबात जारी रहेगी, दर्शक का फोन आ चुका है, पहला उन्हां नाल गल्लबात कर लैने आ। हैलो, सत श्री अकाल जी, कौन बोल रहे, कित्थों बोल रहे जी? सऊदी अरब तो।
ਸਾਊਦੀ ਅਰਬ ਤੋਂ। ਹਾਂਜੀ ਆਪਣਾ ਸਵਾਲ ਰੱਖੋ ਜੀ, ਕੀ ਪੁੱਛਣਾ ਚਾਹੁੰਦੇ ਹੋ? ਭਾਜੀ ਨਹੀਂ ਉਹ ਪੁੱਛਣਾ ਚਾਹੁੰਦੇ ਵੀ ਫਲਾਈਟਾਂ ਕਿਉਂ ਨਹੀਂ ਖੋਲ ਰਿਹਾ ਇੰਡੀਆ? ਫਲਾਈਟਾਂ ਬਾਰੇ ਤੁਸੀਂ ਪੁੱਛਣਾ ਚਾਹੁੰਦੇ ਹੋ, ਫਲਾਈਟਾਂ ਕਿਉਂ ਨਹੀਂ ਖੋਲ ਰਹੇ, ਇਸ ਉੱਤੇ ਜੋ ਚਰਚਾ ਕਰਾਂਗੇ। ਫਲਾਈਟਾਂ ਵੈਸੇ ਚੱਲ ਤਾਂ ਰਹੀਆਂ ਨੇ, ਐਸੀ ਗੱਲ ਨਹੀਂ ਹੈਗੀ, ਅਤੇ ਜਿਹੜੀਆਂ ਵਿਸ਼ੇਸ਼ ਫਲਾਈਟਾਂ ਆਈਆਂ ਨੇ ਉਹਨਾਂ ਨੂੰ ਤਾਂ ਲੈ ਕੇ ਆਇਆ ਜਾ ਰਿਹਾ ਭਾਰਤੀ ਨਾਗਰਿਕਾਂ ਨੂੰ ਵਿਦੇਸ਼ਾਂ ਵਿੱਚੋਂ ਕੱਢ ਕੇ, ਪਰ ਨਾਗਰਿਕ ਬਹੁਤ ਸਾਰੇ ਫਸੇ ਹੋਏ ਨੇ ਕਿ ਇਸ ਕਰਕੇ ਹੌਲੀ ਹੌਲੀ ਕੱਢ ਰਹੇ ਨੇ ਸਾਰਿਆਂ ਨੂੰ। ਅਤੇ ਇਸ ਤੋਂ ਇਲਾਵਾ ਕੋਈ ਹੋਰ ਸਵਾਲ ਤੁਹਾਡਾ ਜੀ? ਬਸ ਭਾਜੀ ਸਾਨੂੰ 4-4 ਮਹੀਨੇ ਹੋ ਗਏ ਬੈਠਿਆਂ ਨੂੰ ਜਦੋਂ ਦਾ ਲਾਕਡਾਊਨ ਲੱਗਾ ਹੈ। ਅੱਛਾ, ਕਿਹੜੀ ਕਿਹੜੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਾਊਦੀ ਅਰਬ ਦੇ ਵਿੱਚ, ਤੁਸੀਂ ਕਿਵੇਂ ਗਏ ਸੀ ਉੱਥੇ? ਅਸੀਂ ਗਏ ਜੀ ਕੰਮ ਨੂੰ ਗਏ ਸੀ, ਹੁਣ ਸਾਨੂੰ ਇੱਥੇ ਬੈਠੇ ਆ, ਸਾਡੀ ਕੰਪਨੀ ਕਹਿੰਦੀ ਤੁਹਾਡੀਆਂ ਫਲਾਈਟਾਂ ਨਹੀਂ ਖੁੱਲਣ ਦੀਆਂ। ਤੇ ਤੁਸੀਂ ਆਪਣੇ ਆਪ ਨੂੰ 에ਅਰ ਇੰਡੀਆ ਦੀ ਸਾਈਟ ਤੇ ਰਜਿਸਟਰ ਕਰ ਲਿਆ? ਨਹੀਂ ਜੀ ਉਹ ਨਹੀਂ ਕੀਤਾ। ਉਹ ਕਰੋ ਜੀ, ਸਭ ਤੋਂ ਪਹਿਲਾਂ ਜਦੋਂ ਕਰੋਗੇ ਤਾਂ ਤੁਸੀਂ ਵੇਟਿੰਗ ਲਿਸਟ 'ਚ ਆ ਜਾਓਗੇ, ਔਰ ਜਿਹੜੀ ਸਾਡੀ 에ਅਰ ਇੰਡੀਆ ਦੀ ਫਲਾਈਟ ਹੈ ਉਹਦੇ ਮੁਤਾਬਕ ਹੀ ਜਿੱਥੇ ਜਿੱਥੇ ਉਹ ਮਤਲਬ ਜਹਾਜ਼ ਦੇ ਹਿਸਾਬ ਨਾਲ ਬੰਦੇ ਪੂਰੇ ਹੋ ਜਾਣਗੇ ਉਹਨਾਂ ਨੂੰ ਲੈ ਕੇ ਆਈ ਜਾਣਗੇ। ਤੁਸੀਂ ਸਾਊਦੀ ਅਰੇਬੀਆ ਬੈਠੇ ਹੀ 에ਅਰ ਇੰਡੀਆ ਦੀ ਸਾਈਟ ਤੇ ਆਪਣੇ ਆਪ ਨੂੰ ਰਜਿਸਟਰ ਕਰੋ ਤੇ ਤੁਹਾਨੂੰ ਉੱਥੋਂ ਜਲਦੀ ਹੀ ਵਾਪਸ ਲਿਆਂਦਾ ਸਿਸਟਮ ਬਣਾ ਦਿੱਤਾ ਜਾਏਗਾ ਜੀ। ਧੰਨਵਾਦ ਜੀ ਗੱਲ ਕਰਨ ਲਈ ਤੁਹਾਡਾ ਜੀ, ਸ਼ੁਕਰੀਆ ਜੀ, ਧੰਨਵਾਦ ਜੀ ਜੀ। ਸੋ ਸੁਨੀਲ ਜੀ, ਤੁਸੀਂ ਦੱਸ ਰਹੇ ਸੀਗੇ ਕਾਨੂੰਨੀ ਦਾਅ ਪੇਚਾਂ ਬਾਰੇ, ਤੇ ਉਹਦੇ ਵਿੱਚ ਮੈਂ ਇਹ ਦੱਸ ਰਿਹਾ ਕਿ ਜਿਹੜਾ ਬੰਦਾ ਅੱਜ ਨਿਰਮਲ ਸਿੰਘ ਦੇ ਨਾਮ ਨਾਲ ਜ਼ਿੰਦਾ ਰਹਿ ਰਿਹਾ ਹੈ ਜਾਂ ਉਹਨਾਂ ਨੇ ਪ੍ਰੂਫ ਬਣਾਇਆ ਕਿ ਨਹੀਂ ਬਣਾਇਆ, ਅਸਲੀ ਨਿਰਮਲ ਸਿੰਘ ਹੈ ਕਿ ਉਹ ਨਕਲੀ ਨਾਮ ਨਾਲ ਜ਼ਿੰਦਾ ਰਹਿ ਰਹੇ ਨੇ, ਡੈਥ ਸਰਟੀਫਿਕੇਟ ਦੀ ਔਥੈਂਟੀਸਿਟੀ ਚੈੱਕ ਕੀਤੀ ਜਾਏਗੀ ਕਿ ਕਿਆ ਉਹ ਮਿਊਂਸੀਪਲ ਕਾਰਪੋਰੇਸ਼ਨ ਨੇ ਜਾਰੀ ਕੀਤਾ ਹੈ, 27 ਸਾਲ ਪਹਿਲਾਂ ਜਿਹੜਾ ਜਿੱਥੇ ਵੀ ਸੰਸਕਾਰ ਹੋਇਆ ਉੱਥੋਂ ਦੇ ਡਾਕੂਮੈਂਟ ਲਏ ਜਾਣਗੇ। ਸੋ ਕਈ ਸਾਰੀਆਂ ਚੀਜ਼ਾਂ ਨੂੰ ਵੈਰੀਫਾਈ ਕੀਤਾ ਜਾਏਗਾ ਔਰ ਕਈ ਸਾਰੇ ਸਰਕਮਸਟਾਂਸਿਸ ਦੇਖੇ ਜਾਣਗੇ, ਔਰ ਕੋਰਟ ਨੇ ਸਰਕਮਸਟਾਂਸਿਸ ਘੱਟ ਮੰਨਣੇ ਹੈ, ਔਥੈਂਟਿਕ ਐਵੀਡੈਂਸ ਜ਼ਿਆਦਾ ਮੰਨ ਰਹੀ ਹੈ। ਐਵੀਡੈਂਸ ਐਕਟ ਸਾਡਾ ਬਣਿਆ ਹੈ ਪੂਰਾ, ਉਹਦੇ ਮੁਤਾਬਕ ਪ੍ਰਾਇਮਰੀ ਐਵੀਡੈਂਸ ਲਿੱਤੀ ਜਾਏਗੀ। ਇਸ ਮਾਮਲੇ 'ਚ ਮੈਂ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹੁੰਦਾ ਕਿ ਜਿੱਦਾਂ ਕਿ ਇਹ ਅਮਰੀਕਾ ਦੇ ਨਾਗਰਿਕ ਨੇ ਜੀ, ਇਹਨਾਂ ਨੇ ਭਾਵੇਂ ਉਸ ਟਾਈਮ ਆਪਣੇ ਮੀਡੀਆ ਜਿਸ ਤਰ੍ਹਾਂ ਮਿਲ ਲਿਆ ਨੇ ਕਿ ਜਾਲੀ ਪਾਸਪੋਰਟ ਬਣਾ ਕੇ ਉੱਥੇ ਚਲੇ ਗਏ, ਪਰ ਉੱਥੇ ਉਹਨਾਂ ਨੇ ਅਮਰੀਕਾ ਦੀ ਨਾਗਰਿਕਤਾ ਹਾਸਲ ਕਰ ਲਈ ਜੀ। ਮਤਲਬ ਕਿ ਹੁਣ ਭਾਰਤ ਦੇ ਵਿੱਚ ਇੱਕ ਅਮਰੀਕੀ ਨਾਗਰਿਕ ਨੂੰ ਗ੍ਰਿਫਤਾਰ ਕੀਤਾ ਗਿਆ, ਇਸ ਮਾਮਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਕਿ ਅਮਰੀਕਾ ਵੀ ਇਸ ਦਾ ਨੋਟਿਸ ਲਵੇਗਾ? ਸਰ, ਸਭ ਤੋਂ ਪਹਿਲਾਂ ਮੈਂ ਇੱਕ ਸ਼ਬਦ ਕਹਿਣਾ ਚਾਹੁੰਦਾ ਕਿ ਆਪਾਂ ਕਿੱਦਾਂ ਕਹਿ ਸਕਦੇ ਹੋ ਜਾਲੀ ਪਾਸਪੋਰਟ ਹੈ? ਉਹ ਬੰਦਾ ਤਾਂ ਇਹ ਕਲੇਮ ਕਰ ਰਿਹਾ ਕਿ ਮੈਂ ਇਹੋ ਹੀ ਹਾਂ ਓਰਿਜਨਲ ਹਾਂ। ਤੁਸੀਂ ਇੱਕ ਵਕੀਲ ਦੇ ਤੌਰ ਤੇ ਗੱਲ ਕਰ ਰਹੇ ਹੋ, ਮੈਂ ਇੱਕ ਪੱਤਰਕਾਰ ਦੇ ਤੌਰ ਤੇ ਗੱਲ ਕਰ ਰਿਹਾ, ਕਿਉਂਕਿ ਮੀਡੀਆ ਦੇ ਵਿੱਚ ਜਿਹੜੀਆਂ ਖਬਰਾਂ ਆਈਆਂ ਉਹਨਾਂ ਵਿੱਚ ਤਾਂ ਇਹ ਹੀ ਹੈਗਾ ਕਿ 1985 ਦੇ ਵਿੱਚ ਬੈਂਕ ਧੋਖਾਧੜੀ ਹੁੰਦੀ ਹੈ, 1990 ਦੇ ਵਿੱਚ ਚੰਡੀਗੜ੍ਹ ਦੇ ਵਿੱਚ CBI ਇਹਨਾਂ ਦੇ ਵਿਰੁੱਧ ਮਾਮਲਾ ਦਰਜ ਕਰਦੀ ਹੈ ਨਿਰਮਲ ਸਿੰਘ ਦੇ, ਅਤੇ ਇਹਨਾਂ ਦਾ ਪਰਿਵਾਰ ਉਹਨਾਂ ਦੇ ਮੌਤ ਦਾ ਸਰਟੀਫਿਕੇਟ ਦਿਖਾਉਂਦਾ ਕਿ ਉਹ ਮਰ ਚੁੱਕੇ ਨੇ, ਪਰ ਇਹ ਅਮਰੀਕਾ ਚਲੇ ਜਾਂਦੇ ਨੇ, ਅਮਰੀਕਾ ਦੇ ਵਿੱਚ ਉੱਥੇ ਨਾਗਰਿਕਤਾ ਵੀ ਹਾਸਲ ਕਰ ਲੈਂਦੇ ਨੇ, ਹੁਣ ਕਿਸੇ ਕੰਮ ਪਟਿਆਲੇ ਆਏ ਸੀ ਅਤੇ CBI ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ, ਖਬਰਾਂ ਇਹ ਹੈਗੀਆਂ ਨੇ। ਪਰ ਜਿਸ ਤੁਸੀਂ ਜਿਸ ਦੇ ਅਕੋਰਡਿੰਗ ਗੱਲ ਕਰ ਰਹੇ ਹੋ ਉਹ ਤੁਹਾਡੀ ਗੱਲ ਠੀਕ ਹੋ ਸਕਦੀ, ਕਿਉਂਕਿ ਸਬੂਤ ਦੀ ਹੋ ਸਕਦਾ ਕਿ ਅਦਾਲਤਾਂ ਦਾ ਸਬੂਤ ਦੇ ਉੱਤੇ। ਸਭ ਤੋਂ ਪਹਿਲਾਂ ਤਾਂ ਇਹ ਸਾਬਤ ਕਰਨਾ ਕਿ ਇਹ ਨਿਰਮਲ ਸਿੰਘ ਸੀ ਕਿ ਇਹਦਾ ਪੁਰਾਣਾ ਜੋ ਵੀ ਨਾਮ ਸੀ ਭਾਈ ਸਾਹਿਬ ਦਾ ਕਿ ਉਹ ਸੀ, ਇਹ ਦੋਨੋਂ ਇੱਕੋ ਹੀ ਬੰਦਾ ਹੈ। ਇਹ ਚੀਜ਼ ਨੂੰ ਸਾਬਤ ਕਰਨਾ ਪੈਣਾ ਪਹਿਲਾਂ ਸਾਡੀ ਇਨਵੈਸਟੀਗੇਸ਼ਨ ਏਜੰਸੀ ਨੂੰ। ਕਿੰਨਾ ਕੁ ਮੁਸ਼ਕਲ ਹੋ ਸਕਦਾ ਕਿਉਂਕਿ ਇਹਨਾਂ ਦੀ ਪਤਨੀ ਡਿਪੈਂਡ ਕਰਦਾ ਜੀ ਦਿੱਤਾ ਗਿਆ, ਨਾਲ ਪਤਨੀ ਤਾਂ ਹੈ ਉਹਨਾਂ ਦੀ, ਉਹਨਾਂ ਦੇ ਪਿਤਾ ਦਾ ਨਾਮ ਵੀ ਹੋਏਗਾ, ਤੇ ਜੇ ਪੁੱਛ ਪੜਤਾਲ ਹੁੰਦੀ ਹੈ ਪੁਲਿਸ ਵਾਲੇ ਮਨਾ ਵੀ ਲੈਣਗੇ? ਸਰ ਦੇਖੋ, ਜਿਹੜੀ ਪੁਲਿਸ ਕਸਟਡੀ ਦੇ ਵਿੱਚ ਦਿੱਤੇ ਗਏ ਕੋਈ ਵੀ ਬਿਆਨ ਨੇ ਉਹ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਨੇ ਕਈ ਆਪਣੀਆਂ ਜੱਜਮੈਂਟਸ ਕਿਹਾ ਕਿ ਉਹ ਜ਼ਿਆਦਾ ਔਥੈਂਟਿਕ ਜਾਂ ਮਾਨਯੋਗ ਨਹੀਂ ਮੰਨੇ ਜਾਂਦੇ, ਕਿਉਂਕਿ ਇਹ ਪੁਲਿਸ ਨੇ ਆਪਣੇ ਦਬਾਅ 'ਚ ਵੀ ਲਿਖਾਏ ਹੋ ਸਕਦੇ ਨੇ ਜੀ ਜੀ, ਕਈ ਕਾਰਨ ਹੋ ਸਕਦੇ ਨੇ। ਜੇ ਆਪਣੀ ਇਨਵੈਸਟੀਗੇਸ਼ਨ ਏਜੰਸੀ ਕੋਈ ਔਥੈਂਟਿਕ ਪ੍ਰੂਫ ਲੈ ਆਵੇ ਔਰ ਦੋਨਾਂ ਦਾ ਕਨੈਕਸ਼ਨ ਸ਼ੋਅ ਕਰਦੇ ਕਿ ਮੈਂ ਸੁਨੀਲ ਮੱਲਨ ਨਹੀਂ, ਮੈਂ ਸੰਦੀਪ ਕੁਮਾਰ ਸੀ ਜਾਂ ਮੈਂ ਹਰਜਿੰਦਰ ਸਿੰਘ ਸੀ, ਔਰ ਮੇਰਾ ਕੋਈ ਇੱਕ ID ਪ੍ਰੂਫ ਦੋਨਾਂ ਨਾਲ ਮੈਚ ਕਰੇ, ਸਾਰਾ ਕੁਝ ਕਰੇ, ਉਹਦੀ ਸੋਲਿਡ ਗਵਾਹੀ ਦਈਏ, ਤਾਂ ਮਤਲਬ ਔਖਾ ਕੰਮ ਹੈ। ਪਰ ਜੇ ਪੁਲਿਸ ਕੋਲ ਕੋਈ ਪੁਖਤਾ ਸਬੂਤ ਹੋਏਗਾ ਜਾਂ ਇਨਵੈਸਟੀਗੇਸ਼ਨ ਏਜੰਸੀ ਸਾਡੇ ਕੋਲ, ਅਤੇ ਤਾਂ ਹੀ ਉਹਨਾਂ ਨੇ ਐਡਾ ਵੱਡਾ ਕੋਈ ਕ੍ਰਿਮੀਨਲ ਜਾਂ ਜੋ ਵੀ ਅਸੀਂ ਕਹੀਏ ਉਹਨਾਂ ਨੂੰ ਫੜਿਆ ਹੋ ਸਕਦਾ। ਔਰ ਜਿੱਥੋਂ ਤੱਕ ਇਹ ਅਮੈਰੀਕਨ ਸਿਟੀਜ਼ਨ ਹੈ, ਇਹ ਅਮੈਰੀਕਨ ਗੌਰਮੈਂਟ ਨੂੰ ਇਹਦੀ ਇੰਟੀਮੇਸ਼ਨ ਦੇਣੀ, ਰਾਦਰ ਪਰਮਿਸ਼ਨ ਸ਼ਬਦ ਹੈ ਕਿ ਉੱਥੋਂ ਪਰਮਿਸ਼ਨ ਲੈਣੀ ਵੀ ਬਹੁਤ ਜ਼ਰੂਰੀ ਸੀ। ਬਟ ਪੁਲਿਸ ਕੋਲ ਇੱਕ ਐਸੀ ਪਾਵਰ ਹੈ ਕਿ ਜਦੋਂ ਉਹਨੂੰ ਕੋਈ ਲੱਗੇ ਕਿ ਇੱਥੇ ਇਹ ਬੰਦਾ ਭੱਜ ਸਕਦਾ ਜਾਂ ਐਕਿਊਜ਼ ਹੈ ਔਰ ਨਿਕਲ ਸਕਦਾ, ਤੇ ਇਹ ਬਾਅਦ ਚੋਂ ਇੰਟੀਮੇਟ ਵੀ ਕਰ ਸਕਦੇ ਨੇ ਟੂ ਦਾ ਰਿਸਪੈਕਟਿਵ ਗੌਰਮੈਂਟ। ਵੇਟ ਕਰਨ ਦੀ ਜ਼ਰੂਰਤ ਨਹੀਂ, ਉਨੀ ਦੇਰ ਉਹ ਕਸਟਡੀ 'ਚ ਰੱਖ ਕੇ ਇੰਟੀਮੇਸ਼ਨ ਦਿੱਤੀ ਜਾ ਸਕਦੀ ਹੈ ਔਰ ਬੰਦੇ ਨੂੰ ਪੂਰਾ ਰਾਈਟ ਮਿਲੇਗਾ ਉਹ ਆਪਣੇ ਆਪ ਨੂੰ ਦੱਸੇ। ਜਿੱਦਾਂ ਮੈਂ ਉਹਨਾਂ ਦੀ ਵਾਈਫ ਨੂੰ ਵੀ ਸੁਣਿਆ ਕਿ ਅਸੀਂ CBI ਆਪ ਬੁਲਾਈ ਹੈ, ਅਸੀਂ ਆਪ ਦੱਸਿਆ ਅਸੀਂ ਇਸ ਚੀਜ਼ ਤੋਂ ਫਾਰਗ ਹੋਣਾ ਚਾਹੁੰਦੇ ਹਾਂ ਕਿ ਸਾਡੇ ਦੇ ਦੋ ਨਾਵਾਂ 'ਤੇ ਉਹ ਇਹ ਕੰਮ ਚੱਲ ਰਿਹਾ। ਉਹ ਪੱਖ ਵੀ ਸੋਚਿਆ ਜਾ ਸਕਦਾ, ਕਿਆ ਪਤਾ ਉਹ ਸੱਚੇ ਹੋਣ, ਕਿਸੇ ਨੇ ਉਹਨਾਂ ਨੂੰ ਫਸਾਉਣ ਵਾਸਤੇ ਕੀਤਾ ਹੋਵੇ। ਇਹੋ ਜਿਹੇ ਮੁੱਦੇ ਵੀ ਕਈ ਵਾਰ ਸਾਹਮਣੇ ਆਉਂਦੇ ਨੇ ਕਿ ਜਿਹੜੇ ਬੰਦੇ ਆਪ ਗਲਤ ਹੁੰਦੇ ਨੇ ਜੀ ਜੀ, ਉਹ ਬੰਦੇ ਝੂਠੇ ਤੁਹਾਡੇ ਜਨਮ ਦੇ ਪ੍ਰੂਫ
झूठे मौत के सर्टिफिकेट झूठिया कई चीज़ा बना के भी पेश कर देने। जिदा मैं तुम्हें दसिया मेरी मदर का ही उन्होंने जिंदा जी मौत का सर्टिफिकेट बना के मेरे शरीके ने सारी प्रॉपर्टी हड़प कर ली, मेरे फादर की वसीयत बना ली। सो ये तो फिर इनवैसटीगेशन का मुद्दा है। इनवैसटीगेशन एजेंसी देखेगी ये मुद्दा कितने जा रहा है, कि यदा मतलब पहलू निकलता है और किन्नी सच्चाई निकलती है, जो कोर्ट के सामने प्रोड्यूस करेंगे कोर्ट भी उन्होंने बड़े ध्यान नाल देखेंगे। साढ़े जज साहब बड़े काबल ने सारे दे सारे, और उन्होंने ध्यान नाल देख के जो पुलिस की कितने गलती होगी तो बंदे नूं डेफिनेटली रिलीफ मिलेगा, ना रिलीफ मिलने वाला कोई काम नहीं है। जिहड़ा वह दौर सीगा 1985 उस 1990 दर्ज होंदी है, उस दौर दे विच बहुत कुछ वापरिया, आपां उस नूं इक काले दौर वजों वी जानदे हां, काला दौर जानदे हां। उस वेले बहुत सारे पंजाबी विदेशों के वल मूव कर गए, उन्होंने कोई कानूनी तौर पर कोई गैर कानूनी तौर पर गए, उन्होंने उत्थे पनाह भी मंगी कि सानू भारत दे विच पंजाब दे विच खतरा हैगा। सो उस मामले उस समय के नाल जोड़ के भी इस मामले में देखा जाएगा जां इसनू वख रखा जाऊगा? बिल्कुल सर, दो जरूर देखा जाएगा उस वेले की हालात सी, किस सरकमस्टांसिस ये सारा कुछ होया और क्या क्या ओदी एविडेंस अवेलेबल है, उहदे नाल इहनू जरूर जोड़िया जाएगा। क्योंकि अज तो 27 साल पहला तो पीओ डिकलेयर हो रहा बंदा, उस तो 4-5 साल पहला वह बंदा मान लो डिफाल्टर हो रहा, आप मान लें एक बार जो वर्जन गवर्नमेंट वालों आ रही है, इन्वेस्टिगेशन एजेंसी वालों आ रही है, जो वो डिफाल्टर होया तो वह सारे प्रूफ और सारे डॉक्यूमेंट्स किस तरीके सामने आएंगे। अगला क्लिंचिंग इशू की है कि पीओ जे डिकलेयर होया इट मीनस ये उदों अदालत के सामने या इन्वेस्टिगेशन एजेंसी के सामने आया ही नहीं, तो क्या ये उ बंदा है कि नवा बंदा, ये चीज़ों का भी एक क्लिंचिंग इशू, यदा आपस च रिश्ता जोड़ना एक एक वड्डा मुद्दा होएगा साड़ी इन्वेस्टिगेशन एजेंसी लई। जी जी, और उस वेले सिग्नेचर होंदे सी बैंकों च, जे ये बंदा मान लो सच सेम अक्यूज है पर अपने सिग्नेचर बदल चुका होया तो अज वो सिग्नेचर नहीं मिलणगे, कई सारे इशू सामने आणगे। आपणा मतलब साहब एक जवाब ईमानदारी नाल दिओ क्योंकि तुसीं एडवोकेट हैगे हो, ते सवाल यह है कि कई बार पता होंगे कि सामने वाला बंदा दोषी हैगा जी, ते पर सबूत नहीं होंगे जी, ते अदालत ने तो सबूतों के आधार पर जज साहब ने फैसला देना होंगे। बिल्कुल ठीक है जी, ते पर जे एडवोकेट नूं पता होवे कि बंदा सामने वाला मुलजम दोषी हैगा जी, ते फिर भी उसनूं बचाउण की कोशिश की जाती है। मैं बड़ी वड्डी गल कहन लगा, इहनूं बड़े ध्यान नाल सुनना ते बड़ी गहराई नाल सुनना। असी किसी मुलजम नूं नहीं बचाउंदे, असी किसी नूं फांसी के तख्ते ते नहीं लैके जाते। वकील का काम, वकील एक ऑफिसर ऑफ कोर्ट है, सैक्शन 21 एडवोकेट एक्ट के आता है, और ऑफिसर ऑफ कोर्ट की ड्यूटी की है कि अदालत को असिस्ट करे, तो अगली गल ध्यान ना सुनना, लॉ को प्रोटेक्ट करे। मैं कानून को प्रोटेक्ट करना भी कानून की किताब च जिहड़े वो काले अक्षर लिखे गए ने उहदे दायरे च ये जुर्म या ये बरी होना बनता है, तो वकील का काम वो है। सानू नहीं मतलब कि वह अक्यूज हैगा कि वह नहीं है, जे कानूनी दाव पेचा के दरिए जरिए मान लो इन्वेस्टिगेशन एजेंसी ने केस भी किया या कोई होर सबूत नहीं इकट्ठा कर पाए तो उहदे विच उहनूं रिलीफ मिलता ही मिलता है। और इहदे विच जे मैं कहां ज़्यादा कसूर शब्द वरत रहा, साडियां इन्वेस्टिगेशन एजेंसियों का ज़्यादा है कि वह किसी वेले काम की अधिकता करके किसी वेले किसी होर परपज़ करके केस च कमजोरी पा देंदे ने, ते उह चीज़ मतलब सजा तक नहीं पहुंच पाती, कई बार न्याय नहीं मिल पाता। अदालत चो कभी तुहानूं गलत फैसला नहीं मिलेगा। अदालत की चीज है? अदालत एक कोर्ट है जिन्हें कानून के दोनों पक्ष वेखने हैं, उहदे सामने जो दोनों पक्ष रखे गए उहदे मुताबिक जो एविडेंस कहती है, जो किताब कहती है, जो कानून कहता है, उहदे दायरे च जे फिट हुंदा है तो वह पनिशमेंट मिलनी है, नहीं हैगा तो नहीं पनिशमेंट मिलनी। एक आपनूं मैसेज आया सोशल मीडिया उत्ते फेसबुक ते जी, मनदीप जी का मैसेज है, वह कह रहे हैं कि इसे मुद्दे उत्ते ऑन फेक डॉक्यूमेंट्स हिज अमेरिकन सिटीजनशिप कुड बी कैंसल टू। सर ये बिल्कुल मनदीप जी ने करैक्ट किया है, पर पहला उन्हें प्रूफ तो करना पेगा ना जी कि क्या उहदी ओह अमेरिकन सिटीजन जेनुअन डॉक्यूमेंट के बेस ते है कि इनजेनुअन डॉक्यूमेंट बेस ते है। प्रूफ हो जाता है कि पर ईजमेंट एक्ट, ईजमेंट एक्ट जिहड़ा भारत दा एक्ट है वो ये कहता कि मान लो मैं कोई डिग्री लै चुका, कोई सर्टिफिकेट लै चुका और उन्होंने मैं एज जेनुअन वरत चुका और वह प्रूवड हो चुका और उसकी एक टाइम लिमिट है हर एक चीज़ की, जे पार हो चुकी है तो मेरा वो रिवोक भी नहीं किया जा सकता। इस तरह अमेरिका का भी एक कानून है, 27 साल बंदा उस नाम नाल उत्थे रहा है
ਉਹਦਾ ਉੱਥੋਂ ਦਾ ਕ੍ਰਿਮੀਨਲ ਰਿਕਾਰਡ ਦੇਖਿਆ ਜਾਏਗਾ, ਨੋ ਡਾਊਟ ਹੈ ਕਨੈਕਟੀਵਿਟੀ ਦੇਖੀ ਜਾਏਗੀ। ਜੇ ਬੰਦਾ ਅਕਿਊਜ਼ ਪਾਇਆ ਜਾਂਦਾ ਤਾਂ ਡੈਫੀਨੇਟਲੀ ਉੱਧਰ ਦੀ ਕੋਰਟ ਵੀ ਇਸ ਬੰਦੇ 'ਤੇ ਐਫ ਆਈ ਆਰ ਕਰ ਸਕਦੀ ਹੈ ਜਾਂ ਇਹਦੇ ਖਿਲਾਫ ਉੱਥੇ ਵੀ ਕਾਰਵਾਈ ਹੋ ਸਕਦੀ ਹੈ, ਕੋਈ ਵੱਡੀ ਗੱਲ ਨਹੀਂ। ਦਿਟ ਡਿਪੈਂਡਸ, ਬਿਲਕੁਲ ਸਾਡਾ ਦਖਲ ਲਈ। ਹੈਲੋ, ਯਾਦ ਆ ਗਿਆ ਕੇਸ, ਹੁਕਮ ਕਰੋ ਜੀ। ਹਾਂਜੀ, ਮੈਂ ਤਾਂ ਇਹ ਕਹਿਣਾ ਸੀ ਕਿ ਤੁਸੀਂ ਕਹਿ ਰਹੇ ਸੀ ਨਾ ਤੁਸੀਂ ਬਾਹਰ ਰਹਿੰਦੇ ਹੋ, ਅਸੀਂ ਇਹਨਾਂ ਦੇ ਕੋਲ ਰਹਿਣਾ ਵਾ, ਅਸੀਂ ਤੁਹਾਡੇ ਏਦਾਂ ਗਵਾਹੀ ਕਿੱਦਾਂ ਦੇ ਕੇ ਆਈਏ ਫਲਾਣਾ ਦਿਨ, ਫਿਰ ਇਹ ਵੀ ਤਾਂ ਕੋਈ ਬੁਲਾਉਣਾ ਚਾਹੀਦਾ ਨਾ ਗਰਾਊਂਡ, ਜਿਹੜੇ ਵਿਚਾਰੇ ਬਾਹਰ ਬੈਠੇ ਨੇ ਉਹ ਕੀ ਕਰਨ। ਭੈਣ ਜੀ, ਇਹ ਕਸੂਰ ਤੇ ਤੁਹਾਡੇ ਉਹ ਗਵਾਂਢੀਆਂ ਦਾ ਨਾ ਜਿਹੜੇ ਝੂਠ ਬੋਲ ਰਹੇ ਨੇ ਜਾਂ ਤੁਹਾਡੀ ਗਵਾਹੀ ਨਹੀਂ ਦੇਣਾ ਚਾਹੁੰਦੇ ਜਾਂ ਸੱਚ ਨੂੰ ਵੇਖ ਕੇ ਅੱਖਾਂ ਡਰਦੇ ਨੇ। ਮੈਂ ਕਿਹਾ ਵੀ ਉਹ ਕਿੱਦਾਂ ਵੀ ਏਦਾਂ ਵੀ ਆ ਵੀ ਜੀ ਅਸੀਂ ਰਹਿਣਾ ਵਾ, ਸਾਡੀ ਦੁਕਾਨ ਤੇ ਆ ਕੇ ਗਾਲਾਂ ਕੱਢ ਕੇ ਜਾਂਦੀ ਆ, ਤੇਰਾ ਭਰਾ ਗਾਲਾਂ ਕੱਢ ਗਿਆ, ਫਲਾਣਾ ਕਰ ਗਿਆ, ਦੂਜੇ ਪਿੱਛੇ ਆਉਂਦੀ ਆ। ਉਹ ਮੈਨੂੰ ਰੋਜ਼ ਮੇਰੇ ਪਾਪਾ ਨਾਲ ਟੈਲੀਫੋਨ ਤੇ ਗੱਲ ਹੁੰਦੀ ਰਹੀ ਜਦੋਂ ਜਿੰਦੇ ਸੀ, ਸਭ ਕੋਰਟ ਵੀ ਜਾਣ ਨੂੰ ਬੋਲ ਗਿਆ। ਆਵਾਜ਼ ਸ਼ਾਇਦ ਕੱਟ ਰਹੀ ਹੈ ਇਹਦੇ ਚ, ਚਲੋ ਫੋਨ ਕੱਟਿਆ ਗਿਆ ਸ਼ਾਇਦ, ਆਵਾਜ਼ ਨਹੀਂ ਆ ਰਹੀ, ਕੱਟਿਆ ਗਿਆ। ਪਰ ਮੈਂ ਦੱਸ ਦਿੰਦਾ ਇਹਦੇ ਵਿੱਚ ਭੈਣ ਜੀ ਜਿਹੜਾ ਕਸੂਰ ਹੈ ਉਹ ਗਲਤ ਬੰਦਿਆਂ ਦਾ ਜਿਹੜੇ ਗਵਾਹੀ ਨਹੀਂ ਦੇਣਾ ਚਾਹੁੰਦੇ ਜਾਂ ਡਰ ਤੇ ਸਾਰੇ ਇਕੱਠੇ ਹੋ ਜਾਓ, ਕਿੱਡਾ ਕੁ ਵੱਡਾ ਕਿਤੇ ਉਹ ਬਦਮਾਸ਼ ਹੈ ਜਿਹੜਾ ਤੁਹਾਨੂੰ ਪਿੱਛੇ ਪੈ ਜਾਏਗਾ। ਇਹ ਫਿਰ ਉਹੀ ਗੱਲ, ਇਹਦੇ ਵਿੱਚ ਇੱਕ ਸਵਾਲ ਇਹ ਵੀ ਅਹਿਮ ਹੈਗਾ ਕਿਉਂਕਿ ਇਹਦੇ ਵਿੱਚ ਐਡਵੋਕੇਟ ਜਿਹੜੇ ਹੁੰਦੇ ਨੇ ਉਹਦੀ ਭੂਮਿਕਾ ਬੜੀ ਅਹਿਮ ਰੱਖਦੀ ਹੁੰਦੀ ਹੈ, ਕਿਉਂਕਿ ਹੋ ਸਕਦਾ ਕਿ ਬਹੁਤ ਸਾਰੇ ਜਿਹੜੇ ਗਵਾਹ ਹੈਗੇ ਨੇ ਉਹ ਮੁੱਕਰ ਵੀ ਜਾਣ, ਪਰ ਕੀ ਐਡਵੋਕੇਟ ਦੀ ਇਸ ਸਮੇਂ ਦੌਰਾਨ ਕੀ ਭੂਮਿਕਾ ਆ ਜਾਂਦੀ ਹੈ ਤੇ ਕਿਸ ਤਰ੍ਹਾਂ ਆਪਣੇ ਜੋ ਕਲਾਇੰਟ ਨੂੰ ਇਨਸਾਫ ਦਵਾ ਸਕਦਾ ਉਹ? ਅਮਨ ਜੀ, ਮੈਂ ਭੈਣ ਜੀ ਵਾਲੇ ਕੇਸ 'ਚ ਕੀ ਹੋ ਰਿਹਾ ਹੈ ਕਿ ਉਹ ਬੰਦੇ ਗਵਾਹੀ ਦੇਣ ਹੀ ਨਹੀਂ ਆਉਣਾ ਚਾਹ ਰਹੇ। ਜਦੋਂ ਗਵਾਹੀ ਦੇਣ ਨਹੀਂ ਆਉਣਾ ਚਾਹ ਰਹੇ ਤੇ ਘੱਟੋ ਘੱਟ ਜਿਹੜਾ ਇਹਨਾਂ ਕੋਲ ਡਾਕੂਮੈਂਟਰੀ ਐਵੀਡੈਂਸ ਅਵੇਲੇਬਲ ਹੈ ਉਹਦੇ ਬੇਸ 'ਤੇ ਕੋਰਟ 'ਚ ਕੇਸ ਜਿੱਤ ਸਕਦੇ ਨੇ। ਉਹ ਇਹ ਭਾਵੁਕ ਨਾ ਹੋਣ, ਇਹ ਇਮੋਸ਼ਨਲ ਹੋ ਰਹੇ ਨੇ, ਨੋ ਡਾਊਟ ਇਹਨਾਂ ਨਾਲ ਧੱਕਾ ਹੋਇਆ, ਜਿਹਨੇ ਵੀ ਕੀਤਾ ਧੱਕਾ ਹੋਇਆ, ਪਰੇਸ਼ਾਨ ਹੈ ਤੇ ਵਿਚਾਰੇ ਸਾਡਾ ਪ੍ਰੋਗਰਾਮ ਦੇਖਦੇ ਆ, ਹਰ ਵਾਰੀ ਸਾਨੂੰ ਕਾਲ ਕਰਦੇ ਆ। ਇਹ ਡਾਕੂਮੈਂਟਰੀ ਐਵੀਡੈਂਸ ਦੇ ਬੇਸ 'ਤੇ ਜਾਣ, ਇਹ ਜਗ੍ਹਾ ਜਗ੍ਹਾ 'ਤੇ ਰੈਗੂਲਰ ਚਿੱਠੀਆਂ ਪਾਉਣ, ਫੋਲੋਅਪ ਕਰਨ, ਆਪਣਾ ਇੱਕ ਵਧੀਆ ਨੁਮਾਇੰਦਾ ਇੱਥੇ ਨਿਯੁਕਤ ਕਰਨ ਜਿਹੜਾ ਬੰਦਾ ਇਹਨਾਂ ਦੇ ਕੇਸ ਦੀ ਪੈਰਵਾਈ ਕਰ ਸਕੇ। ਜੇ ਕੇਸ ਦੀ ਪੈਰਵਾਈ ਠੀਕ ਤਰੀਕੇ ਨਾਲ ਹੋਏਗੀ ਤਾਂ ਡੈਫੀਨੇਟਲੀ ਇਹਨਾਂ ਨੂੰ ਨਿਆਂ ਮਿਲੇਗਾ। ਜਿਹੜਾ ਵੀ ਇਨਵੈਸਟੀਗੇਸ਼ਨ ਏਜੰਸੀ ਇਸ ਕੰਮ 'ਤੇ ਲੱਗੀ ਹੈ ਉਹਨੂੰ ਡਰ ਹੋਏਗਾ ਕਿ ਮੈਨੂੰ ਦੂਜੀ ਅੱਖ ਵੀ ਦੇਖ ਰਹੀ ਹੈ। ਲਾਅ 'ਚ ਇੱਕ ਪ੍ਰੋਵੀਜ਼ਨ ਹੈ ਬੜੀ ਕਲੀਅਰ, ਆਡੀ ਅਲਟਰਮ ਪਰਟਮ ਲੈਟਿਨ ਵਰਡ ਹੈ, ਲੈਟ ਦਾ ਅਦਰ ਪਾਰਟੀ ਵੀ ਹਰਡ, ਸੋ ਤੁਹਾਨੂੰ ਸੁਣਿਆ ਜਾਏਗਾ। ਜੇ ਤੁਹਾਨੂੰ ਮੂੰਹ ਜ਼ਬਾਨੀ ਕੋਈ ਨਹੀਂ ਸੁਣਦਾ, ਈਮੇਲ ਕਰਨ ਦੀ ਪ੍ਰੋਵੀਜ਼ਨ ਹੈ ਸਾਡੇ ਕੋਲ, ਰਜਿਸਟਰਡ ਪੋਸਟ ਆਪਣੀ ਗੱਲ ਭੇਜਣ ਦੀ ਪ੍ਰੋਵੀਜ਼ਨ ਹੈ, 4 ਮਹਿਕਮਿਆਂ ਨੂੰ ਭੇਜਣ ਦੀ ਪ੍ਰਮਿਸ਼ਨ ਹੈ, ਐਂਡ ਦੇਰ ਇਜ਼ ਏ ਸੇਇੰਗ ਦੈਟ ਦੇਰ ਇਜ਼ ਚੇਅਰ ਆਫਟਰ ਚੇਅਰ ਇਨ ਅ ਲੀਗਲ ਸਿਸਟਮ। ਤੁਹਾਡੀ ਇੱਕ ਥਾਂ 'ਤੇ ਸੁਣਵਾਈ ਨਹੀਂ ਹੋਈ, ਉਸ ਤੋਂ ਉੱਪਰ, ਉਸ ਤੋਂ ਉੱਪਰ, ਉਸ ਤੋਂ ਉੱਪਰ, ਸਭ ਜਗ੍ਹਾ ਚਿੱਠੀਆਂ ਪਾਓ, ਤੁਹਾਡੀ ਚਿੱਠੀ ਨੂੰ ਕਿੱਦਾਂ ਖੁਰਦ ਬੁਰਦ ਕਰ ਦੇਣਗੇ। ਡਰਦੇ ਨੇ, ਪੁਲਿਸ ਵਾਲੇ ਦੇ ਖਿਲਾਫ਼ ਵੀ ਪਰਚਾ ਦਰਜ ਹੋ ਸਕਦਾ। ਮੈਂ ਫਿਰ ਕਹਿ ਰਿਹਾ ਤੁਹਾਨੂੰ, ਜੇ ਤੁਹਾਡੇ ਕੋਲ ਪੁਖਤਾ ਸਬੂਤ ਹੈਗੇ ਨੇ, ਹਾਰਡ ਐਵੀਡੈਂਸ ਅਵੇਲੇਬਲ ਹੈ, ਕੋਈ ਕੈਮਰੇ ਦੀ ਰਿਕਾਰਡਿੰਗ ਅਵੇਲੇਬਲ ਹੈ, ਜੇ ਕੋਈ ਪੁਲਿਸ ਇਨਵੈਸਟੀਗੇਸ਼ਨ ਏਜੰਸੀ ਜਾਂ ਦੂਸਰੀ ਇਨਵੈਸਟੀਗੇਸ਼ਨ ਏਜੰਸੀ ਉਹਨੂੰ ਇਗਨੋਰ ਕਰਦਾ ਤਾਂ ਉਹਦੇ ਖਿਲਾਫ਼ ਵੀ ਆਪਾਂ ਐਪਲੀਕੇਸ਼ਨ ਦੇ ਸਕਦੇ ਹਾਂ, ਕੋਈ ਡਰ ਵਾਲੀ ਗੱਲ ਨਹੀਂ। ਜੋ ਲਾਅ ਕਹਿੰਦਾ ਦੇਵਾਂਗੇ, ਉੱਥੇ ਨਹੀਂ ਸੁਣਵਾਈ ਹੋਏਗੀ, ਅਦਾਲਤ 'ਚ 100% ਤੁਹਾਡੀ ਸੁਣਵਾਈ ਹੋਏਗੀ, ਜੀ ਜੀ, ਕੋਈ ਸ਼ੱਕ ਨਹੀਂ ਹੈ। ਬਿਲਕੁਲ, ਤੁਸੀਂ ਜਿਹੜਾ CBI ਦਾ ਮਾਮਲਾ ਸੀਗਾ, ਹੁਣ ਇਸ ਮਾਮਲੇ ਦੇ ਵਿੱਚ CBI ਲਈ ਕੀ ਚੈਲੰਜ ਹੈਗੇ ਨੇ, CBI ਨੂੰ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਪਏਗਾ ਜੀ? ਸਰ, ਮੈਂ CBI ਨੂੰ ਸਿਖਾਉਣ ਵਾਲਾ ਤਾਂ ਕੋਈ ਨਹੀਂ, ਪਰ ਫਿਰ ਵੀ ਮੈਂ ਕਹਾਂਗਾ, ਬੀਇੰਗ ਐਡਵੋਕੇਟ, ਜਦੋਂ ਉਹਨਾਂ ਨੇ ਆਪਣਾ ਕੇਸ ਤਿਆਰ ਕਰਨਾ, ਮੇਰੇ ਵਰਗੇ ਕਿਸੇ ਕਾਲੇ ਕੋਟ ਵਾਲੇ ਭਰਾ ਕੋਲ ਜਾਣਾ ਤੇ ਉਹਦੇ ਕੋਲੋਂ ਕੇਸ ਆਪਣਾ ਪਾਸ ਕਰਾਉਣਾ, ਵੈਟਿੰਗ ਕਰਾਉਣੀ ਹੈ, ਤਾਂ ਹੀ ਉਹ ਟਰੂ ਕੋਰਟ ਹੋਣਾ। ਸੋ ਉਹਨਾਂ ਚੀਜ਼ਾਂ ਨੂੰ ਜੇ ਮੱਦੇਨਜ਼ਰ ਰੱਖੀਏ, ਸਭ ਤੋਂ ਪਹਿਲਾ ਕੰਮ ਮੈਂ ਵਾਰ ਵਾਰ ਇੱਕੋ ਗੱਲ ਕਹਿ ਰਿਹਾ, ਕਨੈਕਟੀਵਿਟੀ, ਕਿ ਜਿਹੜੇ ਨਿਰਮਲ ਸਿੰਘ ਜੀ ਦਾ ਜਿਹੜਾ ਨਵਾਂ ਨਾਮ ਕਹਿ ਲਓ ਜਾਂ ਪੁਰਾਣਾ ਨਾਮ ਕਹਿ ਲਓ, ਇਹ ਦੋਨੋਂ ਇੱਕ ਬੰਦੇ ਨੇ, ਇਹ ਕਿੱਦਾਂ ਪ੍ਰੂਵ ਹੋਏਗਾ? ਇਹ ਸਭ ਤੋਂ ਵੱਡਾ ਚੈਲੰਜ ਹੈ ਜੀ ਜੀ। ਔਰ ਉਸ ਤੋਂ ਇਲਾਵਾ ਉਹ ਫਰੋਡ ਕਿੱਡਾ ਵੱਡਾ ਸੀ, ਕਿੰਨੀ ਵੈਲਿਊ ਦਾ ਸੀ? ਮੰਨ ਲਓ ਹੋਇਆ ਹੀ 50,000 ਦਾ ਫਰੋਡ, ਉਹ ਕਹਿੰਦੇ ਠੀਕ ਹੈ ਜੀ, ਵਿਆਜ ਸਮੇਤ ਅੱਜ ਮੈਂ ਅੰਡਰ ਪ੍ਰੋਟੈਸਟ ਪੈਸੇ ਜਮ੍ਹਾਂ ਕਰਾਉਣਾ, ਮੈਨੂੰ ਕੱਲ੍ਹ ਤੋਂ ਕੰਪਾਊਂਡ ਕਰੋ ਇਸ ਓਫੈਂਸ ਨੂੰ, ਮੈਂ ਇਹਦੀ ਅਪੀਲ ਪਾ ਲੈਂਦਾ, ਉਹ ਬੰਦਾ ਬਰੀ ਹੋ ਜਾਏਗਾ ਅਗਲੇ ਦਿਨ, ਜਾਂ
ਕਨਵਿਕਟਿਡ ਹੋ ਜਾਏਗਾ ਵੀ ਠੀਕ ਹੈ ਜੀ ਇਹਨੇ ਆਪਣਾ ਜੁਰਮ ਕਬੂਲ ਕੀਤਾ ਇਹਨੂੰ ਛੱਡ। ਪਰ ਇਹਦੇ ਨਾਲ ਜਿਹੜੇ ਨਵੇਂ ਮਾਮਲੇ ਖੁੱਲ ਜਾਣਗੇ ਜੋ ਕਹਿੰਦੇ ਨੇ ਕਿ ਮੈਂ ਬੈਂਕ ਦਾ ਪੈਸਾ ਵਾਪਸ ਕਰ ਦੇਣਾ, ਪਰ ਉਸ ਤੋਂ ਬਾਅਦ ਜਿਹੜਾ ਮੌਤ ਦਾ ਸਰਟੀਫਿਕੇਟ ਸੀਗਾ ਝੂਠਾ ਬਣਵਾਇਆ ਉਹਦੀ ਵੱਖਰੀ ਐਫਆਈਆਰ ਹੋਏਗੀ ਜੀ। ਅਮਰੀਕਾ ਦੇ ਵਿੱਚ ਵੀ ਉਸ ਤੋਂ ਬਾਅਦ ਉੱਥੇ ਨਾਗਰਿਕਤਾ ਹਾਸਲ ਕੀਤੀ, ਉਸ ਤੋਂ ਬਾਅਦ ਤਾਂ ਕਈ ਮਾਮਲੇ ਪੱਟੇ ਜਾਣਗੇ। ਨਹੀਂ ਉਹ ਤਾਂ ਉਹੀ ਤਾਂ ਕਹਿ ਰਹੇ ਜੀ, ਪਹਿਲਾਂ ਉਹਨਾਂ ਚੀਜ਼ਾਂ ਦੀ ਅਥੈਂਟਿਸਿਟੀ ਮੰਨ ਲਓ ਉਸ ਵੇਲੇ 27 ਸਾਲ ਪਹਿਲਾਂ ਮੌਤ ਦਾ ਓਰੀਜਨਲ ਸਰਟੀਫਿਕੇਟ ਹੋਇਆ, ਮੌਤ ਦੇ ਸਰਟੀਫਿਕੇਟ ਦੀ ਵੈਰੀਫਿਕੇਸ਼ਨ ਕੀ ਹੋਏਗੀ ਕਿ ਮਿਊਂਸੀਪਲ ਕਾਰਪੋਰੇਸ਼ਨ ਕੋਲੋਂ ਸਹੀ ਤੌਰ ਤੇ ਜਾਰੀ ਹੋਣਾ। ਜੇ ਮੰਨ ਲਓ ਸਹੀ ਚੈਨਲ ਤੋਂ ਜਾਰੀ ਹੋਇਆ ਤਾਂ ਕਿੱਦਾਂ ਪ੍ਰੂਫ ਕਰਨਗੇ ਕਿ ਇਹ ਬੰਦਾ ਨਹੀਂ ਮਰਿਆ ਹੋਇਆ ਜਾਂ ਉਹੋ ਹੀ ਬੰਦਾ। ਸੋ ਇਸ ਤਰ੍ਹਾਂ ਦੇ ਕਈ ਚੈਲੇਂਜ ਆਣਗੇ, ਔਰ ਕਿਸ ਤਰ੍ਹਾਂ ਇਹੋ ਹੀ ਬੰਦਾ ਪਹਿਲਾਂ ਕੋਈ ਹੋਰ ਸੀ ਉਹਨੂੰ ਕਿੱਦਾਂ ਫੜਨਗੇ। ਫਿਰ ਜਿਹੜਾ ਇਹਨਾਂ ਨੇ ਨਵਾਂ ਪਾਸਪੋਰਟ ਬਣਾਇਆ ਉਹਦੇ ਵਿੱਚ ਇਹਨਾਂ ਨੇ ਕਿਹੜੇ ਦਸਤਾਵੇਜ਼ ਲਾਏ, ਪਾਸਪੋਰਟ ਦਫ਼ਤਰ ਕੋਲ ਇਹਨਾਂ ਦਾ ਸਾਰਾ ਰਿਕਾਰਡ ਹੋਏਗਾ ਜਿਹੜਾ ਇਹਨਾਂ ਨੇ ਇੰਡੀਆ ਦਾ ਪਾਸਪੋਰਟ ਬਣਾਇਆ, ਔਰ ਉਸ ਰਿਕਾਰਡ ਦੇ ਬੇਸ 'ਤੇ ਫਿਰ ਉਹ ਪਿੱਛੇ ਡੈਫੀਨੇਟਲੀ ਕਿਤੇ ਨਾ ਕਿਤੇ ਜਿਹੜਾ ਵੀ ਚੋਰ ਹੈ ਜਾਂ ਜਿਹੜਾ ਗਲਤ ਆਦਮੀ ਹੈ ਗਲਤੀ ਕਰਦਾ ਹੀ ਕਰਦਾ, ਔਰ ਉਹ ਗਲਤੀ ਕਿਤੇ ਨਾ ਕਿਤੇ ਸਾਹਮਣੇ ਆਏਗੀ। ਇਸੇ ਕਰਕੇ ਕਿਹਾ ਜਾਂਦਾ ਕਾਨੂੰਨ ਦੇ ਹੱਥ ਬਹੁਤ ਲੰਬੇ ਨੇ, ਜੀ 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 ਕਰਨ ਵਾਲਾ ਚਾਹੀਦਾ ਉੱਥੇ ਤੱਕ ਪਹੁੰਚਿਆ ਜਾਏਗਾ ਜੀ। ਜੇ ਕਸੂਰਵਾਰ ਹੋਣਗੇ ਤੇ ਤੁਹਾਡੇ ਸਾਹਮਣੇ ਇਹਨਾਂ ਨੂੰ ਪਨਿਸ਼ਮੈਂਟ ਮਿਲੇਗੀ। ਸੋ ਅਗਲੇ ਮੁੱਦੇ ਤੇ ਆਉਂਦੇ ਹਾਂ। ਅਗਲਾ ਮੁੱਦਾ ਬਹੁਤ ਹੀ ਅਹਿਮ ਹੈਗਾ, ਕਬੂਤਰਬਾਜ਼ ਲਾੜੇ ਲਾੜੀਆਂ ਤੋਂ ਕਿਵੇਂ ਲਿਆ ਜਾ ਸਕਦਾ ਹੈ ਕਾਨੂੰਨੀ ਬਦਲਾ, ਕਿਉਂਕਿ ਵਿਦੇਸ਼ੀ ਲਾੜੇ ਜਾਂ ਲਾੜੀ ਨਾਲ ਵਿਆਹ ਕਰਨ ਲੱਗਿਆਂ ਵੀ ਬਹੁਤ ਸਾਰੀਆਂ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ। ਅੱਜ ਮੈਂ ਤੁਹਾਡੇ ਕੋਲ ਉਹ ਵੀ ਸਾਵਧਾਨੀਆਂ ਪੁੱਛਾਂਗਾ ਕਿ ਕਿਹੜੀਆਂ ਕਿਹੜੀਆਂ ਸਾਵਧਾਨੀਆਂ ਵਰਤਣੀਆਂ ਪੈਂਦੀਆਂ ਨੇ, ਕਿਉਂਕਿ ਪੰਜਾਬ ਦੇ ਲੋਕ ਅਕਸਰ ਜਿਹੜੇ ਵਿਦੇਸ਼ੀ ਲਾੜੇ ਆਉਂਦੇ ਨੇ ਜਾਂ ਲਾੜੀਆਂ ਆਉਂਦੀਆਂ ਨੇ, ਉਹਨਾਂ ਨਾਲ ਵਿਆਹ ਤਾਂ ਕਰ ਦਿੰਦੇ ਨੇ ਸਿਰਫ ਇੱਕ ਸੁਪਨਾ ਸਜਾ ਕੇ ਕਿ ਸਾਡੇ ਬੱਚੇ ਵਿਦੇਸ਼ਾਂ ਦੇ ਵਿੱਚ ਜਾ ਕੇ ਸੈੱਟ ਹੋ ਜਾਣਗੇ। ਪਰ ਉਸ ਤੋਂ ਬਾਅਦ ਕੀ ਹੁੰਦਾ, ਕਈ ਮਾਮਲੇ ਤਾਂ ਇੱਥੇ ਹੀ ਫਸੇ ਰਹਿੰਦੇ ਨੇ ਅਤੇ ਜਾਂ ਵਿਦੇਸ਼ੀ ਲਾੜੀ ਧੋਖਾ ਕਰਕੇ ਚਲੀ ਜਾਂਦੀ ਹੈ ਜਾਂ ਵਿਦੇਸ਼ੀ ਲਾੜਾ ਧੋਖਾ ਕਰਕੇ ਚਲਾ ਜਾਂਦਾ। ਸੋ ਫਿਰ ਵੀ ਜਿਹੜੇ ਦਰਸ਼ਕ ਸਾਡਾ ਪ੍ਰੋਗਰਾਮ ਦੇਖ ਰਹੇ ਨੇ, ਜੇ ਕਿਸੇ ਨਾਲ ਵੀ ਇੱਦਾਂ ਦੀ ਧੋਖੇਧੜੀ ਹੋਈ ਹੈ ਅਤੇ ਉਹ ਇਨਸਾਫ਼ ਲਈ ਦਰਦਾਂ ਦੀਆਂ ਠੋਕਰਾਂ ਖਾ ਰਿਹਾ ਤਾਂ ਉਹ ਵੀ ਫੋਨ ਕਰਕੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ ਉਸ 'ਤੇ ਫੋਨ ਕਰਕੇ ਬਿਲਕੁਲ ਮੁਫਤ ਕਾਨੂੰਨੀ ਸਲਾਹ ਲੈ ਸਕਦੇ ਨੇ। ਤੁਹਾਨੂੰ ਸੀਨੀਅਰ ਐਡਵੋਕੇਟ ਸੁਨੀਲ ਮੱਲਨ ਜੀ ਸਹੀ ਰਾਹ ਦਰਸਾਉਣਗੇ ਕਿ ਤੁਹਾਨੂੰ ਕੀ ਕੁਛ ਕਰਨਾ ਚਾਹੀਦਾ ਹੈਗਾ। ਸੋ ਸਰ ਆਪਾਂ ਇਹਨਾਂ ਮਾਮਲੇ ਦੇ ਵਿੱਚ ਆਏ ਕਿ ਇਹ ਕਾਫ਼ੀ ਵੱਡਾ ਫਰੋਡ ਹੋ ਰਿਹਾ ਇਸ ਨੂੰ ਲੈ ਕੇ, ਕਈ ਵਾਰੀ ਤਾਂ ਅਜਿਹਾ ਹੁੰਦਾ ਕਿ ਵਿਦੇਸ਼ੀ ਲਾੜੇ ਇੱਥੇ ਆਉਂਦੇ ਨੇ ਅਤੇ ਪੰਜਾਬ ਦੀਆਂ ਕੁੜੀਆਂ ਦੇ ਨਾਲ ਇੱਥੇ ਆ ਕੇ ਉਹ ਵਿਆਹ ਕਰਦੇ ਨੇ ਅਤੇ ਮਹੀਨਾ ਦੋ ਮਹੀਨਾ ਉਹਨਾਂ ਨਾਲ ਘੁੰਮਦੇ ਵੀ ਰਹਿੰਦੇ ਨੇ ਅਤੇ ਕਈ ਵਾਰੀ ਤਾਂ ਉਹਨਾਂ ਕੁੜੀਆਂ ਨੂੰ ਆਪਣੇ ਮਨੋਰੰਜਨ ਲਈ ਵਰਤਦੇ ਨੇ ਅਤੇ ਇਹ ਲਾਰਾ ਲਾ ਕੇ ਕਿ ਤੈਨੂੰ ਅਸੀਂ ਵਿਦੇਸ਼ ਲੈ ਕੇ ਜਾਵਾਂਗੇ ਅਤੇ ਆਉਣ ਲੱਗਿਆ ਦੁਆਰਾ ਕਾਗਜ਼ ਪੱਤਰ ਤਿਆਰ ਰੱਖਿਓ ਤੁਹਾਨੂੰ ਨਾਲ ਲੈ ਜਾਵਾਂਗੇ। ਅਤੇ ਬਾਅਦ ਵਿੱਚ ਕੀ ਹੁੰਦਾ, ਬੰਦਾ ਉਡਾਰੀ ਲਾ ਜਾਂਦਾ ਅਤੇ ਉਹ ਮੁੜ ਕੇ ਆਉਂਦਾ ਹੀ ਨੀਗਾ। ਉਹ ਕੁੜੀਆਂ ਇੱਥੇ ਵਿਚਾਰੀਆਂ ਉਡੀਕਦੀਆਂ ਰਹਿੰਦੀਆਂ ਨੇ ਉਹਨਾਂ ਦੀ ਉਮਰ ਵੀ ਲੰਬੀ ਹੋ ਜਾਂਦੀ ਹੈ ਅਤੇ ਅਗਲਾ ਟੈਂਸ਼ਨ ਇਹ ਹੁੰਦੀ ਕਿ ਹੁਣ ਵਿਆਹ ਕਿਵੇਂ ਕਰ ਸਕਦੀਆਂ ਅੱਗੇ। ਸੋ ਆਪਣੀ ਗੱਲਬਾਤ ਜਾਰੀ ਕਰੋ। ਹੈਲੋ, ਆਪਣੇ ਅਸੀਂ ਸਾਡੀ ਕਸਨਾਈ ਨਹੀਂ ਹੁੰਦੀ ਜੀ, ਅਸੀਂ ਬਸ ਅਸੀਂ ਤੁਹਾਨੂੰ ਤੁਸੀਂ ਕਿੱਥੋਂ ਬੋਲ ਰਹੇ ਜੀ? ਆਪਣੇ ਦੇਵੀਗੜ੍ਹ ਤੋਂ ਜੀ। ਕੀ ਕੀ ਪ੍ਰੋਬਲਮ ਹੈ ਭਾਜੀ, ਦੱਸੋ। ਇਹ ਸਾਡੀ ਪ੍ਰੋਬਲਮ ਇਹ ਹੈ ਜੀ, ਮੇਰੀ ਲੜਕੀ ਨੂੰ ਮਰੀ ਨੂੰ 1 ਸਾਲ ਹੋ ਗਿਆ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਡਾਕਟਰ ਦੇ ਹੋ ਗਈ ਤਾਂ ਡੈਥ ਹਸਪਤਾਲ ਮਾ ਜੀ। ਠੀਕ ਹੈ ਜੀ। ਤੇ ਗੁੱਡੀ ਘਰੇ ਕੁੱਟ ਮਾਰ ਕਰ ਪ੍ਰਾਹੁਣੇ ਨੇ ਕਿ ਲਾ ਨਹੀਂ ਜੀ ਉਸਕੇ ਪਾਸ, 8 ਸਾਲ ਹੋ ਗਏ ਸੀ ਮੈਨੂੰ, 7.5 ਸਾਲ। ਅੱਛਾ ਜੀ। ਤੇ ਕੁੜੀ ਕੁੱਟ ਮਾਰ ਕੀਤੀ ਉਹਨਾਂ ਨੇ 4 ਮਹੀਨੇ ਪਰ ਜੈਕਟ ਦੀ। ਹਾਂਜੀ। 3 ਲੱਗੇ ਹੋਏ ਤਾਂ ਜੀ ਜੈਕਟ। ਤੁਹਾਡੀ ਆਵਾਜ਼ ਭਾਜੀ ਕਲੀਅਰ ਨਹੀਂ ਆਉਂਦੀ ਵੀ। 1 ਮਿੰਟ। 4 ਮਹੀਨੇ ਪਰ ਜੈਕਟ ਦੀ। ਅੱਛਾ, ਪ੍ਰੈਗਨੈਂਟ ਸੀ 4 ਮਹੀਨੇ ਦੀ। ਠੀਕ ਹੈ ਜੀ। ਹਾਂਜੀ ਹਾਂਜੀ ਹਾਂ। ਔਰ ਜਿਸ ਟਾਈਮ ਪੇਟ ਮਾ ਲੱਤਾਂ ਮਾਰੀਆਂ ਨਾ। ਹਾਂਜੀ। ਉਹ ਦਰਦ ਉੱਠ ਖੜਿਆ, ਸਵੇਰੇ ਲਿਫਟ ਗਏ ਡਾਕਟਰ ਕੋਲ, ਡਾਕਟਰ ਕੋਲ ਉੱਥੇ ਉਹ ਟਾਂਕਾ ਲੱਗੇ ਨਾਲ ਬੱਚੇਦਾਨੀ ਦੇ ਜਦੇ ਹੋ ਗਈ। ਅੱਛਾ ਜੀ। ਤੇ ਸਾਰੇ ਪਰਿਵਾਰ ਨੇ, ਹੁਣ ਮੈਂ ਗਰੀਬ ਆਦਮੀ ਹੈ ਜੀ, ਤੇ ਮੇਰੇ ਸਿਰ ਕਰਜ਼ਾ ਵੀ ਪਹਿਲੇ ਬਹੁਤ ਸਿਰ ਹੋਇਆ ਵਾ, ਵਿਆਹ ਕਰਿਆ ਵਾ ਜੀ ਜੀ, ਤੇ ਹੁਣ ਮੇਰੇ ਪਾ ਹਾਈ ਕੋਰਟ ਮਾ ਦੇ ਸੰਮਨ ਫੇਰ ਆ ਗਿਆ। ਅੱਛਾ, ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਉਹ ਹਾਈ ਕੋਰਟ। ਅੱਛਾ, ਮੇਰੀ SS ਸਾਹਿਬ ਨੇ ਬੜੀ ਸੁਣਾਈ ਕਰੀ ਦੀ, 304B ਦੀ ਧਾਰਾ ਦਾ ਪਰਚਾ ਦਰਜ ਕੀਤਾ। ਨਹੀਂ ਪਾਪਾ ਜੀ, 304B ਕੱਲੀ ਨਹੀਂ ਲੱਗਦੀ, 302 ਵੀ ਲੱਗਣੀ ਸੀ, ਜਿਹੜਾ ਪੇਟ 'ਚ ਬੱਚਾ ਮਰਿਆ ਉਹਦੀ ਵੀ ਕਤਲ ਹੋਇਆ, ਇਹ ਧਾਰਾ ਘੱਟ ਲਾਈ ਹੈ ਪੁਲਿਸ ਨੇ। ਅੱਛਾ ਜੀ। ਹਾਂਜੀ ਹਾਂਜੀ ਹਾਂਜੀ, 300, ਕਿਉਂਕਿ ਜਿਹੜਾ ਅੰਦਰ ਪੇਟ 'ਚ ਬੱਚਾ ਸੀ, ਜੇ ਪ੍ਰੈਗਨੈਂਸੀ ਦੀ ਰਿਪੋਰਟ ਹੈਗੀ ਹੈ ਤੇ ਨਾਲ 319 ਵੀ ਲੱਗਣੀ ਹੈ, 302 ਵੀ ਲੱਗਣੀ ਹੈ। ਇਸ ਕਰਕੇ ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਮੇਰੀ ਫੋਟੋ ਦੇ ਥੱਲੇ ਆ ਰਿਹਾ ਤੇ 2 ਘੰਟੇ ਬਾਅਦ ਮੈਨੂੰ ਫੋਨ ਕਰਿਓ, ਮੈਨੂੰ ਮਿਲੋ, ਇਹਦੇ ਤੇ ਆਪਾਂ ਪੂਰੀ ਕਾਰਵਾਈ ਅੱਗੇ ਕਰਵਾ ਦਿੰਦੇ ਹਾਂ ਜੀ। ਅੱਛਾ, ਤੁਸੀਂ ਆਪਣੇ ਟੀਵੀ ਟਾਈਮ ਟੀਵੀ ਹੈ ਜੀ? ਮੈਂ ਭਾਜੀ ਇੰਡੀਆ 'ਚ ਹੁੰਦਾ, ਚੰਡੀਗੜ੍ਹ ਮੈਂ ਰਹਿੰਦਾ, ਪੰਜਾਬ ਹਰਿਆਣਾ ਹਾਈ ਕੋਰਟ 'ਚ ਪ੍ਰੈਕਟਿਸ ਕਰਦਾ, ਸੁਪਰੀਮ ਕੋਰਟ ਜਾਣਾ ਤੇ ਦੂਸਰੀਆਂ ਕੋਰਟਾਂ 'ਚ ਵੀ ਜਾਣਾ, ਤੇ ਤੁਸੀਂ ਮੈਨੂੰ ਫੋਨ ਕਰ ਲਿਓ 8 ਵਜੇ ਤੋਂ ਬਾਅਦ। ਸੋ ਇਹਨਾਂ ਦਾ ਨੰਬਰ ਨੋਟ ਕਰ ਲਓ ਤੁਸੀਂ, ਉਸ ਤੋਂ ਬਾਅਦ ਇਹਨਾਂ ਨੂੰ ਕਾਲ ਕਰ ਲਓ। ਅੱਛਾ, ਮੇਰੀ ਗੱਲ ਸੁਣੋ ਭਾਜੀ। ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੇ ਬੋਲ ਰਹੇ ਜੀ? ਮੈਂ ਬ੍ਰਿਮਟਨ ਤੋਂ ਬੋਲ ਰਿਹਾ ਜੀ ਸਰ ਜੀ। ਜੀ ਜੀ, ਬੋਲ ਰਹੇ, ਠੀਕ ਹੈ। ਕੇਸ ਆ ਇੰਡੀਆ ਦਾ ਜੀ,
ਕੁੜੀ ਵਿਆਹੀ ਨੂੰ ਆਪਣੇ 2011 ਚ ਵਿਆਹੀ ਹੈ ਜੀ ਜੀ ਜੋ ਉਹ ਬੰਦਾ ਇੱਥੇ ਰਹਿ ਰਿਹਾ ਕੈਨੇਡਾ ਤੇ ਮਤਲਬ ਉਹਦਾ ਵਿਚਾਰੀ ਦਾ ਪੈਸੇ ਪੂਸੇ ਲਏ ਆ ਤੇ ਮਤਲਬ ਉਹ ਵੀ ਕੇਸ ਮਤਲਬ ਹੋਇਆ ਨੀ ਹਲੇ ਲੜਕੀ ਕਿੱਥੋਂ ਦੀ ਹੈ ਜੀ ਲੜਕੀ ਹੈਗੀ ਆ ਜੀ ਸੂਟ ਚੱਕ ਮੋਗਾ ਜ਼ਿਲ੍ਹੇ ਚੋਂ ਲੜਕੀ ਮਤਲਬ ਮੁੰਡੇ ਨੇ ਵਿਆਹ ਕੀਤਾ ਬ੍ਰਹਮਟਨ ਉਧਰਲੇ ਮੁੰਡੇ ਨੇ ਵਿਆਹ ਕੀਤਾ ਇੰਡੀਅਨ ਕੁੜੀ ਨਾਲ ਤੇ ਕਰਨ ਤੋਂ ਬਾਅਦ ਉਹ ਲੈ ਕੇ ਨੀ ਗਿਆ ਨਾ ਲੈ ਕੇ ਨੀ ਜੀ ਮਤਲਬ ਉਹ ਬੁਲਾਈ ਹੋਈ ਨੀ ਉਹਨੇ ਕੋਈ ਗੱਲ ਨੀ ਵੀਰ ਜੀ ਮੈਂ ਦੱਸ ਦਿੰਦਾ ਜੀ ਪਹਿਲੀ ਗੱਲ ਤੇ ਇਹ ਪਤਾ ਕਰਨੀ ਪਏਗੀ ਕਿ ਉਧਰ ਉਹਨੇ ਦੂਜਾ ਕੋਈ ਵਿਆਹ ਕਰਾਇਆ ਹੋਇਆ ਕਿ ਨਹੀਂ ਕਰਾਇਆ ਹੋਇਆ ਅੱਛਾ ਜੀ ਜੇ ਕੋਈ ਉਸ ਲੜਕੀ ਦਾ ਕੋਈ ਭੈਣ ਭਾਈ ਉਸ ਪਾਸੇ ਰਹਿੰਦਾ ਉਹ ਪਤਾ ਕਰਾਵੇ ਨਹੀਂ ਤਾਂ ਆਪਾਂ ਇੰਡੀਆ 'ਚ ਲੜਕੀ ਵੱਲੋਂ ਉਹਦੇ ਜੋ ਵੀ ਬਣਦੇ ਹੱਕ ਹੈ ਉਹਦਾ ਕੇਸ ਦਰਜ ਕਰਾਉਂਦੇ ਹਾਂ ਪਲੱਸ ਕੈਨੇਡਾ ਦੀ ਪੁਲਿਸ ਨੂੰ ਵੀ ਇਨਫੋਰਮ ਕਰਦੇ ਹਾਂ ਜਿੱਥੇ ਵੀ ਹੋਰ ਬੰਦਾ ਰਹਿੰਦਾ ਅਤੇ ਉਹਦੀ ਕਾਨੂੰਨੀ ਕਾਰਵਾਈ ਕਰਕੇ ਕਿਸੇ ਨਾ ਕਿਸੇ ਸਿਰੇ ਲੱਗੂਗੀ ਜਾਂ ਤਾਂ ਉਹ ਲੈ ਜੂਗਾ ਅਤੇ ਜਾਂ ਆਪਾਂ ਤਲਾਕ ਕਰਕੇ ਜੋ ਬੱਚੇ ਦੀ ਐਲੂਮਨੀ ਬਣਦੀ ਉਹਨੂੰ ਲੈ ਕੇ ਦੇਵਾਂਗੇ ਜੀ ਤੁਸੀਂ ਮੇਰੀ ਸਕਰੀਨ ਦੇ ਨੰਬਰ ਨੋਟ ਕਰ ਲਿਓ ਅਤੇ ਮੈਨੂੰ ਕੱਲ੍ਹ ਫੋਨ ਕਰ ਲਿਓ ਬੇਸ਼ੱਕ ਇੰਡੀਆ ਦੇ ਹਿਸਾਬ ਨਾਲ ਸਵੇਰੇ 10 ਵਜੇ ਜੀ ਧੰਨਵਾਦ ਜੀ ਗੱਲ ਕਰਨੀ ਤੁਹਾਡਾ ਹਾਂਜੀ ਹਾਂਜੀ ਦੱਸੋ ਜੀ ਹਾਂਜੀ ਤੁਸੀਂ ਬ੍ਰੈਂਪਟਨ ਤੋਂ ਬੋਲਦੇ ਹੋ ਹਾਂ ਕੋਈ ਗੱਲ ਨਹੀਂ ਭਾਅ ਜੀ ਮੈਨੂੰ ਇੰਡੀਆ ਦੇ ਹਿਸਾਬ ਨਾਲ ਸਵੇਰੇ 8 ਤੋਂ ਲੈ ਕੇ ਰਾਤੀ 10 ਵਜੇ ਤੱਕ ਕਿਸੇ ਵੇਲੇ ਵੀ ਫੋਨ ਕਰ ਸਕਦੇ ਹੋ ਤੁਸੀਂ ਠੀਕ ਹੈ ਜੀ ਠੀਕ ਹੈ ਵੀਰ ਜੀ ਸ਼ੁਕਰੀਆ ਜੀ ਸਤਿ ਸ਼੍ਰੀ ਅਕਾਲ ਸੋ ਹੋਰ ਵੀ ਦਰਸ਼ਕਾਂ ਦੇ ਫੋਨ ਆ ਰਹੇ ਸਨ ਅਤੇ ਕਿਉਂਕਿ ਫੋਨ ਕਾਲ ਚੱਲ ਰਹੇ ਸੀਗੇ ਤਾਂ ਦੁਬਾਰਾ ਫੋਨ ਕਰ ਸਕਦੇ ਨੇ ਜੇ ਕਿਸੇ ਨੇ ਵੀ ਕਾਨੂੰਨੀ ਸਲਾਹ ਲੈਣੀ ਹੈ ਸੀਨੀਅਰ ਐਡਵੋਕੇਟ ਸੁਨੀਲ ਮੱਲਣ ਜੀ ਤੋਂ ਸੋ ਸਰ ਕਾਫੀ ਮੁੱਦਾ ਚੱਲ ਰਿਹਾ ਸੀ ਆਪਣਾ ਕਬੂਤਰਬਾਜ਼ ਲਾੜੇ ਲਾੜੀਆਂ ਤੋਂ ਜੀ ਜੀ ਐਕਚੁਅਲੀ ਭਾਅ ਜੀ ਇਹ ਨਾ ਪਹਿਲਾਂ ਮੁਰਗੀ ਕੇ ਪਹਿਲਾਂ ਆਂਡਾ ਇਹੋ ਜਿਹਾ ਕੁਝ ਮਸਲਾ ਹੈ 90% ਜਿਹੜੇ ਇੰਡੀਅਨ ਫੈਮਿਲੀਜ਼ ਨੇ ਚਾਹੇ ਉਹ ਮੁੰਡੇ ਵਾਲੇ ਨੇ ਚਾਹੇ ਕੁੜੀ ਵਾਲੇ ਨੇ ਉਹਨਾਂ ਦੇ ਦਿਲ 'ਚ ਜਿਹੜੀ ਤੁਹਾਡੇ ਵਾਲੀ ਗੱਲ ਸੀ ਕਿ ਲਾਲਚ ਹੈ ਕਿ ਮੇਰਾ ਬੱਚਾ ਬਾਹਰ ਸੈੱਟ ਹੋ ਜੇ ਉਹ ਹੁਣ ਪੜ੍ਹਾਈ ਦੇ ਬੇਸ 'ਤੇ ਜੇ ਨਹੀਂ ਹੋ ਪਾ ਰਿਹਾ ਆਪਾਂ ਕਾਲ ਲੈ ਲਈਏ ਪਹਿਲਾਂ ਬਿਲਕੁਲ ਹੈਲੋ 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 ਸਤਿ ਸ਼੍ਰੀ ਅਕਾਲ ਜੀ ਕੌਣ ਬੋਲ ਰਹੇ ਕਿੱਥੋਂ ਬੋਲ ਰਹੇ ਜੀ ਸਰ ਤੁਹਾਡੀ ਆਵਾਜ਼ ਨਹੀਂ ਆ ਰਹੀ ਥੋੜ੍ਹਾ ਜਿਹਾ ਉੱਚੀ ਬੋਲੋ ਪਲੀਜ਼ ਦੂਸਰੇ ਮੁੰਡੇ ਨਾਲ ਉਹਦਾ ਫੇਅਰ ਚੱਲਦਾ ਸੀ ਹਾਂਜੀ ਹਾਂਜੀ ਹੈਗਾ ਜੀ ਉਹਦੀ ਮੇਰੇ ਕੋਲ ਮੁੰਡੇ ਦਾ ਨੰਬਰ ਹੈਗਾ ਹਾਂਜੀ ਮੁੰਡੇ ਦੀ ਫੋਟੋ ਵੀ ਹੈਗੀ ਆ ਉਹ ਮੁੰਡਾ ਇਹਦੇ ਨਾਲ ਇੱਥੇ ਲੱਗਿਆ ਹੋਇਆ ਸੀਗਾ ਜੀ ਪਹਿਲਾਂ ਦਫ਼ਤਰ 'ਚ ਅੱਛਾ ਜੀ ਤੇ ਹੁਣ ਇਸ ਵੇਲੇ ਕੀ ਪੋਜੀਸ਼ਨ ਹੈ ਤੁਹਾਡੀ ਮੈਰਿਜ ਦੀ ਮੇਰੀ ਮੈਰਿਜ ਦੀ ਹੁਣ ਜਾਨ ਕਿ ਉਹਨਾਂ ਨੇ ਜਾਨ ਕਿ ਤਲਾਕ ਦਾ ਉਹ ਪਾਇਆ ਹੈ ਜੀ ਉਹਨਾਂ ਨੇ ਪਟੀਸ਼ਨ ਤੁਸੀਂ ਪਾਈ ਕਿ ਉਹਨਾਂ ਨੇ ਪਾਈ ਹੈ ਹਜੇ ਜਾਨ ਕਿ ਸਾਈਨ ਹੋਏ ਨੇ ਪਿਛਲੀ 7 ਮਾਰਚ ਨੂੰ ਹੋਏ ਭਾਜੀ ਮੈਂ ਕਿਹਾ ਪਟੀਸ਼ਨ ਤੁਸੀਂ ਪਾਈ ਹੈ ਕਿ ਕੁੜੀ ਵਾਲਿਆਂ ਨੇ ਪਾਈ ਕਿ ਸਾਂਝੀ ਪਾਈ ਹੈ ਹਾਂਜੀ ਭਾਈ ਹਾਂਜੀ ਸਾਂਝੀ ਭਾਈ 13-20 ਚ ਪਾਈ ਹੈ ਤੁਸੀਂ ਤੇ ਹੁਣ ਸਾਡੇ ਕੋਲ ਕੀ ਸਲਾਹ ਮੰਗਦੇ ਹੋ ਦੱਸੋ ਸਲਾਹ ਇਹ ਹੈ ਜੀ ਮਤਲਬ ਉਹਨਾਂ ਤੋਂ ਮਤਲਬ ਆਪਣੇ ਉਹਨਾਂ ਨੇ ਜਿਹੜੇ ਬੱਚਾ ਨਾ ਮੈਨੂੰ 40 ਦਿਨ ਦਾ ਦਿੱਤਾ ਸੀਗਾ ਅੱਛਾ ਜੀ ਉਹ ਆਪਣੇ ਉਹਨਾਂ ਚਾਹੁੰਦੇ ਵੀ ਮਾੜੇ ਮੋਟਾ ਉਹਨਾਂ ਦਾ ਨਾ ਵੀ ਮੈਡਮ ਨੇ ਜਿਹੜੀ ਧੱਕ ਨਾਲ ਦਵਾਇਆ ਵੀ ਉਹਦੇ ਉੱਤੇ ਥੋੜ੍ਹਾ ਜਿਹਾ ਜਿਵੇਂ ਮਤਲਬ ਕਾਨੂੰਨ ਗੇੜੇ ਵਿੱਚ ਰਹਿ ਕੇ ਉਹਨੂੰ ਸਜ਼ਾ ਦਵਾਈ ਜਾ ਸਕਦੀ ਭਾਜੀ ਇਸ ਤਰ੍ਹਾਂ ਹੈ ਕਿ ਇੱਕ ਤੇ ਮੈਂ ਤੁਹਾਨੂੰ ਇਹ ਸਲਾਹ ਦਊਂਗਾ ਪਹਿਲਾਂ ਆਪਣਾ ਤਲਾਕ ਸਿਰੇ ਚੜ੍ਹ ਲੈਣ ਦਿਓ ਨੰਬਰ 1 ਹਾਂਜੀ ਵਿਚਕਾਰ ਕੋਈ ਪੰਗਾ ਨਾ ਪਾਇਓ ਤਲਾਕ ਵਿੱਚ ਰਹਿ ਜਾਏਗਾ ਟੈਨਸ਼ਨ ਪੈ ਜਾਏਗੀ ਠੀਕ ਹੈ ਜਿੱਥੋਂ ਤੱਕ ਬੱਚੇ ਦੇ ਹੱਕ ਦਾ ਉਹ ਬੱਚੇ ਦੇ ਹੱਕ ਉਹਨੂੰ ਮਿਲਣਗੇ ਉਹਦਾ ਰਾਈਟ ਹੈ ਜਦ ਤੱਕ ਉਹ 18 ਸਾਲ ਦਾ ਨਹੀਂ ਹੁੰਦਾ ਮੁੰਡਾ ਚਾਹੇ ਕੁੜੀ ਹੈ ਉਹਦੇ ਹੱਕ ਮਾਂ ਤੇ ਵੀ ਉਹਨੇ ਨੇ ਤੇ ਪਿਓ ਤੇ ਵੀ ਉਹਨੇ ਨੇ ਪਹਿਲਾਂ ਆਪਣਾ ਤਲਾਕ ਲਵੋ ਉਸ ਤੋਂ ਬਾਅਦ ਮੇਰਾ ਨੰਬਰ ਨੋਟ ਕਰ ਲਓ ਕਿਸੇ ਦਿਨ ਚੰਡੀਗੜ੍ਹ ਆਓਗੇ ਜਾਂ ਫੋਨ ਤੇ ਮੇਰੇ ਨਾਲ ਬੈਟਰ ਹੋਏਗਾ ਕਾਗਜ਼ ਲੈ ਕੇ ਚੰਡੀਗੜ੍ਹ ਆ ਕੇ ਮਿਲ ਜਾਓ ਤੁਹਾਨੂੰ ਮੈਂ ਸਾਰੇ ਰਸਤੇ ਸਮਝਾਉਂਗਾ ਕਿ ਬੱਚੇ ਦੇ ਅਧਿਕਾਰ ਲਈ ਆਪਾਂ ਕੀ ਕਰ ਸਕਦੇ ਹਾਂ ਔਰ ਇੱਕ ਗੱਲ ਦੱਸਾਂ ਪੈਸਾ ਲੈ ਸਕਦੇ ਹਾਂ ਅਸੀਂ ਕਿਸੇ ਕੋਲੋਂ ਪਿਆਰ ਨਹੀਂ ਲੈ ਸਕਦੇ ਨਫ਼ਰਤ ਲੈ ਸਕਦੇ ਹਾਂ ਅਤੇ ਇਸ ਕਰਕੇ ਜਦੋਂ ਬੱਚੇ ਨੂੰ ਪਿਆਰ ਨਹੀਂ ਮਿਲਣਾ ਬੱਚੇ ਨੂੰ ਇੱਜ਼ਤ ਨਹੀਂ ਮਿਲਣੀ ਅਤੇ ਇਹੋ ਜਿਹੀ ਲੜਕੀ ਕੋਲ ਭੇਜਣ ਦਾ ਜਾਂ ਇਹੋ ਜਿਹੀ ਲੜਕੀ ਨਾਲ ਸੰਬੰਧ ਰੱਖਣ ਦਾ ਫਾਇਦਾ ਕੋਈ ਨਹੀਂ ਬੱਚੇ ਨੂੰ ਮਾਂ ਔਰ ਬਾਪ ਦਾ ਪੂਰਾ ਪਿਆਰ ਦਿਵੋ ਤੁਸੀਂ ਉਹਨੂੰ ਕਮੀ ਨਾ ਫੀਲ ਹੋਣ ਦਿਓ ਉਹਦੀ ਡਿਵੈਲਪਮੈਂਟ ਵੱਲ ਧਿਆਨ ਦਿਓ ਬਾਕੀ ਬਸ ਤੁਸੀਂ ਮੇਰੇ ਨਾਲ ਫਿਰ 2 ਦਿਨ ਤੱਕ ਗੱਲ ਕਰ ਲਿਓ ਮਿਲ ਲੈਂਦੇ ਆਪਾਂ ਤੇ ਤੁਹਾਨੂੰ ਮੈਂ ਸਾਰੇ ਰਸਤੇ ਸਮਝਾ ਦੂੰਗਾ ਜੀ ਧੰਨਵਾਦ ਜੀ ਗੱਲ ਕਰਨ ਤੁਹਾਡਾ ਧੰਨਵਾਦ ਜੀ ਹਾਂ ਬਿਲਕੁਲ ਹੋਰ ਵੀ ਦਰਸ਼ਕ ਸਾਨੂੰ ਫੋਨ ਕਰ ਰਹੇ ਸਨ ਵਿੱਚ ਫੋਨ ਕਾਲ ਆ ਰਹੀ ਸੀ ਉਹ ਵੀ ਫੋਨ ਕਰ ਸਕਦੇ ਨੇ ਆਪਣੀ ਗੱਲ ਚੱਲਦੀ ਪਈ ਸੀ ਸਰ ਪਮਨ ਜੀ ਉਹਦੇ ਤੇ
बोलिए जी सर, आप सुन पा रहे हैं? हाँ जी, हाँ जी, सुन पा रहे हैं जी। सर, मुझे आपसे ये पूछना था कि बहुत सारी ऐसी बैंक्स हैं जहाँ पे अनक्लेम्ड मनी पड़ा हुआ है सर। बिल्कुल ठीक है जी, नॉट ओनली बैंक्स मैम, इवन बड़े फाइनेंशियल इंस्टीट्यूशंस हैं जिसके। सर, मैं एक पर्सनल एक्सपीरियंस से बता रही हूँ इस टाइम पे कि जैसे मेरे दादा दस्तर बैंक में एक अनक्लेम मनी पड़ा हुआ है सर, उन्होंने FD खुलवाई थी जी। हमें तो पता नहीं था कि उनका ये अकाउंट है जी। अब जब हमें पता चला है तो हम बैंक में जाते हैं जी। तो हम जब उन्हें बोलते हैं, सारे डॉक्यूमेंट देते हैं, तो वो पता नहीं शब्द यूज करते हैं कि अकाउंट जो है वो डोरमेंट हो गया, पता नहीं क्या हो गया। तो ऐसी करके बात करते हैं सर, और हम उन्हें बोलते हैं कि ये सारी डिटेल्स हैं, तो आप ये हमें पैसा क्लेम करने दीजिए। मैम ऐसे है कि इसमें बड़ा सिंपल सा आपको तरीका बताता हूँ। एक डिसीज अकाउंट का प्रोसेस है बैंक का, जिसमें जो भी आदमी की डेथ हो चुकी, जो अकाउंट होल्डर था, उसके पूरे परिवार की सक्सेशन का एक सर्टिफिकेट लगेगा। सक्सेशन सर्टिफिकेट लगने के बाद जो कोर्ट से लिया जाएगा और बैंक में डिसीज अकाउंट का क्लेम डलेगा, क्लेम आपको मिल जाएगा। वैसे मैं आपको बता देता हूं कि मेरे साथ मेरे जूनियर्स की टीम लगी है, उसमें मिस मनस्वी महाजन मैम है और साथ में मिस्टर सिद्धांत सेकड़ी हैं, और दो तीन जाने लग के हम लोग एक पब्लिक इंटरेस्ट लिटिगेशन दायर करने वाले हैं ऑनरेबल सुप्रीम कोर्ट में, LIC में, ESIPF डिपार्टमेंट में, ये बिजली बोर्ड में जो सिक्योरिटीज पड़ी हुई हैं, स्कूल कॉलेज में सिक्योरिटीज पड़ी हुई हैं, आज तक उन्होंने वापस नहीं करी, बैंक्स के पास पड़ी है। कई और अदारे हैं जिनके पास लोगों का पैसा पड़ा है, थानों में लोगों की एसेट्स पड़ी हैं, डेड बॉडीज अनक्लेम्ड हो जाती हैं, उन सब चीजों के ऊपर एक पूरा लॉ बनवा के और गवर्न कराएंगे कि ये लोग उन असली यूजर तक वापस पहुंचे। बाकी आप मेरा नंबर नोट कर लें, जैसे ही आप ये 2 घंटे बाद प्रोग्राम खत्म होगा, हम आपको पूरी डिटेल और आपकी हेल्प कर देंगे, जो लीगल नोटिस डालना है या जो भी और हेल्प है। जम्मू में भी मेरे कुछ जूनियर्स हैं, मैं आपको उनसे मिलवा दूंगा, आप आराम से उनसे काम करा सकते हैं जी। सर, ये पैसा क्लेम हो जाएगा सर? 100% आपको विद इंटरेस्ट मिलेगा जी। हम पहले इसका इंटरेस्ट का क्लेम करेंगे और इंटरेस्ट के साथ उस टाइम के हिसाब से FD का रेट ऑफ इंटरेस्ट लेके देंगे आपको। आपका राइट है, आपको मिलेगा, आपके पूरे परिवार का, आपके दादाजी के जितने बच्चे थे उन सब में बराबर बंटेगा जी। ठीक है सर, मैं आपका नंबर नोट कर लेती हूँ, मैं उसके बाद आपको सारी डिटेल्स भेज दूंगी सर। ओके मैम, थैंक यू वेरी मच, शुक्रिया जी। ओके सर, थैंक यू सर, थैंक यू, वेलकम सर। हाँ, सो होर भी जो दर्शकों का फोन आ रहा है, दोबारा फोन कर लैन क्योंकि फोन चल रहा है ते विच मिस कॉल काफी आ रही है। मैडम जिन्होंने भी फोन किया, एक बड़ा वधिया मुद्दा है सर जी जी, आपां इहदे ते भी किते अगले प्रोग्राम च चर्चा करांगे। लखां लोग ने जिन्हां दे पैसे बैंकां च इहो जिहे अदारियां च पए ने, ते कॉल ले लईए पहलां। बिल्कुल जी, हैलो जी, होर की हाल चाल, वेलकम टू पंजाब जी। थैंक यू, थैंक यू जी। कौन बोल रहे, किथे बोल रहे जी? पहुंच गए चंडीगढ़। सर तुसीं लाइव प्रोग्राम च फोन किया, हमदर्द दे जी, अमन मोहन बोल रहे हैं, हमदर्द टीवी दे लाइव प्रोग्राम च तुसीं फोन कर रहे हो। कबूतरबाज लाड़े लाड़ियां जी। सब तो पहला भाजी मैं पिछली बार भी कहना कि सब तो पहला चोर मैं, कसूरवार मैं अपनी गलती पहला वेखा। मीनस मैं पंजाब च रहना, मेरा लालच है, मेरा धी, मेरा पुत, मेरा भरा, मेरी भैन, मेरा कोई रिश्तेदार कनेडे चल जाए या अमरीके चल जाए, उस लालच विच असीं अखां दे उत्ते बड़ियां पट्टियां पा लैंदे आ जी जी। ते फौरन तो जदों कोई बंदा आउंदा है, आ के कदी उहनूं पुछो हाँ भी की करदा है, जी मैं बाहरों आया, मतलब उहदे दिमाग च इक्को गल हुंदी, मैं बाहरों आया, एक 50,000 दी कोई जिप्सी पुरानी जी ले लैंदा है, मोटी जी चैन पा लैंदा है संगल दी सोने दी, ते दसदा मैं बड़ा अमीर हाँ, पता नहीं उत्थे टॉयलेट साफ करदा आया। सो सब तो पहलां ते असीं अपनी अखां दा पर्दा चुक्कीए। इहदे च मैं अपनी सरकार नूं वी इक अपील करना चाहुंदा कि एक ऐसा प्लेटफॉर्म बने, जिवें आरोग्य ऐप बन गई, जे COVID-19 दे चक्कर च आरोग्य ऐप बन गई, तो पंजाब सरकार लई बड़ा ईजी है
कि एक छोटी जी ऐप बनावे जिदे विच मैं अपनी डिटेल भर दवां, उस डिटेल विच मैं मैरिटल हाँ नहीं हाँ या मैं उत्थे डिवोर्स करा चुका नहीं करा चुका, मैं अपनी वो ऐप बना दे विच मेरा डाटा पिया होवे, उस ऐप तो मेरे बारे वेरीफिकेशन हो जाए, मैं इंडिया आके किसी इंडियन कुड़ी नाल विआह करा के खड़ना चाहना तो इधर सेफ्टी होवे। ਵਿਆਹ ਤੇ ਅਸੀਂ 20 ਲੱਖ 25 ਲੱਖ 30 ਲੱਖ 50 ਲੱਖ ਦੇ ਕਲੇਮ ਪਾਉਂਦੇ ਹਾਂ ਕਿ ਮੈਂ ਆਪਣੇ ਕੁੜੀ ਜਾਂ ਮੁੰਡੇ ਦੇ ਵਿਆਹ ਤੇ ਇੰਨੇ ਇੰਨੇ ਕਲੇਮ ਪਾਏ ਨੇ, ਕਿਉਂ ਨਹੀਂ ਲੱਖ ਰੁਪਇਆ ਖਰਚ ਕੇ ਜਾ ਕੇ ਵੇਖ ਹੀ ਆਉਂਦੇ ਕਿ ਮੁੰਡੇ ਦਾ ਸਟੇਟਸ ਕੀ ਹੈ ਉੱਥੇ ਜਾਂ ਕੁੜੀ ਦਾ ਸਟੇਟਸ ਕੀ ਹੈ। ਮੇਰੇ ਕੋਲ ਕੇਸ ਆਇਆ ਭਾਅ ਜੀ ਇੱਕ ਆਸਟ੍ਰੇਲੀਆ ਦੀ ਲੜਕੀ ਦਾ, ਬੜੇ ਮਜ਼ੇਦਾਰ, ਧਿਆਨ ਨਾਲ ਮੈਂ ਨਾਮ ਨਹੀਂ ਲੈਣਾ ਕਲਾਇੰਟ ਦਾ ਜੀ ਜੀ, ਔਰ ਕਲਾਇੰਟ ਮੇਰੇ ਇੱਧਰ ਦੇ ਸੀ ਆਪਣੇ ਸੰਗਰੂਰ ਵਾਲੀ ਸਾਈਡ ਦੇ, ਚੰਗੇ ਲਾਲੇ ਸੀ ਪਰਿਵਾਰ ਦੇ, ਤੇ ਉਹਨਾਂ ਦਾ 35 ਲੱਖ ਰੁਪਏ ਦਾ ਕਲੇਮ ਸੀ ਉਸ ਕੁੜੀ ਦੇ ਪ੍ਰਤੀ ਜੀ ਜੀ ਜੀ। ਉਸ ਆਸਟ੍ਰੇਲੀਆ ਦੀ ਕੁੜੀ ਦੇਖੋ ਕਿੰਨੀ ਚਲਾਕ ਹੈ, ਫੇਸਬੁੱਕ ਤੇ ਫਰੈਂਡ ਬਣੀ ਮੇਰੇ ਕਲਾਇੰਟ ਨਾਲ, ਉਹਦੇ ਨਾਲ ਜੋ ਵੀ ਚੋਲ ਮੋਲ ਕੀਤਾ ਟੈਲੀਫੋਨ ਤੇ ਗੱਲਾਂ ਕਰਦੇ ਰਹੇ, ਇੰਡੀਆ ਆ ਕੇ ਉਹਦੇ ਨਾਲ ਵਿਆਹ ਰਚਾਇਆ, ਵਿਆਹ ਰਚਾ ਕੇ ਇੰਡੀਆ ਤੋਂ ਬਾਹਰ ਗਈ, ਆਪਣਾ ਹੀ ਕੋਈ ਏਜੰਟ ਉਹਨੂੰ ਸੁਜੈਸਟ ਕੀਤਾ ਪਟਿਆਲੇ ਦਾ, ਉਹਦੇ ਥਰੂ ਉਹਦੀ ਫਾਈਲ ਵੀ ਲਵਾਈ, ਲਵਾਉਣ ਤੋਂ ਬਾਅਦ ਜਦੋਂ ਉਹ ਪ੍ਰੋਸੈਸ ਹੋਣ ਵਾਲੀ ਸੀ 15 ਦਿਨ ਪਹਿਲਾਂ ਉੱਥੋਂ ਵਿਡਰਾਅ ਕਰ ਲਈ। ਜਦੋਂ ਕਲਾਇੰਟ ਮੇਰੇ ਕੋਲ ਆਇਆ ਫਿਰ ਅਸੀਂ ਆਪਣੀ ਪੂਰੀ ਟੀਮ ਲਾ ਕੇ ਮੈਟਰ ਇਨਵੈਸਟੀਗੇਟ ਕੀਤਾ, ਸਭ ਤੋਂ ਪਹਿਲਾਂ ਪਤਾ ਲੱਗਦਾ ਕਿ ਉਹ ਲੜਕੀ ਨੇ ਆਸਟ੍ਰੇਲੀਆ 'ਚ ਪਹਿਲਾਂ ਇੱਕ ਵਿਆਹ ਕਰਾਇਆ, ਉਸ ਬੰਦੇ ਨਾਲ ਕੀ ਸਟੇਟਸ ਹੈ, ਡਿਵੋਰਸ ਹੋਇਆ ਕਿ ਨਹੀਂ ਹੋਇਆ, ਉਹਦੇ ਕੋਈ ਸਟੇਟਸ ਨਹੀਂ। ਉਸ ਤੋਂ ਬਾਅਦ ਉਸੇ ਲੜਕੀ ਨੇ ਆਪਣੇ ਸਕੇ ਜੀਜੇ ਨਾਲ ਵਿਆਹ ਕਰਾਇਆ। ਆਪਾਂ ਕਾਲ ਲੈ ਲਈਏ ਪਹਿਲਾਂ ਜੀ ਜੀ, ਇਹ ਗੱਲ ਚੱਲਦੀ ਰਹੇਗੀ। ਹੈਲੋ ਹੈਲੋ ਸਤਿ ਸ੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਹੈਲੋ, ਮੈਂ ਮੌਂਟਰੀਅਲ ਤੋਂ ਸੰਦੀਪ ਬੋਲਦੀ ਪਈ ਆ। ਹਾਂਜੀ ਸੰਦੀਪ ਜੀ ਬੋਲੋ। ਮੈਂ ਇਹ ਸਵਾਲ, ਹਾਂਜੀ ਮੇਰਾ ਸਵਾਲ ਇਹ ਸੀਗਾ ਕਿ ਕੁੜੀ ਸੀ ਉਹਨਾਂ ਮੇਰੇ ਬਦਲ ਨਾਲ ਮੈਰਿਜ ਕੀਤੀ, ਲਾਈਕ ਕੈਨੇਡਾ ਆ ਗਈ, ਸਾਡੇ ਜਿੱਦਾਂ ਸਾਡੀ ਪ੍ਰੋਪਰਟੀ ਗਿਆ ਨੇ ਗੁਲੇ ਸਭ ਕੁਝ ਲੈ ਕੇ ਆ ਗਈ, ਰਾਈਟ? ਫਿਰ ਉਹਨੇ ਇੱਥੇ ਆ ਕੇ ਜਿੱਦਾਂ ਮੇਰੇ ਬ੍ਰਦਰ ਨੂੰ ਡਿਵੋਰਸ ਵੀ ਨਹੀਂ ਦਿੱਤਾ ਹੈਗਾ ਤੇ ਦੁਬਾਰਾ ਮੈਰਿਜ ਕਰਵਾ ਲਈ। ਬਹੁਤ ਮੈਰਿਜ ਮੈਂ, ਠੀਕ ਹੈ ਹਾਂਜੀ, ਨਹੀਂ ਜਿਹੜੀ ਸੈਕਿੰਡ ਮੈਰਿਜ ਉਹਨੇ ਕਰਾਈ ਹੈ ਉਹ ਕੈਨੇਡਾ 'ਚ ਕਰਾਈ ਹੈ? ਹਾਂਜੀ ਹਾਂਜੀ, ਇੰਡੀਅਨ ਰੀਤੀ ਰਿਵਾਜਾਂ ਨਾਲ ਕਰਾਈ ਆ। ਕੁੜੀ ਦੇ ਮਾਂ ਪਿਓ, ਕੁੜੀ ਦੇ ਮਾਂ ਪਿਓ ਨੂੰ ਇੰਡੀਆ ਚ ਪਤਾ ਹੈ ਕਿ ਉਹਨਾਂ ਨੇ ਇਸ ਤਰ੍ਹਾਂ ਕੁੜੀ ਨੇ ਵਿਆਹ ਕਰਾਇਆ, ਔਰ ਕਿਆ ਤੁਸੀਂ ਉਹਦੇ ਮਾਂ ਪਿਓ ਨੂੰ ਕੋਈ ਲਿਖਤੀ ਈਮੇਲ ਕੀਤੀ ਹੈ, ਕੋਈ ਉਹਦਾ ਆਪਣੇ ਕੋਲ ਪ੍ਰੂਫ ਹੈਗਾ? ਹਾਂਜੀ, ਅਸੀਂ ਉਹਦੇ ਮਾਂ ਬਾਪ, ਅਸੀਂ ਲਾਈਕ ਕੁੜੀ ਦੇ ਖਿਲਾਫ ਔਰ FIR ਵੀ ਦਰਜ ਕਰਵਾਈ ਹੈ, ਲੇਕਿਨ ਪੁਲਿਸ ਵਾਲਿਆਂ ਨੂੰ ਪੈਸੇ ਦੇ ਦਿੰਦੇ ਆ ਤੇ ਉਹ ਫਿਰ ਜਿੱਦਾਂ ਮੇਰੇ ਉਲਟਾ ਮੇਰੇ ਬ੍ਰਦਰ ਨੂੰ ਹੀ ਧਮਕੀ ਦੇਣ ਆ ਜਾਂਦੇ ਨਾ ਪੁਲਿਸ ਵਾਲੇ। ਨਹੀਂ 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 ਨਹੀਂ, ਤੁਹਾਡਾ ਬ੍ਰਦਰ ਕਿੱਥੇ ਹੈ ਇਸ ਵੇਲੇ? ਮੇਰਾ ਬ੍ਰਦਰ ਇੰਡੀਆ ਵਿੱਚ ਆ ਹਜੇ। ਹਾਂ ਤਾਂ ਕੋਈ ਗੱਲ ਨਹੀਂ ਜੀ, ਤੋ ਆਪਣੇ ਬ੍ਰਦਰ ਨੂੰ ਮੇਰਾ ਨੰਬਰ ਦੇ ਦਿਓ। ਲੜਕੀ ਤੇ ਇੱਕ ਤੇ ਅਡਲਟਰੀ ਦਾ ਕੇਸ ਪਏਗਾ, ਇੱਕ 494 ਦਾ ਕੇਸ ਪਏਗਾ, ਸ਼ਾਦੀ ਸ਼ੁਦਾ ਹੋਣ ਦੇ ਬਾਵਜੂਦ ਦੂਜਾ ਵਿਆਹ ਕਰਾਉਣਾ, ਔਰ ਉਹਦੇ ਮਾਂ ਪਿਓ ਨੂੰ ਜੀ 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 ਹਾਂਜੀ, ਉਹਨੇ ਜਿੱਦਾਂ ਲਾਈਕ ਕੈਨੇਡਾ ਵਿੱਚ ਐਪਲੀਕੇਸ਼ਨ ਲਾਈ ਨਾ, ਉਹਨੇ ਉੱਥੇ ਫਾਰਮ ਵਿੱਚ ਲਿਖ ਦਿੱਤਾ ਕਿ ਮੈਂ ਅਨਮੈਰਿਡ ਆ ਗਿਆ, ਕਿ ਉਹ ਸਮੇਂ ਮੈਰਿਡ ਸੀਗੀ, ਉਹਨੇ ਜਨ ਕੇ ਮੇਰੇ ਬ੍ਰਦਰ ਨੂੰ ਕੁਝ ਸ਼ੋਅ ਹੀ ਨਹੀਂ ਹੋਣ ਦਿੱਤਾ। ਕੋਈ ਗੱਲ ਨਹੀਂ ਜੀ, ਉਹ ਵਾਲੇ ਪ੍ਰੂਫ ਵੀ ਦਿਓ, ਕੈਨੇਡਾ 'ਚ ਵੱਖਰਾ ਪਰਚਾ ਦਰਜ ਹੋਏਗਾ ਔਰ ਵੱਖਰੀ ਕਾਰਵਾਈ ਚੱਲੇਗੀ, ਇੰਡੀਆ 'ਚ ਵੱਖਰੀ ਚੱਲੇਗੀ, ਨਾ ਲੜਕੀ ਬਚੇਗੀ ਨਾ ਜਿਸ ਮੁੰਡੇ ਨੇ ਇਹਦੇ ਨਾਲ ਵਿਆਹ ਕਰਾਇਆ ਉਹ ਬਚੇਗਾ ਤੇ ਨਾ ਕੁੜੀ ਦੇ ਮਾਂ ਪਿਓ ਬਚਣਗੇ, ਇਹ ਸਾਰੇ ਅੰਦਰ ਜਾਣਗੇ, ਇਹ ਪ੍ਰੋਮਿਸ ਹੈ। ਤੁਹਾਡੀ ਗੱਲ ਮੈਂ ਸਮਝ ਗਿਆ, ਤੁਹਾਡੀ ਜਿੱਤ ਹੋਏਗੀ, ਇਹ ਮੇਰੀ ਵਾਅਦਾ ਤੁਹਾਨੂੰ, ਤੁਹਾਡੇ ਡਾਕੂਮੈਂਟ ਸਹੀ ਹੋਣੇ ਚਾਹੀਦੇ, ਤੁਹਾਡੀ ਜਿੱਤ ਹੋਏਗੀ, ਥਿਸ ਇਜ਼ ਮਾਈ ਪ੍ਰੋਮਿਸ ਜੀ। ਥੈਂਕ ਯੂ ਜੀ, ਵੈਲਕਮ। ਸੋ ਹੋਰ ਵੀ ਫੋਨ ਕਾਲਸ ਆ ਰਹੀਆਂ ਸੀ ਵਿੱਚ, ਦੁਬਾਰਾ ਤੁਸੀਂ ਫੋਨ ਕਾਲ ਕਰ ਸਕਦੇ ਹੋ ਕਿਉਂਕਿ ਇੱਕ ਵਾਲੇ ਸਾਰੇ ਫੋਨ ਕਾਲਾਂ ਨਹੀਂ ਚੁੱਕੀਆਂ ਜਾਂਦੀਆਂ, ਸੋ ਤੁਸੀਂ ਆਪਣੀ ਫਿਰ ਗੱਲ ਚੱਲ ਰਹੀ ਕਬੂਤਰਬਾਜ਼ ਕੁੜੀ ਮੁੰਡੇ ਤੇ। ਹਾਂਜੀ ਹਾਂਜੀ, ਉਸ ਲੜਕੀ ਨੇ ਆਪਣੇ ਸਕੇ ਜੀਜੇ ਨਾਲ ਵਿਆਹ ਕਰਾਇਆ, ਉਹਨੂੰ ਆਸਟ੍ਰੇਲੀਆ ਲੈ ਗਈ, ਉਹਦੇ ਬੱਚਿਆਂ ਨੂੰ ਅਡੋਪਟ ਕੀਤਾ, ਇੰਡੀਆ ਦੇ ਸਕੂਲ 'ਚ ਵੀ ਪਾਇਆ, ਅਤੇ ਮੇਰੇ ਕਲਾਇੰਟ ਨਾਲ ਤੀਜੀ ਥਾਂ 'ਤੇ ਵਿਆਹ ਕਰਾਇਆ, ਔਰ ਉਹਦੇ ਦੋਨੋਂ ਤਲਾਕ ਦੇ ਸਰਟੀਫਿਕੇਟ ਅੱਜ ਤੱਕ ਪ੍ਰੋਡਿਊਸ ਨਹੀਂ ਹੋਏ। 35 ਲੱਖ ਰੁਪਇਆ ਆਲਮੋਸਟ ਲੈ ਕੇ ਗਹਿਣਾ ਗੱਟਾ ਵਿਆਹ ਦਾ ਖਰਚਾ ਲੈ ਕੇ ਦੌੜੀ ਸੀ। ਅੱਜ ਅਸੀਂ ਉਹਦੇ ਏਜੰਟਾਂ ਦੇ ਖਿਲਾਫ ਜਿਨ੍ਹਾਂ ਨੇ ਉਹਦੀ ਫਾਈਲ ਪ੍ਰੋਸੈਸਿੰਗ ਕੀਤੀ, ਅਤੇ ਉਸ ਲੜਕੀ ਦੇ ਖਿਲਾਫ, ਉਹਦੇ ਜੀਜੇ ਦੇ ਖਿਲਾਫ, ਉਹ ਬਾਕੀ ਪਰਿਵਾਰ ਮੈਂਬਰਾਂ ਦੇ ਫਾਦਰ ਦੇ ਖਿਲਾਫ,
क्योंकि फादर ने भी एफीडेविट दिता सी कि यह बैचलर है जो विआह का सर्टिफिकेट बनना सी मैरिज रजिस्ट्रेशन का सर्टिफिकेट बनना सी एफीडेविट तक दिता उहदी मां ने उहदे फादर ने बाकियां ने असीं सारे नूं पार्टी बना के उहनां ते परचा दर्ज करा रहे हैं। सो इदां दे बड़े काम ने। सब तो पहला मैं कहना कि एक एफीडेविट जरूर लवो एन आर आई जिन्ने भी है जो इंडिया तो विआह कराना तो इंडिया वाले लोग एन आर आई को लैन कि इस तो पहला असीं कोई विआह नहीं कराया होया या जे कराया तो उहदा स्टेटस की है तुहानू ठीक लगता कि दूजी थां ते विआह कराउण लगा सानू मंजूर है असीं लै लईए ते विआह करो नहीं तो नहीं करो। एफीडेविट की कोई वैल्यू पेगी जो तो बंदा ही उड़ारी इतों मार जाएगा विदेश? बिल्कुल सर, जो आप इंडिया च बैठ के कोई भी शादी की है एज पर हिंदू मैरिज एक्ट या इंडियन एक्ट के मुताबिक इंडिया के तो साड़ी इंटरपोल की सर्विसिज साड़ी मिनिस्ट्री ऑफ होम अफेयर दी सर्विसिज अजकल इन्नी वधिया ने असी और ईवन एक वकील को असी एज एडवोकेट असी उधरली गवर्नमेंट नू चिट्ठी पाने ईमेल करते हैं पुलिस नू चिट्ठी पाने असर हुंदा जी। नैक्सट कॉल लईए पहला जी। हैलो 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 हाँ जी सत श्रीकाल जी, कौन बोल रहे, कितों बोल रहे जी? हमदर्द टीवी से बोल रहे। हाँ जी बिल्कुल हमदर्द टीवी से बोल रहे हैं, अपना सवाल रखो जी। सर मुझे क्वेश्चन पूछना था। हाँ जी हाँ जी बोलिए। सर एक्चुअली मेरी मैरिज फैब 2018 में हुई थी जी, और मेरे हस्बैंड का पिछले 12 साल से अफेयर चल रहा था और वो शादी के बाद भी कंटिन्यू है जी। तो मैंने केस कर रखा था उनके ऊपर, तो एक्चुअली उनके ऊपर FIR भी हो गई थी, बट क्या कहते हैं उन्होंने बेल ले ली है विदाउट गिविंग एनीथिंग, ना तो उन्होंने मेरा डोरी का सामान नहीं दिया और जी हाँ जी कोई सामान नहीं दिया तो ऐसे है। और पुलिस ने भी हमें गुमराह किया, ना तो उन्होंने हमें डेट बुलाया ना कुछ। देखो मैडम तो, जो अगर तो पिछले 2-3 महीनों में कुछ भी हुआ है तो कोविड के चक्कर में कई सारी मतलब अनड्यू बेनिफिट मिला है कुछ लोगों को, बट परवाह ना करें, अगर वो आज बेल लेके गया है तो बेल मिली है उसको माफ नहीं किया गया, उसको किसी ना किसी तरीके दबोच लिया जाएगा। आप अपने पूरे केस की डिटेल मेरे फ़ोन नंबर पे शाम को आज 8 बजे के बाद 9 बजे के बाद या कल सुबह फ़ोन करें, केस की पूरी डिटेल बताएं, आपको अच्छी रेमेडीज बताऊंगा, आप उन चीज़ों को फॉलो करें रेगुलरली और मॉनिटरिंग करें अपने केस की, जो डिस्क्रिपेंसीज बची हैं उसके लिए वो मेल कीजिए रिस्पेक्टिव डिपार्टमेंट को, वो काम होगा आपका, देर है अंधेर नहीं, आपको रिलीफ मिलेगा और उस लड़की के खिलाफ भी FIR दर्ज होगी अगर आपके पास कुछ प्रूफ है। नहीं भी है तो हम एक एप्लीकेशन दे सकते हैं कि इस लड़के के मोबाइल नंबर से उस लड़की के मोबाइल नंबर पे कितनी कॉल्स होती हैं या ये लोग आपस में कितने गिफ्ट देते हैं क्या करते हैं, तो आपको रिलीफ मिल जाएगा। डोंट वरी एट ऑल, हम आपकी मदद करेंगे मैम, डोंट वरी, थैंक यू। हाँ जी हाँ जी बोलिए। उस लड़की के खिलाफ कि ये सब है प्रूफ, इनका अफेयर चल रहा है, बट मुझे क्या कहते हैं वहाँ पे ये बताया गया कि नया कानून आया है कि जब तक जिस लड़की से अफेयर चल रहा है वो जब तक रिपोर्ट नहीं करेगी तो उसके खिलाफ हम कोई एक्शन नहीं ले सकते। मैम कोई बात नहीं, पुलिस ने या किसी बंदे ने आपको गलत चीज बता दी है तो कोई फर्क नहीं पड़ता, आपका जो अधिकार है वो आपको मिलेगा, आपका अपने पति पर अधिकार है, उसके प्रॉपर्टी पर अधिकार है। और एक बड़ी बात कहने लगा हूं, जिस घर में आपकी डोली गई थी उस घर पे भी आपका अधिकार है, तो अभी बड़ी लंबी लड़ाई है, डोंट वरी। आपको पर मैं हर लड़की को एक मैसेज जरूर देना चाहूंगा, अगर वो ठीक है अपने करियर की तरफ ध्यान दे, केस की तरफ ज्यादा आके करियर खराब ना करे, अपना करियर बिल्ट अप करते रहो, इस केस का क्या डिसीजन होगा लंबा सफर है, उसमें टूट जाता है आदमी जब उसके पास फाइनेंशियल क्राइसिस आते हैं, तो आप अपने करियर की तरफ ध्यान दें, बाकी हमारे पे छोड़ दें, अपने परिवार पे छोड़ दें, हम आपका परिवार बनके आपको न्याय दिला देंगे। चलाक आदमी बेईमान आदमी हर तरह से रास्ता बचा के निकलने की कोशिश करता है, पकड़ना बहुत मुश्किल है आज के युग में, पर पकड़ा जाएगा, छूटेगा नहीं। अभी आपने अगर हमारा प्रोग्राम शुरू से देखा हो तो 27 साल बाद एक बंदे को जो अमेरिकन सिटीजन बन चुका उसे भी हमारी पुलिस ने पकड़ा है, तो डोंट वरी, यू विल गेट रिलीफ, दैट इज फॉर श्योर एंड प्रॉमिस। थैंक यू मैम, कट गई आवाज। चलो जी नेक्स्ट। हाँ बिल्कुल, होर भी फोन कॉल्स आ रही थी, उन्होंने भी मैं फील करूंगा कि तुसी दोबारा कॉल कर सकते हो। अपनी गल हो रही थी कबूतरबाज लाड़े लाड़ियां पे। जी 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 जी। तो मेरा अगला सुझाव है सारे परिवारों को कि जिथे आप इन्ना पैसा लाने
ਤੇ ਉਹਦੇ ਬਾਰੇ ਐਫੀਡੇਵਿਟ ਦੀ ਗੱਲ ਹੋ ਰਹੀ ਸੀ ਕਿ ਆਪਾਂ ਉਹਨਾਂ ਕੋਲੋਂ ਐਫੀਡੇਵਿਟ ਲੈ ਸਕਦੇ ਹਾਂ, ਅੰਡਰਟੇਕਿੰਗ ਬਣਵਾ ਸਕਦੇ ਹਾਂ, ਜਿਹੜੀਆਂ ਗੱਲਾਂ ਦਾ ਸ਼ੱਕ ਹੈ ਉਹਨਾਂ ਗੱਲਾਂ ਦੇ ਉੱਤੇ ਅੰਡਰਟੇਕਿੰਗ ਬਣਾਓ, ਮੈਜਿਸਟ੍ਰੇਟ ਦੇ ਸਾਹਮਣੇ ਜਾ ਕੇ ਬਣਾਓ। ਦੇਣ ਵਾਲੇ ਨੂੰ ਵੀ ਡਰ ਲੱਗਦਾ ਜਨਾਬ, ਕਿਉਂਕਿ ਜਦੋਂ ਐਫੀਡੇਵਿਟ ਜਾਂ ਅੰਡਰਟੇਕਿੰਗ ਦੇਣੀ ਹੈ, ਜਿਹੜਾ ਉਹਨਾਂ ਦਾ ਇੰਡੀਆ 'ਚ ਮਾਂ ਪਿਓ ਭੈਣ ਭਰਾ ਰਹਿ ਰਿਹਾ, ਉਹਨਾਂ ਨੂੰ ਗਵਾਹ ਦੇ ਤੌਰ 'ਤੇ ਉਹਦੇ 'ਤੇ ਰੱਖੋ, ਤਾਂ ਕਿ ਜੇ ਲਾੜਾ ਭੱਜੇਗਾ ਜਾਂ ਲਾੜੀ ਭੱਜੇਗੀ ਤੇ ਮਾਂ ਪਿਓ ਭੈਣ ਭਰਾ ਵੀ ਫਾਹੇ ਲੱਗਣਗੇ, ਛੁਟਕਾਰਾ ਨਹੀਂ ਹੋਏਗਾ। ਔਰ ਉਹਨਾਂ ਦੇ ਸਕੇ ਭੈਣ ਭਰਾਵਾਂ ਦਾ ਵੀ ਐਫੀਡੇਵਿਟ ਲਵੋ ਕਿ ਹਾਂਜੀ ਜੋ ਮੇਰੀ ਭੈਣ ਨੇ ਜਾਂ ਮੇਰੇ ਭਰਾ ਨੇ ਐਫੀਡੇਵਿਟ ਦਿੱਤਾ, ਜਿਹੜਾ ਸਟਾਮ ਪੇਪਰ ਨੰਬਰ 100 'ਤੇ ਹੈ, ਉਹਦੇ ਮੁਤਾਬਕ ਇਹਨਾਂ ਅੱਗੇ ਵਿਆਹ ਨਹੀਂ ਸੀ ਕਰਾਇਆ ਜਾਂ ਜੋ ਵੀ ਉਹਦੇ ਲੀਗਲ ਸਟੇਟਸ ਦੇ ਉੱਤੇ ਆਪਾਂ ਗੱਲ ਕਰਨੀ ਹੈ। ਸ਼ਰਮ ਨਾ ਕਰੋ, ਉਹਦੀ ਜੋਬ ਪ੍ਰੋਫਾਈਲ ਦੇਖੋ, ਜੇ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਉਹਦੇ ਫੇਸਬੁੱਕ ਤੇ ਤੁਹਾਨੂੰ ਪਤਾ ਲੱਗ ਜਾਏਗਾ ਵੀ ਉਹਦੇ ਬਾਰੇ ਕੀ ਕੁਛ ਹੈ। ਸੁਨੀਲ ਜੀ, ਮੈਂ ਇੱਕ ਸਵਾਲ ਤੁਹਾਨੂੰ ਇਹ ਕਰਨਾ ਚਾਹੁੰਦਾ, ਕਾਫੀ ਜਿਹੜੇ ਅਬੈਂਡਨਡ ਵੂਮੈਨ ਹੈਗੇ ਨੇ ਉਹਨਾਂ ਨਾਲ ਵੀ ਮੈਂ ਪ੍ਰੋਗਰਾਮ ਕਰਦਾ ਰਿਹਾ ਪਹਿਲਾਂ, ਤੇ ਉਹਨਾਂ ਦੇ ਵਿੱਚੋਂ ਮੈਨੂੰ ਇੱਕ ਗੱਲ ਜਿਹੜੀ ਨਿਕਲ ਕੇ ਮੇਨ ਸਾਹਮਣੇ ਆਉਂਦੀ ਹੈ, ਕਿਉਂਕਿ ਇੱਕ ਉਮਰ ਹੁੰਦੀ ਹੈ ਜੀ ਕਿ ਉਸ ਉਮਰ ਦੇ ਵਿੱਚ ਬੰਦਾ ਦਿਮਾਗ ਨਾਲ ਘੱਟ ਸੋਚਦਾ ਤੇ ਦਿਲ ਨਾਲ ਜ਼ਿਆਦਾ ਸੋਚਦਾ। ਬਿਲਕੁਲ, ਤੇ ਕਈ ਵਾਰੀ ਉਹ ਮੁੰਡੇ ਇੱਥੇ ਆਉਂਦੇ ਨੇ, ਕਈ ਉਹ ਕਿਉਂਕਿ ਆਉਂਦੇ ਆ ਆਪਣੇ ਆਪ ਨੂੰ ਥੋੜਾ ਮੋਡੀਫਾਈ ਕਰ ਲੈਂਦੇ ਨੇ, ਜਿੱਦਾਂ ਤੁਸੀਂ ਦੱਸਿਆ ਚੈਨੀ ਪਾ ਲਈ, ਗੱਡੀ ਲੈ ਲਈ ਤੇ ਥੋੜੇ ਵਾਲ ਵੂਲ ਸੈੱਟ ਕਰ ਲਏ ਤੇ ਕੁੜੀਆਂ ਪ੍ਰਭਾਵਿਤ ਹੋ ਜਾਂਦੀਆਂ ਨੇ ਉਹਨਾਂ ਨੂੰ, ਨਾਲ ਇਹ ਲਾਰਾ ਲਾ ਦਿੰਦੇ ਨੇ ਤੁਹਾਨੂੰ ਅਸੀਂ ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਵਿਦੇਸ਼ ਵਿੱਚ ਲੈ ਜਾਵਾਂਗੇ। ਬਿਲਕੁਲ ਜੀ, ਤੇ ਉੱਥੇ ਆਪਣਾ ਸਵਰਗ ਹੈਗਾ, ਉੱਥੇ ਆਪਣੀ ਜ਼ਿੰਦਗੀ ਬਹੁਤ ਵਧੀਆ ਨਿਕਲੇਗੀ। ਉਹ ਕੁੜੀ ਇੰਨੇ ਨਾਲ ਹੀ ਪ੍ਰਭਾਵਿਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਤਰੀਕੇ ਨਾਲ ਅੱਖਾਂ ਦੇ ਪੱਟੀ ਬੰਨੀ ਜਾਂਦੀ ਹੈ, ਉਸ ਨੂੰ ਕੁਛ ਨਜ਼ਰ ਨਹੀਂ ਆਉਂਦਾ। ਸੋ ਉਹਨਾਂ ਨੂੰ ਤੁਸੀਂ ਕੀ ਐਡਵਾਈਸ ਦੇਣਾ ਚਾਹੋਗੇ ਕਿ ਕੁੜੀਆਂ ਨੂੰ ਕਿਸ ਗੱਲ ਦਾ ਖਾਸ ਧਿਆਨ ਰੱਖਣਾ ਚਾਹੀਦਾ, ਕਿਉਂਕਿ ਕਿਸੇ ਨਾਲ ਤੁਸੀਂ ਐਵੇਂ ਤੁਰ ਜਾਓ, ਤੁਹਾਨੂੰ ਕੋਈ ਬੰਦਾ ਆ ਕੇ ਕਹਿ ਦਿੰਦਾ ਬਾਹਰੋਂ ਮੈਂ ਬਾਹਰੋਂ ਆਇਆ, ਤੇ ਤੁਸੀਂ ਉਸ ਨਾਲ ਹੀ ਤੁਰਦੇ ਫਿਰਦੇ ਹੋ, 2 ਮਹੀਨੇ ਬਾਅਦ ਉਸ 'ਤੇ ਬਲੇਮ ਵੀ ਲਾਉਣਾ ਸ਼ੁਰੂ ਕਰ ਦਿੰਦੇ ਹੋ ਕਿ ਇਹਨੇ ਜੀ ਇਹਨੇ ਤਾਂ ਮੈਨੂੰ ਧੋਖਾ ਕੀਤਾ, ਇਹਨੇ ਮੇਰੇ ਨਾਲ ਵਿਆਹ ਕੀਤਾ। ਇਸ ਮਾਮਲੇ ਦੇ ਵਿੱਚ ਮੈਂ ਇਹ ਚਾਹੁੰਦਾ ਕਿ ਗਲਤੀ ਜੇ ਨਿਰਧਾਰਤ ਕੀਤੀ ਜਾਂਦੀ, ਸਾਹਮਣੇ ਵਾਲਾ ਬੰਦਾ ਤੁਹਾਨੂੰ ਮੂਰਖ ਬਣਾ ਰਿਹਾ ਤੇ ਤੁਸੀਂ ਮੂਰਖ ਬਣ ਰਹੇ ਹੋ, ਸੋ ਇਸ ਕਰਕੇ ਕਿਹੜੀਆਂ ਖਾਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ? ਮੈਂ ਸਭ ਤੋਂ ਪਹਿਲਾਂ ਕਹਿੰਦਾ ਕਿ ਸਾਡੇ ਬਜ਼ੁਰਗਾਂ ਨੇ ਇੱਕ ਕਹਾਵਤ ਬੋਲੀ ਸੀ ਵੀ ਇਸ਼ਕ ਕਰਨਾ ਹੁੰਦਾ, ਇਹ ਸੱਚਾਈ ਹੈ, ਸਾਨੂੰ ਦਿਖਦਾ ਪਿਆ। ਮੈਂ ਫਿਰ ਵਾਪਸ ਉੱਥੇ ਆਉਂਦਾ ਕਿ ਪਹਿਲਾ ਲਾਲਚ ਤਾਂ ਮੇਰਾ ਕਿ ਮੈਂ ਬਾਹਰ ਜਾਣਾ ਚਾਹੁੰਦਾ, ਤੇ ਉਸ ਤੋਂ ਬਾਅਦ ਜਿਹੜਾ ਨਕਲੀ ਟੌਰ ਟੱਪਾ ਦਿਖਦਾ ਪਿਆ ਜੀ ਜੀ, ਉਸ ਟੌਰ ਟੱਪੇ ਨਾਲ ਮੈਂ ਪ੍ਰਭਾਵਿਤ ਹੋ ਰਿਹਾ। ਇਸ਼ਕ ਅੰਨਾ ਦੀ ਗੱਲ ਕੀਤੀ ਹੈ, ਕਿਉਂਕਿ ਜਿਹੜੇ ਪਹਿਲਾਂ ਵਾਲੇ ਇਸ਼ਕ ਸੀਗੇ, ਹੀਰ ਰਾਂਝਾ, ਸੱਸੀ ਪੁੰਨੂ ਵਾਲੇ ਇਸ਼ਕ, ਤੇ ਉਹ ਵਾਕਈ ਆਪਾਂ ਕਹਿ ਸਕਦੇ ਚੱਲ ਅੰਨੇ ਸੀਗੇ, ਪਰ ਇਸ ਇਸ਼ਕ ਦੇ ਵਿੱਚ ਤਾਂ ਸਾਹਮਣੇ ਸਭ ਕੁਝ ਨਜ਼ਰ ਆ ਰਿਹਾ, ਪਰ ਇਹਦੇ ਵਿੱਚ ਲਾਲਚ ਜ਼ਿਆਦਾ ਨਜ਼ਰ ਆਉਂਦਾ, ਕਿਉਂਕਿ ਕੁੜੀ ਜਿਹੜੀ ਇੱਕ ਮੁੰਡੇ ਨੂੰ ਇੱਕ ਦਿਨ ਪਹਿਲਾਂ ਮਿਲੀ ਹੁੰਦੀ ਤਾਂ ਉਹਦੇ ਨਾਲ ਉਹ ਕਿਵੇਂ ਇਸ਼ਕ ਕਰ ਸਕਦੀ ਹੈ, ਕਿਉਂਕਿ ਇਹਦੇ ਪਿੱਛੇ ਕਿਤੇ ਨਾ ਕਿਤੇ ਕੁੜੀਆਂ ਵੀ ਤਾਂ ਇਹ ਸੋਚਦੀਆਂ ਨੇ ਕਿ ਮੈਂ ਵਿਦੇਸ਼ ਜਾਵਾਂਗੀ ਤੇ ਤਾਂ ਹੀ ਤਾਂ ਪ੍ਰਭਾਵਿਤ ਹੁੰਦੀਆਂ ਨੇ। ਸੱਚਾਈ ਇਹੋ ਹੀ ਹੈ ਜੀ, ਜ਼ਿਆਦਾਤਰ ਜਿਹੜਾ ਇੰਡੀਆ 'ਚ ਬੰਦਾ ਮੁੰਡਾ ਜਾਂ ਕੁੜੀ, ਉਹ ਇਸ ਲਾਲਚ ਨਾਲ ਆਪਣੇ ਆਪ ਨੂੰ ਸ਼ੋਅ ਕਰਦਾ ਕਿ ਮੈਂ ਤੇਰਾ ਨਾਲ ਬਹੁਤ ਪਿਆਰ ਕਰ ਰਿਹਾ, ਤੇ ਆਈ ਥਿੰਕ ਬੜੀ ਦੂਰ ਤੱਕ ਆਪਣਾ ਰਿਸ਼ਤਾ ਇੱਕ ਦੇ ਦਿਨ 'ਚ ਨਿਭਾ ਜਾਂਦੇ ਨੇ, ਤੇ ਫਿਰ ਉਹ ਪੱਕੇ ਵਾਅਦੇ ਹੋ ਜਾਂਦੇ ਨੇ, ਨਕਲੀ ਸੰਧੂਰ ਪੈ ਜਾਂਦੇ ਨੇ, ਚੂੜੇ ਪੈ ਜਾਂਦੇ ਨੇ, ਉਹ 4 ਦਿਨ ਲਈ ਕਸੋਲੀ, ਸ਼ਿਮਲਾ ਬੜੇ ਟੂਰਿਸਟ ਪਲੇਸ ਬਣੇ ਨੇ, ਉੱਥੇ ਬਿਤਾ ਵੀ ਆਉਂਦੇ ਨੇ, ਵਿਆਹ ਵੀ ਹੋ ਜਾਂਦੇ ਨੇ, ਤੇ ਮੁੜ ਕੇ ਬਾਅਦ 'ਚ ਪਤਾ ਲੱਗਦਾ ਕਿ ਉਹ ਫਿਰ ਮੁੜ ਕੇ ਆ ਕੇ ਸਾਨੂੰ ਵਿਖਾਉਂਦੇ ਨੇ, ਵੇਖੋ ਜੀ ਸੋਸ਼ਲ ਮੀਡੀਆ 'ਤੇ ਉਹਦੇ 2 ਬੱਚੇ ਵੀ ਨੇ ਜੀ, ਤੇ ਇਹ ਸੋਸ਼ਲ ਮੀਡੀਆ ਉਦੋਂ ਕਿਉਂ ਨਹੀਂ ਸੀ ਦੇਖਿਆ ਜਿੱਦਣ ਆਪਾਂ ਉਹਦੇ ਨਾਲ ਜੀਨ ਮਰਨ ਦੀਆਂ ਸੰਧੂਰ ਭਰ ਰਹੇ ਸੀ, ਜੀਨ ਮਰਨ ਦੀਆਂ ਗੱਲਾਂ ਕਰ ਰਹੇ ਸੀ, ਉਦੋਂ ਅਸੀਂ ਉਹਦੇ ਨਾਲ ਬਾਹਰ ਜਾਣ ਨੂੰ ਤਿਆਰ ਬੈਠੇ ਸੀ, ਆਪਾਂ ਉਦੋਂ ਹੀ ਸੋਸ਼ਲ ਮੀਡੀਆ ਫਰੋਲੀਏ ਕਿ ਆਪਾਂ ਇਸ ਬੰਦੇ ਨਾਲ ਜਾਣਾ, ਜੋ ਵੀ ਮੁੰਡਾ ਕੁੜੀ ਉੱਧਰਲਾ ਆਇਆ ਜੀ ਜੀ ਜੀ, ਉਹਦੇ ਪਰਿਵਾਰ ਨੂੰ ਵੇਖੀਏ, ਗੱਲ ਮੁੰਡੇ ਕੁੜੀ 'ਚ ਆਪਸ ਹੁੰਦੀ ਹੈ, ਮੁੜ ਕੇ ਪਰਿਵਾਰ ਵਾਲਿਆਂ ਨੂੰ ਪਤਾ ਲੱਗਦਾ, ਤੇ ਉਹਦੇ ਪਰਿਵਾਰ ਵਾਲੇ ਵੀ ਕਿਸੇ ਵੇਲੇ ਮਤਲਬ ਦੋਨੋਂ ਪਾਸੇ ਚੱਲਦਾ ਜੀ, ਕਿਸੇ ਵੇਲੇ ਕੁੜੀ ਵਾਲੇ ਜਿਹੜੇ ਇੰਡੀਆ ਵਾਲੇ ਬੰਦੇ ਨੇ ਉਹ ਕਹਿੰਦੇ ਜੀ ਅਸੀਂ 30-35 ਲੱਖ 40 ਲੱਖ 50 ਲੱਖ ਲਾਉਂਦੇ ਹਾਂ ਜੀ, ਉਹ ਇਸ ਤਰ੍ਹਾਂ ਦੇ ਸੌਦੇਬਾਜ਼ੀਆਂ ਕਰਦੇ ਨੇ। ਸੋ ਸਭ ਤੋਂ ਪਹਿਲਾਂ ਪਰਖੋ, ਮੈਂ ਉਹੀ ਕਹਿੰਦਾ ਪਿਆ, ਜਿੰਨੇ ਵੀ ਕਬੂਤਰਬਾਜ਼ ਲਾੜੇ ਲਾੜੀਆਂ ਇਹਨਾਂ ਨੂੰ ਪਰਖੋ, ਤੁਹਾਨੂੰ ਕਿਤੇ ਗਲਤ ਚੀਜ਼ ਲੱਭੇ ਇਹਨਾਂ ਦੀ ਰਿਪੋਰਟ ਕਰੋ। ਸਾਡੇ NRI ਕਮਿਸ਼ਨ ਬਣੇ ਨੇ, ਸਾਡੇ ਇੱਥੇ ਪੁਲਿਸ ਏਜੰਸੀ ਹੈ, ਸਾਡੇ ਇੱਥੇ ਬਾਕੀ ਅਦਾਰੇ ਨੇ, ਉੱਥੇ ਰਿਪੋਰਟ ਕਰੋ ਜੇ ਤੁਹਾਨੂੰ ਕੋਈ ਇਹੋ ਜਿਹਾ ਫਰੋਡ ਵਾਲਾ ਬੰਦਾ ਲੱਭਦਾ ਤੇ। ਔਰ ਅੱਜ ਕੱਲ੍ਹ ਤੇ ਕਿਸੇ ਨੂੰ ਲੱਭਣਾ ਸੌਖਾ ਹੀ ਬੜਾ, ਤੁਸੀਂ ਮੇਰਾ ਨਾਮ ਗੂਗਲ ਤੇ ਲਿਖੋ, 50 ਪੇਜ ਆ ਜਾਣੇ ਮੇਰੇ, ਤੁਸੀਂ ਕਿਸੇ ਵੀ ਬੰਦੇ ਦਾ ਜਿਹਦਾ ਕਿਸੇ ਲਿੰਕਡਇਨ, ਫੇਸਬੁੱਕ ਜਾਂ ਕੋਈ ਵੀ ਅਕਾਊਂਟ ਹੈ ਉਹਦਾ ਨਾਂ ਲਿਖੋ, ਬਸ ਮਾੜੇ ਜੇ ਤੁਹਾਨੂੰ 2-4 ਪੇਜ ਫਰੋਲਣੇ ਪੈਣਗੇ, ਉਹ ਬੰਦਾ ਤੁਹਾਡੇ ਸਾਹਮਣੇ ਆ ਜਾਏਗਾ। ਉਹਦੇ 'ਤੇ ਕਈ ਫੇਕ ਆਈ ਡੀ ਬਣਾ ਸਕਦੇ ਨੇ ਲੋਕ ਆਪਣੇ, ਬੇਸ਼ੱਕ ਬਣਾ ਸਕਦੇ ਨੇ, ਪਰ ਕਾਮਨ ਸੈਂਸ ਉਹ ਮੈਚ ਵੀ ਤਾਂ ਹੋ ਜਾਣੀ ਹੈ ਨਾ, ਤੁਸੀਂ ਮੈਨੂੰ ਰੋਜ਼ ਮਿਲ ਰਹੇ ਹੋ, ਮੈਂ ਤੇ ਤੁਸੀਂ ਦੋਸਤ ਬਣ ਗਏ ਜਾਂ ਤੁਸੀਂ ਮੈਂ ਸਹੇਲੀ ਤੇ ਤੁਸੀਂ ਮੇਰਾ ਬੁਆਏਫ੍ਰੈਂਡ ਹੋ ਤੇ ਆਪਾਂ ਰੋਜ਼ ਮਿਲ ਰਹੇ ਹਾਂ, ਤੇ ਉਹ ਗੱਲਾਂ ਦੀ ਪੁਸ਼ਟੀ ਹੋ ਵੀ ਤਾਂ ਸਕਦੀ ਹੈ ਕਿ ਨਹੀਂ ਹੋ ਸਕਦੀ, ਕਿਉਂਕਿ ਮੈਂ ਫੇਸਬੁੱਕ ਦੇਖ ਰਿਹਾ ਜੇ ਤੁਸੀਂ, ਮਤਲਬ ਕਿ ਜ਼ਿਆਦਾਤਰ ਇਹਨਾਂ ਕੇਸਾਂ ਦੇ ਵਿੱਚ ਇਹ
ਤੇ ਸਮੱਸਿਆ ਖੜੀ ਹੁੰਦੀ ਹੈ। ਸੋ ਇਹਨਾਂ ਕੇਸਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਕਿਉਂਕਿ ਅੱਜ ਕੱਲ੍ਹ ਕੀ ਨਵੀਂ ਡਿਵੈਲਪਮੈਂਟ ਕਾਨੂੰਨ ਦੇ ਵਿੱਚ ਹੋਈ ਹੈ, ਭਾਰਤ ਸਰਕਾਰ ਨੇ ਕੁਛ ਪਿੱਛੇ ਅਮੈਂਡਮੈਂਟ ਵੀ ਕੀਤੀਆਂ ਸੀਗੀਆਂ ਜਿਹੜੇ NRI ਲਾੜੇ ਹੈਗੇ ਨੇ ਖਾਸ ਤੌਰ 'ਤੇ ਉਹਨਾਂ 'ਤੇ ਸ਼ਿਕੰਜਾ ਕੱਸਣ ਲਈ, ਅਤੇ ਉਹ ਕੇਸ ਦੇ ਵਿੱਚ ਕਾਨੂੰਨ ਕਿਸ ਤਰ੍ਹਾਂ ਦਾ ਹੈਗਾ, ਉਸ ਨਾਲ ਕਿਸ ਤਰ੍ਹਾਂ ਸ਼ਿਕੰਜਾ ਕੱਸਿਆ ਜਾਊਗਾ ਜਿਹੜੇ ਭਗੌੜੇ ਲਾੜੇ ਨੇ? ਨਹੀਂ, ਇਸ ਤਰ੍ਹਾਂ ਜਿਹੜੇ ਭਗੌੜੇ ਲਾੜੇ ਨੇ ਉਹਨਾਂ ਵਾਸਤੇ ਪੁਰਾਣਾ ਕਾਨੂੰਨ ਅਵੇਲੇਬਲ ਹੈ ਔਰ ਨਵਾਂ ਕਾਨੂੰਨ ਵੀ ਉਹਦੇ 'ਤੇ ਸਖ਼ਤ ਹੈ। ਸਾਡੀਆਂ ਟ੍ਰੀਟੀਜ਼ ਹੋਈਆਂ ਨੇ ਜਿਹੜੇ ਵੀ ਕਾਮਨਵੈਲਥ ਕੰਟਰੀਜ਼ ਨੇ, ਮੰਨ ਲਓ ਇੰਡੀਆ ਦਾ ਕੋਈ ਬੰਦਾ ਉੱਧਰ ਕੋਈ ਫਰੋਡ ਕਰਕੇ ਜਾਂ ਕਿਸੇ FIR 'ਚ ਵਾਂਟਿਡ ਹੈ, ਉਹ ਇੰਡੀਆ ਥਰੂ ਚੈਨਲ ਅਪ ਉਹਨੂੰ ਫੜਿਆ ਜਾਂਦਾ ਔਰ ਉਹਦੀ ਦਿੱਲੀ ਵਿੱਚ ਪਟਿਆਲਾ ਉਸਦੇ ਕੋਲ ਕੋਰਟ ਬਣੀ ਹੈ, ਉੱਥੇ ਟ੍ਰਾਇਲ ਚੱਲਦਾ। ਜੇ ਉੱਥੇ ਟ੍ਰਾਇਲ ਨਹੀਂ ਚੱਲ ਸਕਦਾ ਤੇ ਉਹਨੂੰ ਡੀਪੋਰਟ ਕਰਕੇ ਉਸੇ ਕੰਟਰੀ ਭੇਜਿਆ ਜਾਂਦਾ। ਇਸੇ ਤਰ੍ਹਾਂ ਉੱਧਰ ਦੇ ਜਿਹੜੇ ਲਾੜੇ ਨੇ ਜਿਹੜੇ ਇੰਡੀਆ 'ਚੋਂ ਫਰੋਡ ਕਰਕੇ ਭੱਜੇ ਨੇ, ਉਹਨਾਂ ਨੂੰ ਵੀ ਇਸੇ ਤਰੀਕੇ ਫੜਿਆ ਜਾਂਦਾ। ਹੁਣ ਉੱਧਰਲੇ ਲਾੜੇ ਕੀ, ਨੋ ਡਾਊਟ ਹੈ ਪ੍ਰੋਸੈਸ ਥੋੜ੍ਹਾ ਜਿਹਾ ਲੰਬਾ, ਲੰਬਾ ਜ਼ਰੂਰ ਹੈ ਪਰ ਇਹ ਇਗਨੋਰ ਨਹੀਂ ਹੋ ਸਕਦਾ। ਆਸਟ੍ਰੇਲੀਆ ਚਲ ਗਿਆ, ਕੈਨੇਡਾ ਚਲ ਗਿਆ, ਕਿਤੇ ਵੀ ਚਲ ਗਿਆ, ਤੁਹਾਨੂੰ ਰਿਸਪੋਂਸ ਨਹੀਂ ਦੇ ਰਿਹਾ। ਅਤੇ ਜਦੋਂ ਤੁਸੀਂ ਆਪਸ 'ਚ ਮਿਲ ਰਹੇ ਸੀ, ਆਪਸ 'ਚ ਟੈਲੀਫੋਨ ਨੰਬਰ ਐਕਸਚੇਂਜ ਸੀਗੇ, ਆਪਸ 'ਚ ਈਮੇਲ ਆਈਡੀਆਂ ਪਤਾ ਸੀ, ਪਾਸਪੋਰਟ ਤੁਹਾਡੇ ਕੋਲ ਡਿਟੇਲ ਹੈਗੀ ਹੈ ਬੰਦੇ ਦੀ, ਔਰ ਉਹ ਪਾਸਪੋਰਟ ਡਿਟੇਲ ਦੇ ਮੁਤਾਬਕ ਆਪਾਂ ਉਹਦੇ 'ਤੇ ਕਾਰਵਾਈ ਕਰ ਸਕਦੇ ਹਾਂ। ਔਰ ਜਿਹੜੇ ਵੀ ਲਾੜੇ ਲਾੜੀ ਨਾਲ ਤੁਸੀਂ ਵਿਆਹ ਕਰਾਓ ਆਪਣੇ ਬੱਚੇ ਦਾ, ਉਹਦੇ ਪਾਸਪੋਰਟਸ, ਉਹਦੇ ਸੋਸ਼ਲ ਆਈਡੀ ਕਾਰਡਸ ਇੰਡੀਆ ਦੇ, ਉੱਧਰ ਦੇ ਉਹਦੇ ਪੇਰੈਂਟਸ ਦੇ ਕਾਰਡ ਲੈਣ ਲੱਗਿਆ ਸ਼ਰਮ ਨਾ ਕਰੋ, ਜ਼ਰੂਰੀ ਨੇ। ਉੱਧਰ ਜਿਹੜੇ ਘਰ 'ਚ ਰਹਿ ਰਿਹਾ, ਜਿਹੜੇ ਦਫ਼ਤਰ 'ਚੋਂ ਕੰਮ ਕਰ ਰਿਹਾ, ਉਹਦੀ ਡਿਟੇਲ ਲੈਣ ਤੋਂ ਗੁਰੇਜ਼ ਨਾ ਕਰੋ, ਜ਼ਰੂਰ ਲਵੋ। ਕਿਉਂਕਿ ਜਦੋਂ ਕੱਲ੍ਹ ਨੂੰ ਪੰਗਾ ਪੈਣਾ, ਉੱਥੋਂ ਦਾ ਲੈਂਡਲਾਈਨ ਐਡਰੈਸ ਲਵੋ ਪੂਰਾ, ਵੀ ਇਸ ਐਡਰੈਸ 'ਤੇ ਅਸੀਂ ਰਹਿ ਰਹੇ ਹਾਂ। ਰੱਬ ਨਾ ਕਰੇ ਕੋਈ ਪੰਗਾ ਪਵੇ, ਘੱਟੋ ਘੱਟ ਤੁਸੀਂ ਉੱਥੇ ਪਹੁੰਚਣ ਯੋਗ ਤਾਂ ਬਣੋਗੇ, ਨਹੀਂ ਤਾਂ ਤੁਸੀਂ ਟੱਚ ਵੀ ਨਹੀਂ ਕਰ ਪਾਉਂਦੇ। ਕਈ ਇਹੋ ਜਿਹੇ ਸਾਡੇ ਕੋਲ ਕੇਸਿਸ ਆਉਂਦੇ ਆ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਸਾਡਾ ਘਰ ਵਾਲਾ ਰਹਿੰਦਾ ਕਿੱਥੇ ਹੈ। ਇੰਡੀਆ 'ਚ ਜਿਹੜਾ ਸੀਗਾ ਉਹ ਹੋਟਲ 'ਚ ਵਿਆਹ ਹੋਇਆ ਸੀ, ਚਲੇ ਗਏ ਜੀ, ਹੁਣ ਤਾਂ ਸਾਨੂੰ ਉੱਧਰ ਦਾ ਕੁਛ ਵੀ ਨਹੀਂ ਪਤਾ, ਨਾ ਮਾਂ ਪਿਓ ਉੱਥੇ ਰਹਿੰਦੇ ਨੇ, ਇਹੋ ਜਿਹੇ ਕੇਸ। ਜਿੱਦਾਂ ਸੁਨੀਲ ਜੀ ਆਪਣੀ ਕਾਨੂੰਨੀ ਪ੍ਰਕਿਰਿਆ ਕਾਫੀ ਸਲੋ ਹੈਗੀ ਹੈ, ਕਈ ਥਾਵਾਂ 'ਤੇ ਤਾਂ ਅਦਾਲਤਾਂ 'ਚ ਜੱਜਾਂ ਦੀ ਬਹੁਤ ਘਾਟ ਹੈਗੀ ਹੈ, ਕਈ ਕੇਸ ਤਾਂ ਬਹੁਤ ਲੰਮਾ ਲੰਮਾ ਸਮਾਂ ਲਟਕਦੇ ਵੀ ਰਹਿੰਦੇ ਨੇ, 30-30 40-40 ਸਾਲ ਵੀ ਲਟਕਦੇ ਰਹਿੰਦੇ ਨੇ। ਸੋ ਜਿਹੜੀ ਕੁੜੀਆਂ ਦੇ ਮਾਮਲੇ ਹੈਗੇ ਨੇ, ਕਿਉਂਕਿ ਵਿਆਹ ਦੀ ਇੱਕ ਉਮਰ ਜ਼ਰੂਰ ਹੁੰਦੀ ਹੈ, ਉਹ ਭਾਵੇਂ ਮੁੰਡਾ ਅਤੇ ਭਾਵੇਂ ਕੁੜੀ ਹੈ, ਮਾਪਿਆਂ ਨੂੰ ਟੈਨਸ਼ਨ ਖਾਈ ਜਾਂਦੀ ਹੈ ਕਿ ਇਸਦਾ ਜੇ ਪਹਿਲਾਂ ਵਾਲਾ ਡਿਵੋਰਸ ਨਹੀਂ ਹੋਏਗਾ ਅਤੇ ਅਗਲਾ ਵਿਆਹ ਕਿਵੇਂ ਕਰਾ ਸਕਦੇ। ਕੋਈ ਇਹਦਾ ਵੀ ਪ੍ਰੋਸੈਸ ਹੈਗਾ ਕਿ ਜੇ ਜਦੋਂ ਤੁਸੀਂ ਕਿਸੇ ਦੇ ਖਿਲਾਫ਼ ਸ਼ਿਕਾਇਤ ਕਰਾਤੀ, ਉਹ ਬੰਦਾ ਅੱਗੋਂ ਜਵਾਬ ਨਹੀਂ ਦੇ ਰਿਹਾ ਤਾਂ ਤੁਸੀਂ ਅੱਗੇ ਵਿਆਹ ਕਰਵਾ ਸਕਦੇ ਜਾਂ ਨਹੀਂ? ਅਮਨ ਜੀ, ਇਹਦੇ 'ਚ ਮੈਂ ਥੋੜ੍ਹੀ ਜਿਹੀ ਕਰੈਕਸ਼ਨ ਕਰਾਂਗਾ ਤੁਹਾਡੀ ਸਵਾਲ 'ਚ। ਇੰਡੀਆ ਦਾ ਸਿਸਟਮ ਸਲੋਅ ਨਹੀਂ ਹੈ ਜੀ, ਜੀ ਮੈਂ ਗਰੰਟੀ ਨਾਲ ਕਹਿੰਦਾ ਸਲੋਅ ਨਹੀਂ ਹੈ। ਮੈਂ ਜਿਹੜੇ NRI ਮੁੰਡੇ ਕੁੜੀਆਂ ਸੀ, ਮੈਂ 3-3 ਮਹੀਨਿਆਂ 'ਚ ਐਕਸ ਪਾਰਟੀ ਕੇਸ ਹੋਏ ਨੇ ਉਹਦੇ 'ਚ, ਕਿਉਂਕਿ ਜੇ ਤੁਹਾਨੂੰ ਐਡਰੈਸ ਪਤਾ ਹੈ, ਕੋਰਟ ਕੋਲੋਂ ਅਲਟਰਨੇਟਿਵ ਮੈਥਡ ਦੇ ਪਰਮਿਸ਼ਨ ਲਵੋ, ਈਵਨ ਸੰਮਨ ਇੱਥੋਂ ਰਜਿਸਟਰਡ ਪੋਸਟ 400 ਰੁਪਇਆ ਲੱਗੇਗਾ, 500 ਰੁਪਇਆ ਲੱਗ ਜਾਏਗਾ। ਇੰਡੀਆ ਤੋਂ ਰਜਿਸਟਰਡ ਪੋਸਟ ਕੋਰਟ ਦੀ ਸਟੈਂਪ ਲੱਗ ਕੇ ਜਾਂਦਾ ਔਰ ਉੱਥੇ ਜਾਂ ਤਾਂ ਡਿਲੀਵਰ ਹੁੰਦਾ ਜਾਂ ਉੱਥੋਂ ਵਾਪਸੀ ਦੀ ਰਿਪੋਰਟ ਆਉਂਦੀ ਹੈ, ਕਿਉਂਕਿ ਕੋਰਟ ਦੀ ਮੋਹਰ ਲੱਗੀ ਹੈ ਥੱਲੇ। ਥਰੂ ਪ੍ਰੋਪਰ ਚੈਨਲ ਭੇਜੋ, ਉਹਦੇ ਲੋਕਲ ਜਿਹੜੇ ਰਿਲੇਟਿਵ ਨੇ ਉੱਥੇ ਕੇਅਰ ਆਫ ਐਡਰੈਸ ਕਰਕੇ ਉੱਥੇ ਭੇਜੋ। ਜਦੋਂ ਸੰਮਨ ਉਹ ਅਨਡਿਲੀਵਰਡ ਜਾਂ ਡਿਲੀਵਰਡ ਜਾਂ ਰਿਫਿਊਜ਼ਡ ਕਹਿ ਕੇ ਵਾਪਸ ਆਉਂਦਾ ਤੇ ਕੋਰਟ ਉਸ ਤੋਂ ਬਾਅਦ ਇੱਕ ਪਬਲੀਕੇਸ਼ਨ ਦਾ ਮੌਕਾ ਦਿੰਦੀ ਹੈ ਕਿ ਇਹ ਵਾਲਾ ਇਸ਼ਤਿਹਾਰ ਜਿਹੜੀ ਵੀ ਮੰਨ ਲਓ ਕੰਟਰੀ ਹੈ ਉਹਦੇ ਕਿਸੇ ਸੋਸ਼ਲ ਮੀਡੀਆ 'ਤੇ ਪ੍ਰਿੰਟ ਕਰਾ ਦਿਓ, ਉਹਦੇ ਕਿਸੇ ਅਖਬਾਰ 'ਚ ਪ੍ਰਿੰਟ ਕਰਾ ਦਿਓ। ਅਤੇ ਅੱਜ ਕੱਲ੍ਹ ਅਜੀਤ ਅਖਬਾਰ ਹੋ ਗਈ, ਸਾਡੀ ਅਖਬਾਰ ਹੋ ਗਈ, ਹਰ ਜਗ੍ਹਾ ਅਖਬਾਰਾਂ ਚੱਲਦੀਆਂ ਨੇ, ਨੋਟੀਫਾਈਡ ਅਖਬਾਰਾਂ ਨੇ, ਉਹਦੇ 'ਚ ਇਸ਼ਤਿਹਾਰ ਕਢਵਾਉਂਦੀ ਹੈ ਸਾਡੀ ਕੋਰਟ, ਕਢਾਉਣ ਤੋਂ ਬਾਅਦ ਐਕਸ ਪਾਰਟੀ ਡਿਕਲੇਅਰ ਕਰ ਦਿੰਦੀ ਹੈ, ਉਸ ਤੋਂ ਬਾਅਦ ਤੁਸੀਂ ਆਪਣੀ ਐਵੀਡੈਂਸ ਕਰਾਓ। ਮੈਨੂੰ ਨਹੀਂ ਉਮੀਦ ਸਾਲ ਦੇ ਵਿੱਚ ਵੀ ਤੁਸੀਂ ਫ੍ਰੀ ਹੋਵੋਗੇ, ਆਪਣੇ ਬੱਚੇ ਦਾ ਡਿਵੋਰਸ ਲਵੋ, ਬਾਕੀ ਕਲੇਮ ਪੈਂਡਿੰਗ ਰਹਿਣਗੇ। ਤਲਾਕ ਲੈਣ ਨਾਲ ਬਾਕੀ ਕਲੇਮ ਖਤਮ ਨਹੀਂ ਹੁੰਦੇ, ਉਹ ਕਲੇਮ ਪੈਂਡਿੰਗ ਰਹਿਣਗੇ, ਉਹ ਚੱਲਦੇ ਰਹਿਣਗੇ। ਤੁਸੀਂ ਆਪਣੇ ਬੱਚੇ ਦੀ ਸ਼ਾਦੀ ਕਰੋ, ਬਾਅਦ 'ਚੋਂ ਦੇਖਾਂਗੇ ਉਹਦੇ 'ਤੇ FIR ਵੀ ਪੈਂਡਿੰਗ ਹੈ, ਡੋਮੈਸਟਿਕ ਵਾਇਲੈਂਸ ਪੈਂਡਿੰਗ ਹੈ, ਐਵਰੀਥਿੰਗ ਉਹ ਅਕੋਰਡਿੰਗ ਟੂ ਸਿਚੁਏਸ਼ਨ ਉਹਨਾਂ ਦੇ ਕੰਮ। ਸੋ ਕਈ ਕੇਸ ਅਜੇ ਆਉਂਦੇ ਨੇ, ਮੇਰੇ ਸਾਹਮਣੇ ਇੱਕ ਕੇਸ ਆਇਆ ਸੀ, ਪਹਿਲਾਂ ਮੈਂ ਲਾਈਵ ਕਰ ਰਿਹਾ ਸੀਗਾ, ਅਤੇ ਪੰਜਾਬ ਦੇ ਵਿੱਚ ਮੈਰਿਜ ਹੋਈ ਹੈ ਇੱਕ ਬੰਦੇ ਦੀ, ਅਤੇ ਉਹਨਾਂ ਦੇ ਇੱਕ ਕੁੜੀ ਨੇ ਜਨਮ ਵੀ ਲਿਆ, ਉਹ ਕੁੜੀ ਵੀ ਹੁਣ ਆਈ ਥਿੰਕ 15-18-19 ਸਾਲ ਦੀ ਹੋ ਚੁੱਕੀ ਹੈ ਜੀ। ਅਤੇ ਉਸ ਕੇਸ ਦੇ ਵਿੱਚ ਜਿਹੜਾ ਬੰਦਾ ਬਾਹਰ ਚਲਾ ਗਿਆ ਸੀਗਾ, ਉਸ ਉੱਤੇ ਇੱਥੇ ਉਸਦੀ ਪਤਨੀ ਨੇ ਕੇਸ ਪਾਇਆ ਕਿ ਇਸ ਨੇ ਸਾਡੇ ਨਾਲ ਫਰੋਡ ਕੀਤਾ, ਇਸ ਬੰਦੇ ਨੇ ਬਾਹਰ ਜਾ ਕੇ ਵਿਆਹ ਕਰਵਾ ਲਿਆ, ਅਤੇ ਇੱਥੇ ਉਹਨਾਂ ਉਸ ਬੰਦੇ ਦੇ ਜਿਹੜੇ ਮਾਂ ਬਾਪ ਆ ਉਹਦੇ ਸਹੁਰੇ ਹੈਗੇ ਨੇ ਔਰਤ ਦੇ, ਉਹਦੇ ਨਾਲ ਕਲੇਸ਼ ਚੱਲਦਾ ਪਿਆ ਉਹਨਾਂ ਦਾ। ਅਤੇ ਉਸ ਤੋਂ ਬਾਅਦ ਮੈਂ ਉਸ ਬੰਦੇ ਨਾਲ ਜਦੋਂ ਫੋਨ ਆਇਆ, ਮੈਨੂੰ ਉਹਨਾਂ ਨੇ ਕਿਤੇ ਆਪਣਾ ਪ੍ਰੋਗਰਾਮ ਦੇਖਿਆ ਸੀਗਾ, ਬਾਹਰ ਵਿਦੇਸ਼ ਵਿੱਚ ਬੈਠੇ ਸੀਗੇ ਜੀ ਜੀ ਜੀ, ਅਤੇ ਉਹਨਾਂ ਨੇ ਕਿਹਾ ਸੀਗਾ ਕਿ ਜਿਹੜੀ ਤਸਵੀਰ ਇੱਥੇ ਤੁਹਾਡੇ ਸਾਹਮਣੇ ਮੇਰੀ ਵਾਈਫ ਦੱਸ ਕੇ ਗਈ ਹੈ, ਇਹ ਇਸ ਤੋਂ ਵੱਖਰੀ ਤਸਵੀਰ ਹੈਗੀ ਹੈ ਜੀ, ਰਿਐਲਿਟੀ ਇਹ ਹੈਗੀ ਹੈ ਕਿ ਮੈਂ ਇਸਦਾ ਘਰ ਵਾਲਾ ਹੈਗਾ,
ਜਿਹੜੀ ਕੁੜੀ ਮੇਰੀ ਤੁਹਾਡੀ ਟੀਵੀ ਦੇ ਉੱਤੇ ਰੋ ਰਹੀ ਸੀ ਉਹ ਮੇਰੀ ਆਪਣੀ ਧੀ ਹੈਗੀ ਹੈ, ਮੈਂ ਉਸਨੂੰ ਬਹੁਤ ਪਿਆਰ ਕਰਦਾ, ਮੈਂ ਉਸਨੂੰ ਵਿਦੇਸ਼ ਲਿਜਾਣਾ ਚਾਹੁੰਦਾ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਫਿਰ ਬਾਹਰ ਤੁਸੀਂ ਕਿਉਂ ਗਏ ਸੀ, ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਮੇਰੀ ਔਰਤ ਨਾਲ ਝਗੜਾ ਰਹਿੰਦਾ ਕਿ ਸਾਡੀ ਟਿਊਨਿੰਗ ਮਿਲਦੀ ਨਹੀਂ ਹੈਗੀ, ਉਸਦਾ ਜਿਹੜਾ ਨੇਚਰ ਹੈਗਾ ਕੁਛ ਹੋਰ ਹੈਗਾ, ਤੇ ਲੜਾਈ ਝਗੜਾ ਘਰ 'ਚ ਪਾਈ ਰੱਖਦੀ ਸੀ, ਕਲੇਸ਼ ਘਰੇ ਰਹਿਣ ਲੱਗ ਗਿਆ ਸੀ, ਮੈਂ ਦੁਖੀ ਹੋ ਕੇ ਬਾਹਰ ਚਲਾ ਗਿਆ। ਕਹਿੰਦੇ ਮੇਰੀ ਹਾਲੇ ਵੀ ਹਕੀਕਤ ਇਹ ਹੈਗੀ ਕਿ ਮੈਂ ਸੜਕਾਂ ਦੇ ਉੱਤੇ ਸੋ ਸੋ ਕੇ ਮਤਲਬ ਉੱਥੇ ਕਮਾਈ ਕੀਤੀ ਹੈ, ਟੈਕਸੀਆਂ ਚਲਾਈਆਂ ਨੇ, ਤੇ ਕਹਿੰਦੇ ਮੈਂ ਫਿਰ ਉਹਨਾਂ ਨੂੰ ਪੁੱਛਿਆ ਕਿ ਹੁਣ ਰੋਲਾ ਕੀ ਹੈਗਾ, ਕਹਿੰਦੇ ਰੋਲਾ ਇਹ ਹੈਗਾ ਕਿ ਮੇਰੇ ਪੰਜਾਬ ਦੇ ਵਿੱਚ ਇੱਥੇ 7 ਕਿੱਲੇ ਜ਼ਮੀਨ ਹੈਗੀ ਹੈ, ਮੇਰੀ ਪਤਨੀ ਚਾਹੁੰਦੀ ਹੈ ਕਿ 7 ਦੀ 7 ਕਿੱਲੇ ਮੈਂ ਉਹਨਾਂ ਨੂੰ ਦੇ ਦੇਵਾਂ ਜੇ ਡਿਵੋਰਸ ਦਾ ਕੇਸ ਚੱਲਦਾ। ਬਿਲਕੁਲ। ਤੇ ਪਰ ਉਹ ਕਹਿੰਦੇ ਮੈਂ ਮੇਰੇ ਮਾਂ ਬਾਪ ਉੱਥੇ ਰਹਿੰਦੇ ਨੇ, ਉਹ ਵਿਚਾਰੇ ਰੁਲ ਜਾਣਗੇ ਉੱਥੇ, ਮੈਂ ਵਿਦੇਸ਼ ਵਿੱਚ ਬੈਠਾ, ਤੇ ਇਸ ਮਸਲੇ ਦਾ ਤੁਸੀਂ ਕੀ ਹੱਲ ਦੇਖਦੇ ਹੋ ਕਿ ਜੀ ਇੱਦਾਂ ਦਾ ਕੇਸ ਆਉਂਦਾ ਤੇ ਪ੍ਰੋਪਰਟੀ ਦੇ ਉੱਤੇ ਜ਼ਿਆਦਾ ਹੱਕ ਕਿਹਦਾ ਹੁੰਦਾ ਫਿਰ? ਨਹੀਂ ਭਾਜੀ, ਜ਼ਿਆਦਾ ਜਾਂ ਘੱਟ ਹੱਕ ਦੀ ਗੱਲ ਨਹੀਂ, ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਇਹੋ ਜਿਹੇ ਕੇਸਾਂ 'ਚ ਵੀ ਤੁਸੀਂ ਆਪਣਾ ਕੇਸ ਇੰਡੀਆ 'ਚ ਆਪਣੇ ਰੀਪ੍ਰੈਜ਼ੈਂਟੇਟਿਵ ਇਸ ਕਾਲ ਲਈ ਆਪਾਂ ਫਿਰ। ਜੀ ਜੀ ਬਿਲਕੁਲ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਸਤਿ ਸ਼੍ਰੀ ਅਕਾਲ ਜੀ, ਆਪਾਂ ਵੈਦ ਨਿਰਮਲ ਸਿੰਘ ਜੀ ਬੋਲਦੇ ਹੋ? ਨਹੀਂ ਨਹੀਂ ਜੀ, ਅੱਜ ਆਪਣਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਜੀ, ਸਾਡਾ ਕਾਨੂੰਨੀ ਨੁਕਤੇ ਚੱਲ ਰਿਹਾ ਜੀ, ਕੋਈ ਕਾਨੂੰਨੀ ਰਾਏ ਲੈਣਾ ਚਾਹੁੰਦੇ ਤੁਸੀਂ ਲੈ ਸਕਦੇ ਹੋ ਜੀ। ਕਦੋਂ ਫਿਰ ਮਿਲੂਗਾ ਜੀ? ਮੈਂ ਤੁਹਾਨੂੰ ਜ਼ਰੂਰ ਦੱਸ ਦਾਂਗਾ, ਜਿਸ ਦਿਨ ਆਉਣਗੇ ਪ੍ਰੋਗਰਾਮ ਆਪਣਾ ਚੱਲੂਗਾ ਤੁਹਾਨੂੰ ਮੈਂ ਦੱਸ ਦੂੰਗਾ ਇੱਕ ਦਿਨ ਪਹਿਲਾਂ ਜੀ। ਧੰਨਵਾਦ ਜੀ। ਧੰਨਵਾਦ ਜੀ। ਸੋ ਇਸ ਮਾਮਲੇ ਦੇ ਵਿੱਚ ਜਿਵੇਂ ਉਹ ਬਾਹਰ ਬੈਠੇ ਸੀ, ਮੈਂ ਕੀ ਹੋ ਸਕਦਾ ਕਿ ਮੈਂ ਇਹਦੇ 'ਚ ਪਹਿਲਾਂ ਗੱਲ ਦੱਸਦਾ ਕਿ ਹਰ NRI ਭਰਾ ਭੈਣ ਨੂੰ ਮੈਂ ਇਹ ਰਾਏ ਦੇਣਾ ਚਾਹੁੰਦਾ ਕਿ ਉਹਦੇ ਖਿਲਾਫ ਕੇਸ ਜੇ ਪਿਆ ਜਾਂ ਪੁਲਿਸ 'ਚ ਕੰਪਲੇਂਟ ਪਈ ਹੈ ਉਹਨੂੰ ਇਗਨੋਰ ਨਾ ਕਰੋ ਪਲੀਜ਼। ਆਪਣਾ ਕੋਈ ਵੀ ਨੁਮਾਇੰਦਾ, ਚਾਹੇ ਆਪਣੇ ਵਕੀਲ ਸਾਹਿਬ ਜਾਂ ਆਪਣੇ ਕੋਈ ਵੀ ਬੰਦੇ, ਉਸ ਅਦਾਰੇ 'ਚ ਭੇਜੋ, ਉੱਥੇ ਆਪਣੀ ਰਿਟਨ ਰਿਪ੍ਰੈਜੈਂਟੇਸ਼ਨ ਆਪਣੇ ਵਕੀਲ ਸਾਹਿਬ ਦੀ ਸਲਾਹ ਨਾਲ ਈਮੇਲ ਕਰੋ। 90% NRIs ਦੇ ਕੇਸ ਵਨ ਸਾਈਡਿਡ ਦਰਜ ਹੋ ਜਾਂਦੇ ਆ, 90%। ਔਰ ਜਦੋਂ ਤੁਹਾਨੂੰ ਈਮੇਲ ਆਉਂਦੀ ਉਹਦੇ 'ਤੇ ਰਿਸਪੋਂਡ ਬੈਕ ਜ਼ਰੂਰ ਕਰੋ ਕਿ ਮੈਂ ਤੁਹਾਨੂੰ ਡਿਟੇਲ ਭੇਜ ਰਿਹਾ। ਔਰ ਇੰਡੀਆ ਦਾ ਸਿਸਟਮ ਐਸਾ ਹੈ ਕਿ ਤੁਹਾਡੀ ਉਸ ਪੁਆਇੰਟ 'ਤੇ ਵੇਟ ਕੀਤੀ ਜਾਏਗੀ ਕਿ ਤੁਹਾਡਾ ਰਿਪਲਾਈ ਆਵੇ, ਕੋਈ ਟਾਈਮ ਲਿਮਿਟ ਹੈ, ਇਹ ਨਹੀਂ ਕਿ ਤੁਸੀਂ 5 ਸਾਲਾਂ ਜਵਾਬ ਦੇ ਦਿਓ। ਤੁਹਾਨੂੰ 2 ਦਿਨ 10 ਦਿਨ 15 ਦਿਨ ਮਹੀਨਾ ਟਾਈਮ ਦਿੱਤਾ ਜਾਏਗਾ, ਉਸ ਟਾਈਮ ਪੀਰੀਅਡ ਵਿੱਚ ਆਪਣਾ ਪੱਖ ਰੱਖੋ ਕਿਸੇ ਆਪਣੇ ਵਕੀਲ ਸਾਹਿਬ ਦੀ ਸਲਾਹ ਲੈ ਕੇ ਜਾਂ ਸਿੱਧੇ ਤੌਰ 'ਤੇ ਜੋ ਜੈਨੂਇਨ ਗੱਲ ਹੈ ਉਹ ਸਾਹਮਣੇ ਰੱਖੋ। ਧੱਕਾ ਨਹੀਂ ਹੋਏਗਾ, ਕਿਉਂਕਿ ਇਹ ਨਹੀਂ ਕਿ ਇਕੱਲਾ ਇੱਕ ASI ਜਾਂ ਇੱਕ ਹਵਾਲਦਾਰ ਜਿਹਨੇ ਜੋ ਲਿਖਤਾ ਤੇ ਉਹ ਅੱਗੇ ਤੁਰ ਪਏਗਾ। ਜੇ ਤੁਹਾਡੀ ਪੈਰਵਾਈ ਕਰਨ ਵਾਲਾ ਕੋਈ ਵੀ ਬੰਦਾ ਹੈ ਤਾਂ ਸਾਹਮਣੇ ਵਾਲੇ ਬੰਦੇ ਨੂੰ ਗਲਤ ਕੰਮ ਕਰਨ ਤੋਂ ਡਰ ਲੱਗਦਾ। ਜਦੋਂ ਅਸੀਂ ਆਪਣਾ ਪੱਖ ਹੀ ਨਹੀਂ ਰੱਖਦੇ ਤਾਂ ਜੋ FIR ਦਾ ਮਤਲਬ ਕੀ ਹੈ ਟੈਕਨੀਕਲੀ ਕਹਾਂ, ਤੇ ਫਸਟ ਇਨਫੋਰਮੇਸ਼ਨ ਰਿਪੋਰਟ ਮੀਨਸ ਮੈਂ ਸੜਿਆ ਤਪਿਆ ਘਬਰਾਉਂਦਾ ਫਟਾਫਟ ਥਾਣੇ ਗਿਆ। ਪੁਰਾਣੇ ਜ਼ਮਾਨੇ ਦੀ ਗੱਲ ਦੱਸਦਾ ਜਦੋਂ ਇਹ ਕਾਨੂੰਨ ਬਣਿਆ ਸੀ, ਤੇ ਮੈਂ ਆਪਣੇ ਮੂੰਹ ਤੋਂ ਜੋ ਬੋਲਦਾ ਪਿਆ ਤੇ ਸਾਹਮਣੇ ਬੈਠਾ ਮੁਨਸ਼ੀ ਲਿਖਦਾ ਪਿਆ, ਤੇ ਇਹ ਮੰਨਿਆ ਜਾਂਦਾ ਸੀ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ ਫਸਟ ਹੈਂਡ ਆਈ ਹੈ ਔਰ ਇਹ ਸਹੀ ਹੈ। ਫਿਰ ਪੁਲਿਸ ਉਹਦੇ ਤੇ ਇਨਵੈਸਟੀਗੇਸ਼ਨ ਕਰਕੇ ਸੱਚ ਝੂਠ ਦਾ ਸਾਹਮਣਾ ਕਰਦੀ ਸੀ, ਪਰ ਅੱਜ ਜ਼ਮਾਨਾ ਬਦਲ ਗਿਆ। ਅੱਜ ਤੁਹਾਨੂੰ ਮੌਕਾ ਦਿੱਤਾ ਜਾਂਦਾ, ਤੁਹਾਨੂੰ ਜੇ ਸੰਮਨ ਆਉਂਦਾ, ਤੁਹਾਨੂੰ ਕੋਈ ਇੰਟੀਮੇਸ਼ਨ ਆਉਂਦੀ ਹੈ ਕਿਸੇ ਸੱਜੇ ਖੱਬੇ ਭੈਣ ਭਰਾ ਤੋਂ ਵੀ ਪਤਾ ਲੱਗਦਾ, ਤੇ ਉਹਦੀ ਪੈਰਵਾਈ ਕਰਕੇ ਉਹਦੇ ਬੰਦਾ ਭੇਜ ਕੇ 2-4-5 ਹਜ਼ਾਰ ਖਰਚਾ ਵੀ ਹੁੰਦਾ ਤੇ ਕਰ ਦੋ, ਕਰਕੇ ਆਪਣੇ ਬਾਰੇ ਪੱਖ ਪਤਾ ਕਰਾਓ ਤੇ ਉਹਦੀ ਪੈਰਵਾਈ ਕਰੋ। ਅੱਗੇ ਕੌਣ ਲਈ ਆਪਾਂ ਗੱਲ? ਹੈਲੋ, ਹਾਂਜੀ, ਮੈਂ ਤੁਸੀਂ ਫੋਨ ਕੱਟ ਗਿਆ ਸੀ ਜੀ? ਨਹੀਂ, ਅਸੀਂ ਨਹੀਂ ਕੱਟਿਆ ਜੀ। ਕੌਣ ਬੋਲ ਰਿਹਾ, ਕਿੱਥੋਂ ਬੋਲ ਰਿਹਾ ਜੀ? ਦੇਵੀਗੜ੍ਹ ਵਾਲੇ। ਨਹੀਂ, ਤੁਹਾਡੇ ਨਾਲ ਗੱਲ ਹੋ ਗਈ ਸੀ ਕਿ ਜਦੋਂ ਆਪਣਾ ਪ੍ਰੋਗਰਾਮ ਖਤਮ ਹੋਏਗਾ ਤਾਂ ਤੁਸੀਂ ਕੱਲ੍ਹ ਜਾਂ ਪਰਸੋਂ ਪ੍ਰੋਪਰ ਫੋਨ ਕਰਕੇ ਮੇਰੇ ਕੋਲ ਸਲਾਹ ਲੈ ਲਿਓ ਜੀ, ਮੇਰਾ ਨੰਬਰ ਸਕਰੀਨ ਤੇ ਆਉਂਦਾ ਪਿਆ। ਤੁਸੀਂ ਆਪਣੇ ਵਕੀਲ ਸਾਹਿਬ ਆ ਜੀ? ਹਾਂਜੀ ਹਾਂਜੀ, ਮੈਂ ਸੁਨੀਲ ਮੱਲਨ ਐਡਵੋਕੇਟ, ਮੇਰੀ ਫੋਟੋ ਦੇ ਥੱਲੇ ਮੇਰਾ ਨੰਬਰ ਲਿਖਿਆ, ਤੇ ਆਪਾਂ ਲੰਬੀ ਗੱਲ ਹੈ, 2 ਘੰਟੇ ਕੱਲ ਸਵੇਰੇ ਫੋਨ ਕਰ ਲਿਓ ਮੈਨੂੰ 10-11 ਵਜੇ। ਅੱਛਾ, ਨਹੀਂ, ਕਿੰਨਾ ਖਰਚਾ ਆ ਜਾਏਗਾ ਜੀ? ਭਾਜੀ, ਮੈਂ ਫੋਨ ਤੇ ਕਿੱਦਾਂ ਸਭ ਕੁਝ ਦੱਸ ਦਿਆਂ, ਮੇਰੇ ਨਾਲ ਗੱਲ ਤੇ ਕਰ ਲਓ, ਗੱਲ ਕਰਨੀ ਤੇ ਮੁਫਤ ਹੈ। ਅੱਛਾ ਜੀ, ਹਾਂਜੀ, ਓਕੇ ਜੀ। ਹੈਲੋ ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਅੰਮ੍ਰਿਤਸਰ ਤੋਂ ਜੋਰਾ ਸਿੰਘ ਬੋਲ ਰਿਹਾ ਜੀ। ਅੰਮ੍ਰਿਤਸਰ? ਅੰਮ੍ਰਿਤਸਰ ਤੋਂ ਕੀ ਨਾਮ ਦੱਸਿਆ ਸਰ? ਜੋਰਾ ਸਿੰਘ ਬੋਲ ਰਿਹਾ ਜੀ। ਜੋਰਾ ਜੀ, ਹਾਂਜੀ ਸਰ, ਬੋਲੋ। ਜੀ ਸਰ, ਇੱਕ 19 ਸਾਲ ਦੀ ਤੁਹਾਡੀ ਆ ਰਹੀ ਸੀ ਨਾ, ਜੀ ਸੀ ਮੈਂ ਉਹ। ਹਾਂਜੀ ਹਾਂਜੀ, ਆਪਣਾ ਸਵਾਲ ਰੱਖੋ ਜੀ, ਕੀ ਪੁੱਛਣਾ ਚਾਹੁੰਦੇ ਭਾਜੀ? ਪਿੱਛੇ ਬੱਚੇ ਰੌਲਾ ਪਾਉਂਦੇ ਪਏ, ਕਾਈਂਡਲੀ ਥੋੜਾ ਦੂਰ ਆ ਜਾਓ ਜਾਂ ਬੱਚੇ ਚੁੱਪ ਕਰਾ ਲਓ ਜੀ। ਨਹੀਂ, ਬੱਚੇ ਨਹੀਂ ਹੈਗੇ ਜੀ, ਇਕੱਲਾ ਹੀ ਆ ਜੀ ਇੱਥੇ ਤਾਂ। ਅੱਛਾ, ਆਵਾਜ਼ ਉਦਾਂ ਦੀ ਆ ਰਹੀ ਇਸ ਤਰ੍ਹਾਂ? ਠੀਕ ਹੈ ਜੀ,
ਉਹਦੇ ਵਿੱਚ ਕਿ ਮੇਰੇ ਬੇਬੀ ਨੇ ਕੋਈ ਵੀ 10 ਸਾਲ ਹੋ ਗਿਆ ਉਹਨਾਂ ਦੇ ਨਾ ਮੈਸੇਜ ਦੇ ਪ੍ਰੋਬਲਮ ਸੀ ਜੀ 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 ਉਹਨਾਂ ਨੇ ਵੇਖਣਾ ਨਾ ਤਾਂ ਕੋਈ ਡਿਵੋਰਸ ਦੇ ਰਹੀ ਆ ਲੈ ਰਹਿ ਵੀ ਇਕੱਲੇ ਰਹੀ ਹੋਣਾ ਮੇਰੇ ਤੋਂ ਅਲੱਗ ਰਹਿ ਰਹੇ ਨੇ ਹਾਂਜੀ ਜਿਹੜੀ ਮਾਨਸਿਕ ਪੀੜਾ ਤੁਹਾਨੂੰ ਦੇ ਰਹੇ ਨੇ ਵੱਖਰੇ ਰਹਿ ਕੇ ਜਾਂ ਹੋਰ ਬਾਕੀ ਪਰੇਸ਼ਾਨੀਆਂ ਤੋਂ ਉਹਦੀ ਇੱਕ ਸੀਕੁਐਂਸ ਬਣਾਇਆ ਜਾਏਗਾ ਔਰ ਤਲਾਕ ਦਾ ਕੇਸ ਦਰਜ ਕੀਤਾ ਜਾਏਗਾ ਕੋਰਟ 'ਚ ਫਿਰ ਉੱਥੇ ਆਪਾਂ ਐਵੀਡੈਂਸ ਕਰਾਵਾਂਗੇ ਤੇ ਤੁਹਾਨੂੰ ਕੋਰਟ ਵੱਲੋਂ ਤਲਾਕ ਮਿਲ ਜਾਏਗਾ ਅੰਮ੍ਰਿਤਸਰ ਤੁਸੀਂ ਕਿਹੜੇ ਇਲਾਕੇ 'ਚ ਰਹਿਣ ਵਾਲੇ ਹੋ ਅੰਮ੍ਰਿਤਸਰ ਸਿਟੀ 'ਚ ਅੱਲਾ ਪਿੰਡ ਪੈਂਦਾ ਜੀ ਮੈਂ ਵੀ ਅੰਮ੍ਰਿਤਸਰ ਦਾ ਜੀ ਮੇਰਾ ਪੁਤਲੀ ਘਰ 'ਚ ਆਫਿਸ ਵੀ ਹੈ ਤੇ ਲੋਕਡਾਊਨ ਜਦੋਂ ਇਹ ਖੁੱਲੇਗਾ ਜੂਨ ਦੇ ਮਹੀਨੇ ਤੋਂ ਬਾਅਦ ਕਦੀ ਮੇਰਾ ਨੰਬਰ ਨੋਟ ਕਰ ਲਓ ਮੈਨੂੰ ਜੂਨ ਤੋਂ ਬਾਅਦ ਫੋਨ ਕਰ ਲਿਓ ਆ ਕੇ ਮਿਲ ਲਿਓ ਮੈਂ ਤੁਹਾਨੂੰ ਸਮਾਧਾਨ ਦੱਸ ਦਿਆਂਗਾ ਜੀ ਠੀਕ ਹੈ ਸਰ ਜੀ ਠੀਕ ਹੈ ਮਿਹਰਬਾਨੀ ਜੀ ਠੀਕ ਹੈ ਸਰ ਓਕੇ ਸਰ ਜੀ ਸੁਨੀਲ ਜੀ ਇਹਨਾਂ ਦੇ ਸਵਾਲਾਂ ਦੇ ਵਿੱਚੋਂ ਇੱਕ ਸਵਾਲ ਹੋਰ ਨਿਕਲਦਾ ਜੀ ਜੀ ਕਿ ਕਈ ਔਰਤਾਂ ਨੇ ਜਿਹਨਾਂ ਦੇ ਬੱਚਾ ਨਹੀਂ ਹੁੰਦਾ ਜੀ ਤੇ ਉਹਨਾਂ ਦੇ ਪ੍ਰੋਬਲਮ ਇਹ ਪਤਾ ਨਹੀਂ ਹੁੰਦੀ ਕਿ ਬੰਦੇ ਵਿੱਚ ਹੈਗੀ ਹੈ ਜਾਂ ਔਰਤ ਵਿੱਚ ਹੈਗੀ ਹੈ ਤੇ ਆਮ ਤੌਰ ਤੇ ਔਰਤ ਨੂੰ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ ਪਰ ਜੋ ਕੇਸ ਹੈਗਾ ਕਈ ਵਾਰੀ ਇਸ ਕਰਕੇ ਵੀ ਪਰਿਵਾਰ ਟੁੱਟਣੇ ਸ਼ੁਰੂ ਹੋ ਜਾਂਦੇ ਨੇ ਜੋ ਔਲਾਦ ਨਹੀਂ ਹੁੰਦੀ ਜੀ ਤੇ ਇਸ ਮਾਮਲੇ ਦੇ ਵਿੱਚ ਕੀ ਕਾਨੂੰਨ ਇਹ ਸਲਾਹ ਦਿੰਦਾ ਹੈ ਕਿ ਬੰਦਾ ਜਾਂ ਔਰਤ ਦੂਜਾ ਵਿਆਹ ਕਰਵਾ ਸਕਦੇ ਨੇ ਨਹੀਂ ਸਰ ਸਿਰਫ ਔਲਾਦ ਨਹੀਂ ਹੋ ਰਹੀ ਉਹਦੇ ਕਰਕੇ ਤਲਾਕ ਮਿਲਣਾ ਮੁਸ਼ਕਿਲ ਹੈ ਹਾਂ ਬਾਕੀ ਜੇ ਦੇਖੋ ਜੇ ਔਲਾਦ ਨਹੀਂ ਵੀ ਹੋ ਰਹੀ ਹਸਬੈਂਡ ਵਾਈਫ 'ਚ ਪਿਆਰ ਹੈ ਇਕੁਐਲਿਟੀ ਹੈ ਆਪਸ 'ਚ ਰਾਜੀ ਨੇ ਤੇ ਔਲਾਦ ਇੱਕ ਵੱਖਰਾ ਚੈਪਟਰ ਹੈ ਪਰ ਔਲਾਦ ਕਰਕੇ ਤਲਾਕ ਮਿਲਣਾ ਜਾਂ ਇਹ ਕੁਰੈਲਿਟੀ ਦੀ ਕੋਈ ਐਸੀ ਗਰਾਊਂਡ ਨਹੀਂ ਹੈ ਉਹਦੇ ਵਾਸਤੇ ਅੱਜ ਕੱਲ੍ਹ ਮੈਡੀਕਲ ਵਾਸਤੇ ਬੜੀਆਂ ਅੱਛੀਆਂ ਫੈਸਿਲਿਟੀਜ਼ ਬਣੀਆਂ ਹੋਈਆਂ ਨਹੀਂ ਮੈਂ ਇਹ ਸਵਾਲ ਇਸ ਕਰਕੇ ਪੁੱਛਿਆ ਸੀਗਾ ਕਿਉਂਕਿ ਇੱਕ ਕੇਸ ਪਿੱਛੇ ਬੜਾ ਲੰਮਾ ਸਮਾਂ ਪਹਿਲਾਂ ਆਇਆ ਸੀਗਾ ਕਿ ਬੰਦੇ ਨੇ ਕਿਹਾ ਕਿ ਔਰਤ ਦੇ ਜਵਾਕ ਨਹੀਂ ਹੋ ਰਿਹਾ ਤੇ ਇਸ ਕਰਕੇ ਮੈਂ ਹੋਰ ਵਿਆਹ ਕਰਾਉਣਾ ਚਾਹੁੰਦਾ ਤੇ ਪਰ ਉਸਦੀ ਵਾਈਫ ਇਜਾਜ਼ਤ ਨਹੀਂ ਦੇ ਰਹੀ ਸੀ ਤੇ ਕਾਨੂੰਨ ਇਸ ਮਾਮਲੇ 'ਚ ਕੀ ਕਹਿੰਦਾ ਕਿ ਬੰਦੇ ਨੂੰ ਇਜਾਜ਼ਤ ਮਿਲ ਸਕਦੀ ਹੈ ਜਾਂ ਨਹੀਂ ਸਰ ਬੱਚਾ ਸੈਰੋਗੇਟੀ ਦੇ ਥਰੂ ਲੈਣਾ ਇਜਾਜ਼ਤ ਮਿਲ ਸਕਦੀ ਹੈ ਕੀਪ ਰੱਖ ਕੇ ਲੈਣਾ ਇਜਾਜ਼ਤ ਮਿਲ ਸਕਦੀ ਹੈ ਪਰ ਸ਼ਾਦੀ ਨੂੰ ਤੋੜਨ ਵਾਸਤੇ ਇਸ ਗਰਾਊਂਡ ਤੇ ਇਜਾਜ਼ਤ ਮਿਲਣੀ ਅਸੰਭਵ ਜੀ ਗੱਲ ਹੈ ਤੇ ਬੱਚਾ ਤੁਸੀਂ ਲੈਣਾ ਹੋਵੇ ਤੇ ਟੈਸਟ ਟਿਊਬ ਬੇਬੀ ਦਾ ਜ਼ਮਾਨਾ ਹੈ ਬੱਚਾ ਮਤਲਬ ਤੁਹਾਨੂੰ ਮਿਲ ਸਕਦਾ ਤੁਹਾਡੇ ਸੀਮਨਸ ਤੋਂ ਮਿਲ ਜਾਏਗਾ ਔਰ ਉਹਦੇ ਵਾਸਤੇ ਜਿਹੜੀ ਵੀ ਮਤਲਬ ਕੋਖ ਹੈ ਉਹ ਆਰਟੀਫਿਸ਼ੀਅਲ ਵੀ ਹੋ ਸਕਦੀ ਹੈ ਤੇ ਐਕਚੁਅਲ ਵੀ ਹੋ ਸਕਦੀ ਹੈ ਉਹਦੇ ਵਾਸਤੇ ਲਾਅ ਬਣਿਆ ਹੋਇਆ ਉਹ ਤੁਸੀਂ ਕਰ ਸਕਦੇ ਹੋ ਬੱਚਾ ਅਡੋਪਟ ਕਰਨਾ ਚਾਹੋ ਕਰ ਸਕਦੇ ਹੋ ਆਪਣਾ ਹੀ ਲੈਣਾ ਤੇ ਉਸ ਤਰੀਕੇ ਵੀ ਬਣੇ ਨੇ ਔਰ ਇਹੋ ਜਿਹੇ ਸਰ ਮੈਂ ਕਈ ਪਰਿਵਾਰ ਵੀ ਦੇਖੇ ਨੇ ਜੀ ਜੀ ਕਿ ਆਪਣੇ ਹੀ ਘਰ 'ਚ ਮੰਨ ਲਓ ਕੋਈ ਭਾਬੀ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਜਿਵੇਂ ਪਰਿਵਾਰ 'ਚ ਜਿਹੜੀ ਵੀ ਲੇਡੀ ਆਈ ਹੋਈ ਹੈ ਉਹ ਮੈਡੀਕਲ ਪ੍ਰੋਸੈਸ ਦੇ ਜ਼ਰੀਏ ਆਪਣੇ ਸੀਮਨਸ ਉਸ ਲੇਡੀ ਦੇ ਅੰਦਰ ਇਮਪਲਾਂਟ ਕਰਾ ਦਿੰਦੇ ਨੇ ਉਹ ਲੇਡੀ ਉਹਨਾਂ ਦੇ ਬੱਚੇ ਨੂੰ ਜਨਮ ਦੇ ਦਿੰਦੀ ਹੈ ਤੇ ਉਹ ਜਿਹੜੇ ਅਸਲੀ ਮਾਂ ਪਿਓ ਨੇ ਉਹਨੂੰ ਅਡੋਪਟ ਕਰ ਲੈਂਦੇ ਨੇ ਸੋ ਇਹ ਤੁਹਾਡੀ ਪਰਸਨਲ ਐਡਜਸਟਮੈਂਟ ਹੈ ਆਪਣੇ ਪਰਿਵਾਰ 'ਚ ਗੱਲ ਕਰ ਲਓ ਇਸ ਮਸਲਾ ਦਾ ਹੱਲ ਕਰ ਸਕਦੇ ਹਾਂ ਪਰ ਕਾਨੂੰਨ ਵਿੱਚ ਐਸੀ ਕੋਈ ਪ੍ਰੋਵੀਜ਼ਨ ਨਹੀਂ ਹੈ ਕਿ ਸਿਰਫ ਬੱਚਾ ਨਹੀਂ ਹੋ ਰਿਹਾ ਤੇ ਆਪਾਂ ਉਹਨੂੰ ਤਲਾਕ ਦੇ ਕੇ ਤੇ ਨਵੀਂ ਲੇਡੀ ਲੈ ਆਈਏ ਜਾਂ ਕੁਝ ਕਰੀਏ ਉਹਦੇ ਵਾਸਤੇ ਇੱਕ ਕ੍ਰੂਐਲਿਟੀ ਇੱਕ ਗਰਾਊਂਡ ਜ਼ਰੂਰ ਹੈ ਵੀ ਜੇ ਉਹ ਤੁਹਾਡੀ ਵਾਈਫ ਤੁਹਾਡੇ ਨਾਲ ਕੋਆਪਰੇਟ ਨਹੀਂ ਕਰ ਰਹੀ ਤੁਹਾਨੂੰ ਤੰਗ ਕਰ ਰਹੀ ਹੈ ਉਹ ਕਈ ਸਾਰੇ ਪੁਆਇੰਟਸ ਨੇ ਜਿਹਦੇ ਤੇ ਉਹ ਪ੍ਰੋਬਲਮ ਆਉਂਦੀ ਹੈ ਉਹਦਾ ਸੋਲੂਸ਼ਨ ਹੋ ਸਕਦਾ ਜੀ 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 ਸੋ ਇੱਕ ਜਿਹੜੀ ਤੁਹਾਡੀ ਰਾਏ ਸੀ ਬੜੀ ਵਧੀਆ ਲੱਗੀ ਮੈਨੂੰ ਇਹ ਜਿਹੜੀ ਤੁਸੀਂ ਐਪ ਬਣਾਉਣ ਦੀ ਗੱਲ ਕਹੀ ਹੈ ਕਿ ਜਿਹੜੇ ਵੀ ਵਿਦੇਸ਼ੀ ਲਾੜੇ ਜਾਂ ਲਾੜੀਆਂ ਹੁੰਦੀਆਂ ਨੇ ਵਿਆਹ ਕਰਵਾਉਣ ਲਈ ਜੇ ਇੱਕ ਐਪ ਬਣਾ ਦਿੱਤੀ ਜਾਵੇ ਉਸ 'ਤੇ ਰਜਿਸਟ੍ਰੇਸ਼ਨ ਲਾਜ਼ਮੀ ਹੋ ਜੇ ਬਿਲਕੁਲ ਜੀ ਕਿ ਆਪਣੇ ਆਪ ਵੀ ਸਾਰਾ ਜਿਹੜਾ ਭੇਤ ਹੈਗਾ ਉਹ ਸਰਕਾਰ ਦੇ ਕੋਲ ਆ ਜਾਏਗਾ ਐਪ ਦੇ ਜ਼ਰੀਏ ਕਿ ਆਹ ਬੰਦਾ ਆਇਆ ਇਸਨੇ ਇੱਥੇ ਆ ਕੇ ਵਿਆਹ ਵੀ ਕਰਵਾ ਲਿਆ ਅਤੇ ਵਿਆਹ ਤੋਂ ਬਾਅਦ ਵੀ ਉੱਥੇ ਰਜਿਸਟ੍ਰੇਸ਼ਨ ਹੋਈ ਹੈ ਇਹਦੀ ਅਤੇ ਕਾਫੀ ਮਸਲੇ ਹੱਲ ਹੋ ਸਕਦੇ ਨੇ ਜੇ ਐਪ ਬਣ ਜਾਵੇ ਸਰ ਮੇਰੀ ਅਮਨ ਜੀ ਬੜੇ ਧਿਆਨ ਨਾਲ ਗੱਲ ਸੋਚੋ ਜੀ ਜੀ ਅਸੀਂ ਕਿਊਰੇਟਿਵ ਮੈਥਡ ਦੇ ਚੱਲ ਰਹੇ ਹਾਂ ਕਿ ਪਰੇਸ਼ਾਨੀ ਆ ਗਈ ਅਤੇ ਆਪਾਂ ਤਾਮ ਜਾਮ ਆਪਣਾ ਸਾਰਾ ਉਸ ਗੱਲ 'ਤੇ ਲਾ ਤਾ ਯਾਨੀ ਕਿ 2-4-5 ਪੁਲਿਸ ਵਾਲੇ ਇਨਵੋਲਵ ਹੋ ਗਏ DSP ਕੋਲ ਵੀ ਫਾਈਲ ਜਾਣੀ ਹੈ SP ਕੋਲ ਜਾਣੀ ਹੈ ਫਿਰ DA ਲੀਗਲ ਸਰ ਕੋਲ ਜਾਣੀ ਹੈ ਫਿਰ ਕੋਰਟ 'ਚ ਜਾਣੀ ਹੈ ਦੇਖੋ ਕਿੱਡਾ ਵੱਡਾ ਪ੍ਰੋਸੈਸ ਆਪਾਂ ਖਰਾਬ ਕੀਤਾ ਟੈਕਨੀਕਲੀ ਸਰਕਾਰ ਦੇ ਜਾਂ ਸਾਡੀ ਜਨਤਾ ਦੇ ਲੱਖਾਂ ਰੁਪਏ ਬਰਬਾਦ ਹੋ ਗਏ ਸਹੀ ਗੱਲ ਹੈ ਕਿਉਂ ਨਾ ਇੱਕ ਛੋਟੀ ਜਿਹੀ ਐਪ ਪਹਿਲਾਂ ਬਣ ਜੇ ਪ੍ਰੀਵੈਂਟਿਵ ਮੈਥਡ ਸ਼ੁਰੂ ਹੋ ਜੇ ਉਹਦੇ 'ਤੇ ਬੰਦੇ ਨੇ ਜੇ ਗਲਤ ਮੈਸੇਜ ਪਾਇਆ ਹੋਵੇ ਉਧਰਲੀ ਸਰਕਾਰ ਜਾਂ ਇੱਧਰਲੀ ਸਰਕਾਰ ਬੰਦਾ ਠੋਕ ਦੇਗੀ ਆ ਜਾ ਪੁੱਤ ਤੇ ਕਿੰਨਾ ਵੱਡਾ ਚੈਨਲ ਬਚੇਗਾ ਪਹਿਲਾਂ ਤੇ ਬੰਦਾ ਹੀ ਨਹੀਂ ਲੱਭਦਾ ਕਿੰਨੀ ਦੇਰ ਸਹੀ ਗੱਲ ਹੈ ਜੀ ਆਪਾਂ ਕਾਲ ਆਈ ਕਿ ਲੈ ਲਈਏ ਬਿਲਕੁਲ ਜੀ ਹੈਲੋ ਹੈਲੋ ਜੀ ਸਤਿ ਸ਼੍ਰੀ ਅਕਾਲ ਜੀ ਅਮਨ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ
ਹਾਂਜੀ ਸਰ ਪੁੱਛਣਾ ਇਹਨੂੰ ਭਈ ਹਾਂਜੀ ਹਾਂਜੀ ਦੱਸੋ ਇਹ ਵੇ ਜਾਈਏ ਜੇ ਸਾਡੀ ਪ੍ਰੋਪਰਟੀ ਹਾਂਜੀ ਭਾਜੀ ਇੰਡੀਆ ਸਾਡੀ ਪ੍ਰੋਪਰਟੀ ਅਸੀਂ ਉੱਥੇ ਜਾ ਕੇ ਲਿਖਾ ਲੈਣੀ ਚਾਹੀਦੀ ਸੀ ਸਾਥੋਂ ਜਿਹਨੂੰ ਠੇਕੇ ਦੇ ਦਿੱਤੀ ਉਹ ਦੋ ਬਿਲਕੁਲ ਜੀ ਆਪਣੀ ਕਾਨੂੰਨੀ ਪੱਖ ਰੱਖ ਕੇ ਆਪਣੇ ਪੱਕੇ ਕਾਗਜ਼ ਬਣਾ ਕੇ ਰੱਖਣੀ ਚਾਹੀਦੀ ਹੈ ਮੇਰੀ ਇੱਕ ਸਾਰੇ ਐਨਆਰਆਈ ਭੈਣ ਭਰਾਵਾਂ ਨੂੰ ਇੱਕ ਦਰਖਾਸਤ ਹੈ ਕਿ ਆਪਣੇ ਭਾਵੇਂ ਸਕੇ ਭੈਣ ਭਰਾ ਨੂੰ ਤੁਸੀਂ ਪ੍ਰੋਪਰਟੀ ਵਰਤਣ ਨੂੰ ਦਿੱਤੀ ਉਹਨੂੰ ਲਾਇਸੈਂਸੀ ਬਣਾਇਆ ਚਾਹੇ ਕਿਸੇ ਨੂੰ ਠੇਕੇ ਦੇ ਦਿੱਤੀ ਹੈ ਚਾਹੇ ਕਿਰਾਏ ਤੇ ਦਿੱਤੀ ਹੈ ਜਾਂ ਕਿਸੇ ਵੀ ਮੋੜ 'ਚ ਦਿੱਤੀ ਹੈ ਉਹਦੇ ਨਾਲ ਕਾਨੂੰਨੀ ਵਕੀਲ ਰੱਖ ਕੇ ਲਿਖਤ ਜ਼ਰੂਰ ਕਰੋ ਕਿਉਂਕਿ ਬਾਅਦ 'ਚੋਂ ਨੀਤਾਂ ਖਰਾਬ ਹੋ ਜਾਂਦੀਆਂ ਲੜਾਈਆਂ ਚੱਲ ਰਹੀਆਂ ਲੱਖਾਂ ਲੜਾਈਆਂ ਜਿਹੜੇ ਮੇਰੇ ਐਨਆਰਆਈ ਭੈਣ ਭਰਾ ਨੇ ਉਹਨਾਂ ਦੀਆਂ ਚੱਲ ਰਹੀਆਂ ਜੇ ਤੁਹਾਡੇ ਬਾਪ ਪਿਤਾ ਜੀ ਦਾਦਾ ਜੀ ਸੁਣੋ ਸੁਣੋ ਮੇਰੀ ਗੱਲ ਪਹਿਲਾਂ ਜੇ ਤੁਹਾਡੇ ਪਿਤਾ ਹਾਂਜੀ ਵਕੀਲ ਨੂੰ ਨਾਲ ਲਈਏ ਜਾਂ ਕਰਨੀ ਹੋਵੇ ਬਿਲਕੁਲ ਜੀ ਵਕੀਲ ਸਾਹਿਬ ਤੋਂ ਬਿਨਾਂ ਕਦੀ ਨਾ ਕਰੋ ਕਿਉਂਕਿ ਬਾਅਦ ਚੋਂ ਕਹਿੰਦੇ ਹੱਥ ਦੀਆਂ ਲਾਈਆਂ ਗੰਢਾਂ ਦੰਦਾਂ ਨਾਲ ਖੋਲੀਆਂ ਪੈਂਦੀਆਂ ਤੁਸੀਂ ਭੋਲੇ ਭਾ ਜਾਂ ਇਮੋਸ਼ਨਲ ਹੋ ਕੇ ਕੋਈ ਗਲਤ ਗੱਲ ਲਿਖ ਸਕਦੇ ਹੋ ਵਕੀਲ ਸਾਹਿਬ ਇਹ ਕੰਮ ਨਹੀਂ ਹੋਣ ਦੇਣਗੇ ਤੇ ਆਪਣੇ ਜੇ ਪਿਤਾ ਜੀ ਜਿੰਦਾ ਹੈ ਤੇ ਆਪਣੇ ਉਹਨਾਂ ਦੇ ਜਿੰਦਾ ਰਹਿੰਦਿਆਂ ਆਪਣੀ ਪ੍ਰੋਪਰਟੀ ਦੀ ਵੰਡ ਜਾਂ ਉਹਨਾਂ ਦੀ ਵਸੀਅਤ ਲਿਖਾਓ ਸਾਰਾ ਕੰਮ ਕਰੋ ਮੈਂ ਇਹ ਸਭ ਨੂੰ ਰਾਏ ਦਿੰਦਾ ਸ਼ਰਮ ਕੀਤੇ ਬਿਨਾਂ ਹਾਂਜੀ ਉਸ ਤੋਂ ਪਹਿਲਾਂ ਇੱਕ ਵਾਰੀ ਵੇਰੀਫਾਈ ਕਰਾ ਲਓ ਕਿ ਜਿਹੜਾ ਇੰਡੀਆ ਭੈਣ ਭਰਾ ਰਹਿੰਦਾ ਕਿਤੇ ਉਹਨੇ ਉਸ ਤੋਂ ਬਾਅਦ ਨਵੀਂ ਵਸੀਅਤ ਨਹੀਂ ਕਰਾ ਲਈ ਬੜਾ ਕੁਝ ਫਰੌਡ ਚੱਲਦਾ ਤੇ ਇਹੋ ਜਿਹੀਆਂ ਗੱਲਾਂ ਕਰਨ ਲੱਗਿਆਂ ਆਪਸ 'ਚ ਸ਼ਰਮ ਨਾ ਕਰੋ ਹਰ ਵੇਲੇ ਥਾਣੇ ਕਚਹਿਰੀਆਂ ਦੇ ਜੇਬਾਂ ਨਾ ਭਰੋ ਆਪ ਖੱਜਲ ਨਾ ਹੋਵੋ ਮਿਹਨਤ ਕਰੋ ਵਧੀਆ ਪਾਸੇ ਚੱਲੋ ਜੀ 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 ਧੰਨਵਾਦ ਜੀ ਤੁਹਾਡਾ ਗੱਲ ਕਰਨੀ ਜੀ ਸੋ ਬਿਲਕੁਲ ਹੋਰ ਵੀ ਕਿਸੇ ਐਨਾਲਾਈਜ਼ ਦਾ ਕੋਈ ਵੀ ਕੁਸ਼ਚਨ ਹੋਵੇ ਜਾਂ ਸਾਡੇ ਦੇਸ਼ ਵਿਦੇਸ਼ ਦੇ ਵਿੱਚੋਂ ਜਿਹੜੇ ਦਰਸ਼ਕ ਦੇਖ ਰਹੇ ਨੇ ਕਿਸੇ ਤਰ੍ਹਾਂ ਦਾ ਵੀ ਕੋਈ ਮਸਲਾ ਹੋਵੇ ਕੇਸ ਹੋਵੇ ਤਾਂ ਤੁਸੀਂ ਉਸਦੀ ਕਾਨੂੰਨੀ ਸਲਾਹ ਲੈ ਸਕਦੇ ਹੋ ਸਮਾਂ ਵੀ ਸਾਡੇ ਕੋਲ ਘੱਟ ਰਹਿੰਦਾ ਜਾਂਦਾ ਸੋ ਇਸ ਮਾਮਲੇ ਵਿੱਚ ਆਪਣੀ ਗੱਲ ਚੱਲ ਰਹੀ ਸੀ ਅਮਨ ਜੀ ਐਪ ਦੇ ਉੱਪਰ ਹਾਂਜੀ ਹਾਂਜੀ ਜੇ ਦੇਖੋ ਐਪ ਪਹਿਲਾਂ ਬਣ ਜਾਏਗੀ ਔਰ ਉਹਦੇ 'ਤੇ ਮੈਂਡੇਟਰੀ ਹੋ ਜਾਵੇ ਕਿ ਇਸ ਬੰਦੇ ਨੂੰ ਆਪਣੀ ਐਪ ਦੇ ਵਿੱਚ ਜਿਹੜੇ ਵੀ ਲੀਗਲ ਜਿੰਨੇ ਵੀ ਉਹਦੇ 'ਚ ਸਟਾਰ ਮਾਰਕ ਹੋਣਗੇ ਉਹ ਸਾਰੇ ਭਰਨੇ ਪੈਣੇ ਆ ਤੇ ਜਦੋਂ ਡਾਟਾ ਬਿਲਕੁਲ ਐਕੂਰੇਟ ਹੋ ਜਾਏਗਾ ਤੇ ਜਿਹੜੀ ਪ੍ਰੋਬੇਬਿਲਟੀ ਆਫ ਫਰੌਡ ਹੈ ਰਿਸਕ ਹੈ ਉਹ ਕਾਫੀ ਹੱਦ ਤੱਕ ਘੱਟ ਜਾਏਗਾ ਕਿ ਸੁਨੀਲ ਮੱਲਣ ਨਾਲ ਕਿਸੇ ਨੇ ਵਿਆਹ ਕਰਾਉਣਾ ਮੇਰੇ ਪਾਸਪੋਰਟ ਦੇ ਉੱਤੇ ਸੇਮ ਡਿਟੇਲ ਹੈ ਪਾਸਪੋਰਟ ਤੋਂ ਮੇਰਾ ਨਾਂ ਭਰੋ ਤੇ ਮੇਰੀ ਡਿਟੇਲ ਸਾਹਮਣੇ ਆ ਜਾਏ ਮੇਰਾ ਡੇਟ ਆਫ ਬਰਥ ਭਰੋ ਮੇਰਾ ਪੈਨ ਨੰਬਰ ਭਰੋ ਜਾਂ ਪਾਸਪੋਰਟ ਨੰਬਰ ਭਰੋ ਜੀ ਜੀ ਤੇ ਮੇਰੀ ਡਿਟੇਲ ਸਾਹਮਣੇ ਆ ਜਾਏਗੀ ਇੰਡੀਆ 'ਚ ਜਿਸ ਕੁੜੀ ਨੇ ਮੇਰੇ ਨਾਲ ਵਿਆਹ ਕਰਾਉਣਾ ਉਹ ਆਪਣੀ ਡਿਟੇਲ ਭਰੇਗੀ ਤੇ ਉਹਦੀ ਵੀ ਡਿਟੇਲ ਸਾਹਮਣੇ ਆ ਜਾਏਗੀ ਕਿ ਉਹਨੇ ਕੀ ਕੀਤਾ ਜੇ ਉਹ ਗਲਤ ਸੂਚਨਾ ਦੇਗੀ ਉਸ ਐਪ ਨੂੰ ਕੋਰਟਸ ਦੇ ਨਾਲ ਜੋੜ ਦਿਓ ਜੇ ਮੇਰੇ ਨਾਮ ਵੱਲੋਂ ਕੋਈ ਉੱਥੇ ਕੋਈ ਵੀ ਮੁਕੱਦਮਾ ਚੱਲ ਰਿਹਾ ਮੇਰੇ ਖਿਲਾਫ਼ ਜਾਂ ਮੇਰੇ ਵੱਲੋਂ ਜੀ ਜੀ ਉਹ ਚੀਜ਼ ਸਾਹਮਣੇ ਆਏਗੀ ਆਫਟਰਆਲ ਅਸੀਂ ਰਿਸ਼ਤਾ ਜੋੜਨਾ ਦੂਰ ਤੱਕ ਜਾਣਾ ਤੇ ਉਹ ਗੱਲਾਂ ਸਾਹਮਣੇ ਆ ਜਾਣਗੀਆਂ ਮੇਰੇ ਹਿਸਾਬ ਨਾਲ ਕਈ ਫਰੌਡ ਕਈ ਦਿੱਕਤਾਂ ਬਚਣਗੀਆਂ ਤੇ ਜਿਹੜਾ ਪੈਸਾ ਅਸੀਂ ਬਾਅਦ ਚੋਂ ਧੱਕੇ ਖਾਣ ਲਈ ਲਾ ਰਹੇ ਹਾਂ ਚਾਹੇ ਸਾਡੀ ਸਰਕਾਰ ਲਾ ਰਹੀ ਹੈ ਚਾਹੇ ਪਬਲਿਕ ਲਾ ਰਹੀ ਹੈ ਜੀ ਜੀ ਉਹ ਪੈਸਾ ਆਪਣੀ ਪ੍ਰੋਡਕਟਿਵਿਟੀ ਵੱਲ ਲਾਈਏ ਤੇ ਆਪਣਾ ਧਿਆਨ ਕੰਮ ਵੱਲ ਜ਼ਿਆਦਾ ਦੇਈਏ ਜੀ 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 ਸੋ ਪੰਜਾਬ ਦੇ ਵਿੱਚ ਕਾਫੀ ਠੱਗੀਆਂ ਵੱਜ ਰਹੇ ਨੇ ਜਿਹੜੇ ਏਜੰਟ ਨੇ ਉਹ ਵਿਦੇਸ਼ ਭੇਜਣ ਦੇ ਨਾਂ ਉੱਤੇ ਠੱਗੀਆਂ ਮਾਰਦੇ ਨੇ ਜੀ ਲੋਕਾਂ ਦੇ ਨਾਲ ਕਿਸੇ ਕੋਲੋਂ 10,000 15,000 50,000 10 ਲੱਖ ਦੀ ਗੱਲ ਕਰੋ ਸਰ ਉਹੀ ਗੱਲ ਕਰ ਰਿਹਾ ਉੱਪਰ ਆ ਰਿਹਾ ਸੀਗਾ ਮੈਂ ਕਿਸੇ ਕੋਲ 50 ਲੱਖ ਤੇ 10 ਲੱਖ ਰੁਪਏ ਲਿਆ ਜਾ ਰਿਹਾ ਆਮ ਤੌਰ 'ਤੇ ਜਿਹੜੀ ਨੋਰਮਲ ਜਿਹੜੀ ਹਰ ਰੋਜ਼ ਠੱਗੀ ਵੱਜਦੀ ਹੈ ਉਹ ਇਹ ਵੱਜਦੀ ਹੈ ਕਿ ਬਾਹਰ ਨੌਜਵਾਨਾਂ ਨੂੰ ਕਹਿ ਦਿੱਤਾ ਜਾਂਦਾ ਜਿਹੜੇ ਪਲੱਸ ਟੂ ਕਰਕੇ ਜਾਂਦੇ ਨੇ 10ਵੀਂ ਕਰਕੇ ਜਾਂਦੇ ਨੇ ਉਹਨਾਂ ਨੂੰ ਚਾਹ ਹੁੰਦਾ ਕਿ ਮੈਂ ਵਿਦੇਸ਼ ਜਾਣਾ ਉਹ ਏਜੰਟਾਂ ਦੇ ਕੋਲ ਜਾ ਕੇ ਬੈਠ ਜਾਂਦੇ ਨੇ ਉੱਥੇ ਉਹ ਕਹਿੰਦੇ ਨੇ ਤੁਹਾਨੂੰ ਅਸੀਂ ਫਲ ਫਰੂਟ ਤੋੜਨ ਬਾਹਰ ਭੇਜ ਦਿਆਂਗੇ ਅਤੇ ਉੱਥੇ 10,000 ਰੁਪਏ ਵੀ 15,000 ਰੁਪਏ ਉਹਨਾਂ ਦੀ ਫੀਸ ਰੱਖ ਲਈ ਜਾਂਦੀ ਹੈ ਫਿਰ ਉਹਨਾਂ ਨੂੰ ਕਹਿੰਦੇ ਤੁਹਾਨੂੰ ਇੱਕ ਕਾਲ ਹੋਊਗਾ ਜੇ ਕਾਲ ਵਿੱਚ ਤੁਸੀਂ ਟੈਸਟ 'ਚ ਪਾਸ ਹੋ ਗਏ ਤਾਂ ਉਸ ਤੋਂ ਬਾਅਦ ਤੁਹਾਨੂੰ ਅਗਲੇ ਅਸੀਂ ਫੀਸ ਦੱਸਾਂਗੇ ਅਤੇ ਬਹੁਤ ਸਾਰੇ ਨੌਜਵਾਨਾਂ ਨੂੰ ਕਾਲ ਆਉਂਦੀ ਵੀ ਹੈ ਅਤੇ ਉਹਨਾਂ ਦਾ ਦੱਸਿਆ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਉਹ ਕਹਿੰਦੇ ਸਾਨੂੰ ਫੋਨ ਆਉਂਦਾ ਵੀ ਹੈ ਪਰ ਫੋਨ 'ਤੇ ਕਹਿੰਦੇ ਨੇ ਤੁਸੀਂ ਟੈਸਟ ਵਿੱਚ ਪਾਸ ਨਹੀਂ ਹੋਏ ਅਤੇ ਇਸ ਕਰਕੇ ਉਹਨਾਂ ਨੂੰ ਲੱਗਦਾ ਕਿ ਫੋਨ ਤਾਂ ਸਾਨੂੰ ਆਇਆ ਸੀ ਪਰ ਉਹ ਅਸੀਂ ਹੀ ਪਾਸ ਨਹੀਂ ਹੋਏ ਮਤਲਬ ਕਿ ਇੱਕ ਤਾਂ ਪੈਸਾ ਦਿੰਦੇ ਨੇ ਅਤੇ ਉਲਟਾ ਉਹਨਾਂ ਨੂੰ ਲੱਗਦਾ ਕਿ ਸਾਡੀ ਹੀ ਗਲਤੀ ਹੈ ਸੋ ਇਸ ਤਰ੍ਹਾਂ ਬਹੁਤ ਵੱਡੇ ਪੱਧਰ 'ਤੇ ਠੱਗੀਆਂ ਵੱਜ ਰਹੀਆਂ ਨੇ ਕਿਸ ਤਰ੍ਹਾਂ ਦੀ ਚੌਕਸੀ ਦੀ ਲੋੜ ਹੈਗੀ ਹੈ ਨੌਜਵਾਨਾਂ ਨੂੰ ਕਿਹੜੀ ਕਿਹੜੀ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿਸੇ ਵੀ ਏਜੰਟ ਨੂੰ ਪੈਸਾ ਫੜਾਉਣ ਲਈ ਮੈਂ ਦੋ ਕੈਟਾਗਰੀ ਦੇ ਏਜੰਟ ਹੈ ਇੰਡੀਆ 'ਚ ਜੀ ਜੀ ਇੱਕ ਏਜੰਟ ਹੈ ਜਿਹੜੇ ਸਟੱਡੀ ਵੀਜ਼ੇ ਦੀ ਕੰਸਲਟੈਂਸੀ ਦੇ ਸਕਦੇ ਆ ਠੀਕ ਹੈ ਜੀ ਉਹਦੇ ਵਾਸਤੇ ਪੰਜਾਬ ਟਰੈਵਲਰ ਐਕਟ ਬਣਿਆ ਸਾਡਾ ਉਹਦੇ ਵਿੱਚ ਜਿਹੜਾ ਵੀ ਬੰਦਾ ਇਮੀਗ੍ਰੇਸ਼ਨ ਦੇ ਸਟੂਡੈਂਟ ਵੀਜ਼ੇ 'ਤੇ ਵਿਜ਼ਟਰ ਵੀਜ਼ੇ 'ਤੇ ਕੋਈ ਸਲਾਹ ਦੇਣਾ ਚਾਹੁੰਦਾ ਉਹ ਆਪਣੇ ਆਪ ਨੂੰ ਉੱਥੋਂ ਦੇ ਡਿਸਟ੍ਰਿਕਟ ਡੀ ਸੀ ਔਫਿਸ 'ਚ ਰਜਿਸਟਰ ਕਰੇਗਾ ਪੁਲਿਸ ਵੈਰੀਫਿਕੇਸ਼ਨ ਕਰਾਏਗਾ ਦਫ਼ਤਰ ਖੋਲ੍ਹੇਗਾ
ਤੇ ਉਹ ਐਜ਼ ਅ ਕੰਸਲਟੈਂਟ ਕੰਮ ਕਰ ਸਕਦਾ, ਤੁਹਾਡਾ ਵੀਜ਼ਾ ਨਹੀਂ ਅਪਲਾਈ ਕਰੇਗਾ, ਤੁਹਾਨੂੰ ਸਿਰਫ ਸਲਾਹ ਦੇ ਸਕਦਾ ਜੀ ਜੀ। ਇਹ ਹੋ ਗਿਆ ਇੱਕ ਪਾਰਟ। ਦੂਸਰਾ ਪਾਰਟ ਹੈ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ ਲੇਬਰ ਬਾਹਰ ਭੇਜਣ ਦਾ ਲਾਇਸੈਂਸ ਮਿਲਦਾ ਹੈ, ਜਿਹਨੂੰ ਆਪਾਂ ਇਮੀਗ੍ਰੇਸ਼ਨ ਐਕਟ ਕਹਿੰਦੇ ਹਾਂ। ਉਹ ਇਮੀਗ੍ਰੇਸ਼ਨ ਐਕਟ ਮੁਤਾਬਕ ਉਹਨੂੰ ਲਾਇਸੈਂਸ ਮਿਲਦਾ ਮਿਨਿਸਟਰੀ ਆਫ ਹੋਮ ਅਫੇਅਰਸ ਤੋਂ, ਔਰ ਉਹਦੇ ਵਿੱਚ ਕੋਈ ਕ੍ਰਾਈਟੀਰੀਆ ਵੀ ਕਿੰਨੇ ਬੰਦੇ ਬਾਹਰ ਭੇਜ ਸਕਦਾ, ਆਥੋਰਾਈਜ਼ਡ ਲਾਇਸੈਂਸ ਏਜੰਟ ਹੈ। ਸੋ ਸਭ ਤੋਂ ਪਹਿਲਾਂ ਮੇਰੀ ਰਾਏ ਹੈ, ਜਿਹੜਾ ਵੀ ਭੈਣ ਭਰਾ ਜਿੱਥੇ ਵੀ ਜਾ ਕੇ ਏਜੰਟ ਨੂੰ, ਮੈਂ ਏਜੰਟ ਸ਼ਬਦ ਨਹੀਂ ਵਰਤਦਾ, ਏਜੰਟ ਕਿ ਮੈਂ ਏਜੰਟ ਕੋਲ ਜਾਣਾ, ਉਹ ਏਜੰਟ ਨੂੰ ਪੈਸੇ ਦਿੰਦਾ, ਉਸ ਏਜੰਟ ਦਾ ਕਵੇ ਜੀ ਭਾਅ ਜੀ ਆਪਣਾ ਲਾਇਸੈਂਸ ਚੈੱਕ ਕਰਾ ਦਿਓ, ਜੇ ਉਹ ਲਾਇਸੈਂਸ ਨਹੀਂ ਵਿਖਾਉਂਦਾ ਤਾਂ ਲਾਗੇ ਦੇ ਥਾਣੇ 'ਚ ਪਹਿਲਾਂ ਜਾਓ ਕਿ ਭਾਅ ਜੀ ਇਹ ਬੰਦਾ ਕਹਿੰਦਾ ਮੈਂ ਬਾਹਰ ਭੇਜ ਦੂੰਗਾ, ਕਿਆ ਇਹ ਬੰਦਾ ਅਪਰੂਵਡ ਹੈ, ਥਾਣੇ 'ਚ ਵੀ ਉਹਦੀ ਲਿਸਟ ਹੋਏਗੀ, ਹਰ ਥਾਣੇ 'ਚ ਉਹਦੀ ਲਿਸਟ ਹੋਏਗੀ ਵੀ ਪੰਜਾਬ 'ਚ ਮੰਨ ਲਓ ਨਵਾਂ ਸ਼ਹਿਰ ਹੈ ਤਾਂ ਨਵਾਂ ਸ਼ਹਿਰ 'ਚ ਕਿੰਨੇ ਅਪਰੂਵਡ ਏਜੰਟ ਹੈ। ਤੀਸਰੇ ਜਿਹੜੇ ਟਿਕਟਾਂ ਬਣਾਉਂਦੇ ਨੇ, ਟਿਕਟਾਂ ਬਣਾਉਣ ਵਾਲੇ ਏਜੰਟ ਹੈ, ਅਤੇ ਉਹ ਚੈੱਕ ਕਰੋ ਵੀ ਉਹ ਕਿਹੜੀ ਕੈਟਾਗਰੀ ਦਾ ਏਜੰਟ ਹੈ ਜੀ ਜੀ, ਕਿਆ ਉਹ ਤੁਹਾਨੂੰ ਬਾਹਰ ਭੇਜ ਸਕਦਾ, ਅਤੇ ਕੋਸ਼ਿਸ਼ ਕਰੋ ਪੈਸਾ ਜਿਹੜਾ ਦੇਣਾ ਉਹ ਥਰੂ ਬੈਂਕ ਟ੍ਰਾਂਸਫਰ ਕਰੋ ਜੀ ਜੀ, ਅਤੇ ਉਹਦੇ ਕੋਲੋਂ ਉਹਦੀ ਰਸੀਦ ਲਵੋ। ਜਿਹੜਾ ਬੰਦਾ ਤੁਹਾਨੂੰ ਰਸੀਦ ਦੇ ਦੇਗਾ, ਜਿਹੜਾ ਬੰਦਾ ਤੁਹਾਡੇ ਨਾਲ ਇਹ ਕੰਮ ਪੱਕਾ ਕਰ ਦੇਗਾ, ਉਹ ਬੰਦਾ ਤੁਹਾਡੇ ਨਾਲ ਜੈਨੂਨ ਕੰਮ ਕਰ ਰਿਹਾ ਕਿ ਤੁਹਾਨੂੰ ਪੱਕਾ ਲਾਇਸੈਂਸ ਕੰਮ ਦਾ ਹੀ ਉਸਦੀ ਉਹਦੇ ਕੋਲ, ਉਹਦੇ ਕੋਲ ਪੋਸਟ ਅਵੇਲੇਬਲ ਹੋਏਗੀ ਤੇ ਤੁਹਾਨੂੰ ਕੰਮ ਦੇਗਾ, ਨਹੀਂ ਤਾਂ ਨਹੀਂ ਉਹ ਮਨਾ ਕਰ ਦੇਗਾ। ਤੇ ਜਿਹੜੇ ਗਲਤ ਬੰਦੇ ਨੇ ਝੂਠੀਆਂ ਫੇਕ ਕਾਲਾਂ ਕਰਾਉਣ ਲਈ, ਅੱਜ ਕੱਲ੍ਹ VIP ਨੰਬਰ ਮਿਲ ਜਾਂਦੇ ਨੇ, VOIP ਔਨਲਾਈਨ, ਇੰਡੀਆ 'ਚ ਬੈਠੇ ਹੀ ਮੈਂ ਤੁਹਾਨੂੰ ਫੋਨ ਨੰਬਰ ਡਾਇਲ ਕਰੂੰਗਾ ਤੇ ਤੁਹਾਡੇ ਕੋਲ ਮੇਰਾ ਸਾਊਦੀ ਅਰੇਬੀਆ ਕਹੋ, ਕੈਨੇਡਾ ਕਹੋ, ਜਿਹੜਾ ਨੰਬਰ ਕਹੋ ਤੁਹਾਡੇ ਮੋਬਾਈਲ 'ਤੇ ਉਹ ਪ੍ਰਿੰਟ ਹੋਏਗਾ। ਤੇ ਇਹੋ ਜਿਹੀਆਂ ਐਪਸ ਦੇ ਥਰੂ ਤੁਹਾਨੂੰ ਉਹ ਪਾਗਲ ਬਣਾਉਂਦੇ ਨੇ, ਤੁਸੀਂ ਕਹਿੰਦੇ ਹੋ ਵੀ ਹਾਂਜੀ ਤੁਹਾਨੂੰ ਉਹ ਸਵਾਲ ਹੀ ਇਹੋ ਜਿਹੇ ਪੁੱਛਦੇ ਆ, ਤੁਸੀਂ ਕਹਿੰਦੇ ਹੋ ਭਾਅ ਜੀ ਮੈਂ ਰਿਜੈਕਟ ਹੋ ਗਿਆ ਜੀ ਜੀ। ਸੋ ਗਲਤ ਏਜੰਟ ਕੋਲ ਨਾ ਫਸੋ, ਏਜੰਟ ਸਹੀ ਕੋਲ ਫਸੋ, ਉਹਦਾ ਲਾਇਸੈਂਸ ਚੈੱਕ ਕਰੋ, ਲੋਕਲ ਥਾਣੇ ਜਾਓ ਅਤੇ ਬੈਂਕ ਅਕਾਊਂਟ ਰਾਹੀਂ ਟ੍ਰਾਂਸਫਰ ਕਰੋ, ਅਤੇ ਇੱਕ ਐਗਰੀਮੈਂਟ ਉਹਦੇ ਨਾਲ ਜ਼ਰੂਰ ਕਰੋ ਸਟਾਂਪ ਪੇਪਰ 'ਤੇ, ਉਹ 'ਚ ਉਹਦੀ ਪੂਰੀ ਡਿਟੇਲ ਲਿਖੋ, ਉਹਦੇ ਬਾਰੇ ਸਮਝੋ। ਸੁਨੀਲ ਜੀ, ਜਿੱਦਾਂ ਕਿ ਕਿਉਂਕਿ ਤੁਹਾਨੂੰ ਤਾਂ ਬਹੁਤ ਸਾਰਾ ਵਾਹ ਪੈਂਦਾ ਹੋਣਾ, ਪੰਜਾਬ ਦੇ ਵਿੱਚ ਜ਼ਿਆਦਾਤਰ ਜਿੰਨੇ ਵੀ ਇਮੀਗ੍ਰੇਸ਼ਨ ਵਾਲੇ ਦਫ਼ਤਰ ਖੋਲ੍ਹੇ ਨੇ, ਉਹਨਾਂ ਦੇ ਵਿੱਚੋਂ ਇੱਕ ਗਿਣਤੀ ਅਜੇ ਵੀ ਏਜੰਟਾਂ ਦੀ ਹੈਗੀ ਹੈ ਜਿਨ੍ਹਾਂ ਦਾ ਥਾਣਿਆਂ ਦੇ ਨਾਲ ਤਾਲਮੇਲ ਹੁੰਦਾ ਚੰਗਾ, ਬਿਲਕੁਲ, ਮਤਲਬ ਕਿ ਚੜਾਵਾ ਚੜਦਾ ਉਹਨਾਂ ਨੂੰ, ਬਿਲਕੁਲ ਜੀ। ਅਤੇ ਖਾਸ ਤੌਰ 'ਤੇ ਜਿਹੜੀ ਇਮੀਗ੍ਰੇਸ਼ਨ ਦੇ ਵਿੱਚ ਹੈੱਡ ਜਿਹੜੀ ਔਰਤ ਹੁੰਦੀ ਹੈ, ਉਸ ਮਾਮਲੇ ਦੇ ਵਿੱਚ ਤਾਂ ਹੋਰ ਵੀ ਜ਼ਿਆਦਾ ਬਲੰਡਰ ਸਾਹਮਣੇ ਆ ਰਹੇ ਨੇ ਜੀ, ਕਿਉਂਕਿ ਔਰਤ ਨੂੰ ਫੜਿਆ ਹੀ ਨਹੀਂ ਜਾਂਦਾ ਛੇਤੀ ਤਰ੍ਹਾਂ ਪੁਲਿਸ ਵਾਲਿਆਂ ਦੇ ਕੋਲ, ਤੁਸੀਂ ਥਾਣੇ ਦੇ ਕੰਪਲੇਂਟ ਲਿਖਾਉਣ ਚਲੇ ਜਾਓ, ਜਦੋਂ ਮੈਂ ਕਈ ਨੌਜਵਾਨਾਂ ਨਾਲ ਗੱਲਬਾਤ ਕੀਤੀ ਤਾਂ ਬਿਲਕੁਲ ਉੱਥੇ ਗੱਲ ਸੁਣਦੇ ਹੀ ਨਹੀਂ ਉਹਨਾਂ ਨੂੰ, ਅਤੇ ਕਈ ਵਾਰ ਜਿਹੜੇ ਬੰਦੇ ਹੁੰਦੇ ਨੇ ਉਹਨਾਂ ਨੂੰ ਫਿਰ ਵੀ ਜਾ ਕੇ ਫੜਨ ਦੇ ਹੱਥ ਪਾਉਣ ਦੀ ਕੋਸ਼ਿਸ਼ ਕਰਦੇ ਨੇ, ਪਰ ਆਮ ਤੌਰ 'ਤੇ ਜ਼ਿਆਦਾਤਰ ਕੇਸਾਂ ਦੇ ਵਿੱਚ ਜਿਹੜੇ ਵੀ ਡਿਫਾਲਟਰ ਏਜੰਟ ਹੈਗੇ ਨੇ ਉਹ ਪਹਿਲਾਂ ਪੁਲਿਸ ਵਾਲਿਆਂ ਨੂੰ ਚੜਾਵਾ ਦੇ ਕੇ ਆਉਂਦੇ ਨੇ, ਅਤੇ ਇਸ ਕਰਕੇ ਇਸ ਮਾਮਲੇ ਦੇ ਵਿੱਚ ਜੇ ਬੰਦਾ ਪੁਲਿਸ ਵਾਲੇ ਕੋਲ ਤੁਸੀਂ ਭੇਜ ਰਹੇ ਹੋ ਥਾਣੇ ਜਾ ਕੇ ਕਿ ਪੁੱਛਣ ਵਾਸਤੇ ਕਿ ਇਹਦਾ ਲਾਇਸੈਂਸ ਦੱਸੋ ਇਹ ਹੈਗਾ ਕਿ ਨਹੀਂ ਹੈਗਾ, ਅਤੇ ਅੱਗੋਂ ਫਿਰ ਕੀ ਉਮੀਦ ਰੱਖ ਸਕਦੇ ਹਾਂ ਆਪਾਂ? ਨਹੀਂ, ਆਪਾਂ ਇੱਕ ਹੋਰ ਕੰਮ ਕਰ ਸਕਦੇ ਹਾਂ, ਡਿਪਟੀ ਕਮਿਸ਼ਨਰ ਦੀ ਸਾਈਟ ਹੈ DC ਆਫਿਸ ਦੀ, ਹਰ ਸਟੇਟ ਦੇ, ਸਟੇਟ ਵਿੱਚ ਜਿੰਨੇ ਵੀ ਡਿਸਟ੍ਰਿਕਟ ਨੇ ਉਹਦੀ ਸਾਈਟ ਹੈ, ਉਸ ਸਾਈਟ ਦੇ ਉੱਤੇ ਲਿਸਟ ਆਫ ਏਜੰਟਸ ਜਿਹੜੇ ਮੈਂ 3 ਤਰ੍ਹਾਂ ਦੇ ਏਜੰਟ ਦੱਸੇ ਹੈ, ਇਹਨਾਂ 3 ਤਰ੍ਹਾਂ ਦੇ ਏਜੰਟਾਂ ਦੀ ਲਿਸਟ ਅਵੇਲੇਬਲ ਹੈ, ਐਡਰੈਸ ਹੈ, ਫੋਨ ਨੰਬਰ ਹੈ, ਈਮੇਲ ਆਈ ਡੀ ਹੈ, ਪੂਰਾ ਨਾਮ ਹੈ, ਆਪ ਉਸ ਐਡਰੈਸ ਤੋਂ ਨੰਬਰ ਦੇਖ ਕੇ ਵੈਰੀਫਾਈ ਕਰ ਸਕਦੇ ਹੋ ਕਿ ਸੁਨੀਲ ਮੱਲਣ ਇਮੀਗ੍ਰੇਸ਼ਨ ਕੰਸਲਟੈਂਟ ਹੈਗਾ ਕਿ ਨਹੀਂ ਹੈਗਾ, ਉਹ ਤੁਸੀਂ ਆਪਣਾ ਚੈੱਕ ਕਰੋ ਕਿ ਕਿਆ ਇਮੀਗ੍ਰੇਸ਼ਨ ਦਾ ਜੈਨੂਨ ਆਪਣਾ ਏਜੰਟ ਹੈ, ਅਗਰ ਏਜੰਟ ਹੈ ਤਾਂ ਉਹਦੇ ਨਾਲ ਸਾਰਾ ਪੱਕੇ 'ਚ ਡੀਲ ਕਰੋ। ਵੈਸੇ ਵੀ ਇਨਕਮ ਟੈਕਸ ਦੀ ਧਾਰਾ 269T 269SS ਇਹ ਕਹਿੰਦੀ ਹੈ ਕਿ ਕਿਸੇ ਵੀ ਬੰਦੇ ਨਾਲ 10,000 ਤੋਂ ਵੱਧ ਕੈਸ਼ ਟ੍ਰਾਂਜੈਕਸ਼ਨ 1 ਸਾਲ 'ਚ ਤੁਹਾਨੂੰ ਅਲਾਊਡ ਹੀ ਨਹੀਂ। ਜੇ ਤੁਸੀਂ ਕਰਦੇ ਹੋ ਤਾਂ ਤੁਸੀਂ ਵੀ ਗੁਨੇਗਾਰ ਹੋ, ਤੁਹਾਡੇ 'ਤੇ ਵੀ ਪ੍ਰੋਸੀਕਿਊਸ਼ਨ ਲਾਂਚ ਹੋ ਸਕਦੀ ਹੈ। ਤੋ ਆਪਣੇ ਲਾਲਚ ਵਿੱਚ ਗਲਤ ਕੰਮ ਨਾ ਕਰੋ, ਜੈਨੂਨ ਤਰੀਕੇ ਨਾਲ ਜੇ ਬਣਦਾ ਜਾਓ, ਨਹੀਂ ਤਾਂ ਪਰੇਸ਼ਾਨ ਨਾ ਹੋ, ਮਾਂ ਪਿਓ ਦਾ ਪੈਸਾ ਨਾ ਉਜਾੜੋ, ਆਪਣੀ ਕੁਆਲੀਫਿਕੇਸ਼ਨ ਇੰਪਰੂਵ ਕਰੋ, ਉਹਦੇ ਬੇਸ 'ਤੇ ਜਾਓ। ਅੱਜ ਕੱਲ੍ਹ ਤਾਂ ਜਾਣਾ ਹੀ ਬੜਾ ਸੌਖਾ ਹੈ, ਪੁਰਾਣਾ ਜ਼ਮਾਨਾ ਨਹੀਂ ਰਹਿ ਗਿਆ ਕਿ ਜਾਣਾ ਬਹੁਤ ਔਖਾ ਹੈ, ਬਹੁਤ ਸੌਖਾ ਜਾਣਾ, ਆਪਣਾ ਕੰਮ ਪੂਰਾ ਕਰੋ ਤੇ ਜਾਓ ਜੀ। ਬਿਲਕੁਲ, ਸੋ ਕਾਫੀ ਜਿਹੜੀ ਖਬਰਾਂ ਪਹਿਲਾਂ ਵੀ ਆਈਆਂ ਕਿ ਏਜੰਟਾਂ ਨੇ ਠੱਗੀਆਂ ਮਾਰੀਆਂ ਨੇ ਨੌਜਵਾਨਾਂ ਦੇ ਨਾਲ, ਇਸ ਕਰਕੇ ਸੁਨੀਲ ਮੱਲਣ ਜੀ ਨੇ ਬੜੀ ਵਧੀਆ ਐਡਵਾਈਸ ਦਿੱਤੀ ਹੈ ਕਿ ਜੇ ਤੁਹਾਨੂੰ ਡਾਊਟ ਹੈਗਾ ਤਾਂ ਡਿਪਟੀ ਕਮਿਸ਼ਨਰ ਦੀ ਵੈਬਸਾਈਟ 'ਤੇ ਤੁਸੀਂ ਜਾਓਗੇ ਤਾਂ ਉੱਥੇ ਪੂਰੀ ਡਿਟੇਲ ਪਈ ਹੁੰਦੀ ਹੈ ਕਿ ਇਹ ਜਿਹੜਾ ਇਮੀਗ੍ਰੇਸ਼ਨ ਦਾ ਦਫ਼ਤਰ ਇੱਥੇ ਹੈਗਾ ਅਤੇ ਇਹਦਾ ਫੋਨ ਨੰਬਰ ਕੀ ਹੈਗਾ, ਕਾਫੀ ਉੱਥੇ ਇਨਫੋਰਮੇਸ਼ਨ ਤੁਹਾਨੂੰ ਮਿਲ ਜਾਂਦੀ ਹੈ। ਇਸ ਕਰਕੇ ਚੌਕਸ ਹੋਣ ਦੀ ਲੋੜ ਹੈ। ਕੇਵਲ ਨੈਟਵਰਕ ਦੇ ਨਾਲ ਨਾਲ ਪ੍ਰੋਗਰਾਮ ਸੋਸ਼ਲ ਮੀਡੀਆ ਉੱਤੇ ਦੇਖ ਰਹੇ ਹੋ ਤਾਂ ਇਸ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਜਿਹੜੀ ਇਹ ਜਾਣਕਾਰੀ ਕੀ ਹੈ ਲੋਕਾਂ ਤੱਕ ਜਾਵੇ ਅਤੇ ਉਹ ਵੀ ਜਾਗਰੂਕ ਹੋ ਸਕਣ। ਸੋ ਸਮਾਂ ਸਾਡੇ ਕੋਲ ਘੱਟ ਰਹਿੰਦਾ ਜਾਂਦਾ, ਜੇ ਕਿਸੇ ਦੇ ਮਨ ਵਿੱਚ ਕੋਈ ਹੋਰ ਸਵਾਲ ਹੈਗਾ ਤਾਂ ਤੁਸੀਂ ਹੁਣੇ ਪੁੱਛ ਸਕਦੇ ਹੋ, ਸਕਰੀਨ ਦੇ ਉੱਤੇ ਜਿਹੜੇ ਨੰਬਰ ਚੱਲ ਰਹੇ ਨੇ। ਸੋ ਸੁਨੀਲ ਮੱਲਣ ਜੀ, ਆਪਾਂ ਅੱਜ ਕਾਫੀ ਅਹਿਮ ਮੁੱਦਿਆਂ 'ਤੇ ਚਰਚਾ ਕੀਤੀ, ਖਾਸ ਤੌਰ 'ਤੇ ਜਿਹੜੇ
ਜਿੰਨੇ ਵੀ ਇੰਡੀਅਨ ਬੰਦੇ ਨੇ ਚਾਹੇ ਉਹ ਮੁੰਡਾ ਹੈ ਚਾਹੇ ਕੁੜੀ ਹੈ, ਜਿਹੜੀ ਇਹ ਪਛਤਾਵੇ ਅਸੀਂ ਵਿਆਹ ਤੋਂ ਬਾਅਦ ਬੱਚੇ ਨੂੰ ਦਾਗੀ ਕਰ ਲੈਂਦੇ ਹਾਂ, ਇਹੋ ਜਿਹੀਆਂ ਪ੍ਰੋਬਲਮ ਦਾ ਸਾਹਮਣਾ ਕਰਦੇ ਹਾਂ, ਉਹਦੀ ਤਫਤੀਸ਼ ਬਿਨਾਂ ਸ਼ਰਮ ਕੀਤਿਆਂ ਪਹਿਲਾਂ ਕਰੋ, ਪੁੱਛਤਾਛ ਕਰੋ। ਜੇ ਤੁਹਾਡਾ ਕੋਈ ਰਿਸ਼ਤੇਦਾਰ ਭੈਣ ਭਰਾ USA ਕੈਨੇਡਾ ਰਹਿੰਦਾ, ਉਹਨੂੰ ਖਰਚਾ ਦੇ ਦਿਓ ਕਿ ਜਾ ਬੰਦਿਆ ਸੱਜਣਾ ਪਤਾ ਕਰਕੇ ਆ। ਜਿਹੜੇ ਬੰਦੇ ਨਾਲ ਤੁਹਾਡਾ ਰਿਸ਼ਤਾ ਚੱਲਦਾ ਉਹਦੇ ਕੋਲ ਲੋਕਲ ਥਾਣੇ ਦਾ ਈਮੇਲ ID, ਐਡਰੈਸ, ਇਹੋ ਜਿਹੀਆਂ ਚਾਰ ਚੀਜ਼ਾਂ ਪੁੱਛੋਗੇ। ਜੇ ਉਹ ਬੰਦਾ ਗਲਤ ਹੋਏਗਾ ਤੇ ਤੁਹਾਨੂੰ ਦੇਣ ਲੱਗਿਆਂ ਡਰੇਗਾ, ਜੇ ਉਹ ਸਹੀ ਹੋਏਗਾ ਤੇ ਤੁਹਾਨੂੰ ਇੱਕ ਮਿੰਟ ਚ ਕਹੇਗਾ ਭਾਜੀ ਐਲੋ ਫੜੋ ਕਿ ਮੇਰੇ ਉੱਥੇ ਕੈਨੇਡਾ ਚ ਜਾਂ ਅਮਰੀਕਾ ਚ ਜਾਂ ਸਾਊਦੀ ਅਰੇਬੀਆ ਚ, ਮੈਂ ਜਿੱਥੇ ਵੀ ਰਹਿੰਦਾ ਤੇ ਆਹ ਮੇਰੇ ਉੱਥੋਂ ਦੇ ਪਤੇ ਨੇ, ਆਹ ਮੇਰੇ ਕਾਰਡ ਨੇ, ਤੇ ਮੇਰੇ ਬਾਰੇ ਵੈਰੀਫਾਈ ਕਰ ਲਓ। ਬਿਲਕੁਲ ਜੀ। ਤੇ ਜੈਨੂਅਨ ਤਰੀਕੇ ਅਪਣਾਓ, ਜੈਨੂਅਨ ਰਸਤਿਆਂ ਨਾਲ ਜਾਓ, ਕੋਈ ਕਾਹਲੀ ਨਾ ਕਰੋ, ਕਿਉਂਕਿ ਜਿਹੜੇ ਬੰਦੇ ਫੋਰਨ ਜਾਂਦੇ ਨੇ ਉਹ ਵੀ 30-32-35 ਸਾਲ ਤੱਕ ਹੋ ਜਾਂਦੇ ਨੇ, ਵਿਆਹ ਨਹੀਂ ਹੋ ਪਾਉਂਦਾ ਕਿਉਂਕਿ ਸੈਟਲ ਨਹੀਂ ਹੋਏ ਹੁੰਦੇ। ਇੰਡੀਆ ਤੋਂ ਵੀ ਜਿਹੜੀ ਲੜਕੀ ਜਾਂ ਲੜਕਾ ਵਿਆਹ ਕਰਾਉਂਦਾ, ਕਾਲ ਲੈ ਲਈਏ ਪਹਿਲਾਂ ਆਪਾਂ। ਜੀ ਜੀ ਹੈਲੋ ਹੈਲੋ ਸਤਿ ਸ਼੍ਰੀ ਅਕਾਲ ਜੀ, ਕੌਣ ਬੋਲ ਰਹੇ, ਕਿੱਥੋਂ ਬੋਲ ਰਹੇ ਜੀ? ਸਤਿ ਸ਼੍ਰੀ ਅਕਾਲ ਜੀ, ਅੰਮ੍ਰਿਤਸਰ ਤੋਂ ਬੋਲ ਰਹੇ ਜੀ। ਹਾਂਜੀ ਜੀ ਭਾਜੀ, ਆਪਣਾ ਸਵਾਲ ਰੱਖੋ ਜੀ। ਹਾਂਜੀ ਸਰ, ਇੱਕ ਤੁਹਾਡਾ ਚੰਦਨ ਚੰਦਾ ਦੇ ਵਿੱਚ ਇੱਕ ਐਡ ਪੜੀ ਸੀ ਕਲੋਨੀ ਸਲਾਹ ਬਾਰੇ। ਹਾਂਜੀ ਹਾਂਜੀ ਬਿਲਕੁਲ, ਤੁਸੀਂ ਲਾਈਵ ਪ੍ਰੋਗਰਾਮ 'ਚ ਫੋਨ ਕੀਤਾ ਸਾਨੂੰ, ਇਸ ਟਾਈਮ ਤੁਹਾਨੂੰ 7 ਤੋਂ ਵੱਧ ਦੇਸ਼ਾਂ 'ਚ ਲੋਕ ਸੁਣ ਰਹੇ ਨੇ, ਕੀ ਸਵਾਲ ਹੈ ਤੁਹਾਡਾ, ਦੱਸੋ ਜੀ। ਜੀ ਸਰ, ਮੇਰੀ ਮੈਰਿਜ ਹੋ ਗਈ ਹੈ, ਕੋਈ 8-10 ਸਾਲ ਹੋ ਗਏ ਜੀ। ਜੀ ਜੀ ਜੇ ਤੁਸੀਂ ਪ੍ਰਾਈਵੇਟ ਗੱਡੀ ਚਲਾਉਂਦੇ ਹੋ, ਜੇ ਤੁਹਾਡੀ ਇਨਕਮ ਘੱਟ ਹੈ, ਤੁਹਾਡੀ ਵਾਈਫ ਦੀ ਜ਼ਿਆਦਾ ਹੈ, ਤੇ ਤੁਸੀਂ ਉਹਦੇ ਕੋਲ ਖਰਚਾ ਮੰਗ ਸਕਦੇ ਹੋ, ਇਹ ਤੁਹਾਡੇ ਕੋਲ ਪ੍ਰੋਵੀਜ਼ਨ ਹੈ। ਜੇ ਕਿਸੇ ਲਾਲਚ ਕਰਕੇ ਤੁਹਾਨੂੰ ਤੰਗ ਕਰ ਰਹੇ ਹੈ ਤੇ ਤੁਸੀਂ ਉਹਨਾਂ ਨੂੰ ਤੰਗ ਕਰੋ, ਆਪਣੇ ਆਪ ਲਾਈਨ ਤੇ ਆ ਜਾਣਗੇ। ਪਹਿਲਾਂ ਤੇ ਪਰਿਵਾਰ ਨਾਲ ਬਹਿ ਕੇ ਉਹਨਾਂ ਨੂੰ ਸਮਝਾਓ, ਜੇ ਉਹਨਾਂ ਨੂੰ ਸਮਝ ਲੱਗਦੀ ਠੀਕ ਹੈ, ਨਹੀਂ ਤਾਂ ਤੁਸੀਂ ਮੇਰਾ ਨੰਬਰ ਨੋਟ ਕਰ ਲਓ, ਮੈਨੂੰ ਕੱਲ੍ਹ ਜਾਂ ਪਰਸੋਂ ਫੋਨ ਕਰ ਲਿਓ, ਆਪਾਂ ਤੁਹਾਨੂੰ ਇਹਦਾ ਪੂਰਾ ਦੱਸ ਦਾਂਗੇ ਵੀ ਕਿਸ ਤਰ੍ਹਾਂ ਤੁਸੀਂ ਆਪਣੀ ਜਾਨ ਛਡਾਉਣੀ ਹੈ ਜੇ ਆਪਾਂ ਨਹੀਂ ਇਕੱਠੇ ਰਹਿ ਸਕਦੇ। ਹਾਂਜੀ ਭਾਜੀ। ਹਾਂ ਸਰ, ਉਹ ਪਹਿਲਾਂ 10 ਲੱਖ ਰੁਪਇਆ ਮੰਗਦੇ ਸੀ, ਹੁਣ 5 ਲੱਖ ਰੁਪਇਆ ਮੰਗਦੇ, ਹਰਾਸਮੈਂਟ ਕਰਦੇ, ਸਮਾਨ ਵੀ ਸਾਰਾ ਸੀ ਜੋ ਲੈ ਗਏ ਸੀਗੇ। ਤਲਾਕ ਚਾਹੁੰਦੇ ਕਿਉਂ ਨੇ, ਇਹ ਵੀ ਰੀਜ਼ਨ ਦੱਸ ਦਿਓ ਜੀ। ਸਰ ਬੇਬੀ ਨਹੀਂ ਹੈਗਾ, 8-10 ਸਾਲ ਹੋ ਗਏ ਜੀ ਕੋਈ। ਅੱਛਾ, ਉਹਨਾਂ 'ਚ ਪ੍ਰੋਬਲਮ ਹੈਗੀ। ਹਾਂਜੀ ਕੋਈ ਗੱਲ ਨਹੀਂ ਵੀਰ ਜੀ, ਤੁਸੀਂ ਗੱਲ ਕਰਿਓ ਆਰਾਮ ਨਾਲ, ਆਪਾਂ ਦੋਨਾਂ ਪੱਖਾਂ ਨੂੰ ਜੇ ਹੋ ਸਕਿਆ ਤੇ ਮੀਡੀਏਸ਼ਨ ਦੇ ਜ਼ਰੀਏ ਤੁਹਾਡਾ ਮਸਲਾ ਸੋਲਵ ਵੀ ਕਰਾ ਦਾਂਗੇ, ਦੋਨਾਂ ਪਰਿਵਾਰਾਂ ਨਾਲ ਸਾਂਝੇ ਥਾਂ ਤੇ ਬਹਿ ਕੇ, ਔਰ ਜੋ ਵੀ ਉਹਦਾ ਲੀਗਲ ਪ੍ਰੋਵੀਜ਼ਨ ਬਣਦੀ ਹੋਈ ਆਪਾਂ ਕਰਾਂਗੇ, ਦੋਨਾਂ ਦਾ ਕੋਸ਼ਿਸ਼ ਕਰਾਂਗੇ ਕਿ ਪਿਆਰ ਨਾਲ ਨਿਪਟਾਰਾ ਹੋ ਜੇ। ਧੰਨਵਾਦ ਜੀ। ਜੀ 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 ਧੰਨਵਾਦ ਭਾਜੀ, ਠੀਕ ਹੈ ਜੀ। ਸੁਨੀਲ ਜੀ, ਇੱਕ ਨਾ ਕੇਸ ਹੋਰ ਮੇਰੇ ਧਿਆਨ 'ਚ ਆ ਗਿਆ, ਕਾਫੀ ਕੇਸ ਹੈਗਾ, ਉਹ ਪਹਿਲਾਂ ਸਰਕਲ ਦੇ ਵਿੱਚ ਆਇਆ ਸੀਗਾ, ਉਹਨਾਂ ਨੇ ਵੀ ਫੋਨ ਕੀਤਾ ਸੀਗਾ। ਉਹ ਇਹ ਕੇਸ ਹੈਗਾ ਕਿ ਉਹਨਾਂ ਦਾ ਵਿਆਹ ਲੜਕੇ ਦਾ ਕਰ ਦਿੱਤਾ ਗਿਆ ਸੀਗਾ ਜੀ, ਤੇ ਵਿਆਹ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਕੁੜੀ ਮਾਨਸਿਕ ਤੌਰ ਤੇ ਉਨੀ ਐਕਟਿਵ ਨਹੀਂ ਹੈਗੀ ਸੀ ਜੀ, ਉਹਨੂੰ ਕੋਈ ਹੋਸ਼ ਨਹੀਂ ਸੀ, ਉਹਨੂੰ ਕੋਈ ਫਰਕ ਨਹੀਂ ਪੈਂਦਾ ਸੀਗਾ ਉਸਦਾ ਪਤੀ ਉਸਦੇ ਨਾਲ ਰਹਿ ਰਿਹਾ ਜਾਂ ਨਹੀਂ ਰਹਿ ਰਿਹਾ ਹੈਗਾ, ਤੇ ਉਹ ਮਤਲਬ ਕਿ ਪਤੀ ਪਤਨੀ ਤਰੀਕੇ ਨਾਲ ਸੰਬੰਧ ਜੇ ਬਣੇ ਨਹੀਂ ਉਸ ਢੰਗ ਨਾਲ, ਉਸ ਤੋਂ ਬੱਚਾ ਵੀ ਹੋਇਆ ਉਹਨਾਂ ਦਾ ਜੀ, ਤੇ ਪਰ ਇਹ ਉਹ ਕਹਿੰਦੇ ਰਿਐਲਿਟੀ ਹੈਗੀ ਕਿ ਜਿਹੜੀ ਕੁੜੀ ਹੈਗੀ ਉਹ ਮਾਨਸਿਕ ਪੱਖੋਂ ਠੀਕ ਨਹੀਂ ਹੈਗੀ ਜੀ, ਪਰ ਹੁਣ ਕੇਸ ਉਹਨਾਂ ਦਾ ਕੋਰਟ ਦੇ ਵਿੱਚ ਵੀ ਚਲਾ ਗਿਆ ਜੀ, ਤੇ ਤਰੀਕਾਂ ਪੈ ਰਹੀਆਂ ਨੇ, ਤੇ ਉਹਦੇ ਵਿੱਚ ਜਦੋਂ ਕੁੜੀ ਜੱਜ ਦੇ ਸਾਹਮਣੇ ਜਾ ਕੇ ਉਹਨਾਂ ਨੂੰ ਘਰ ਦੇ ਸਿਖਾ ਦਿੰਦੇ ਨੇ ਥੋੜ੍ਹੀ ਦੇਰ ਵਾਸਤੇ, ਗੋਲੀ ਚੱਲਦੀ ਉਹਨਾਂ ਦੀ ਕੋਈ ਕਿ ਤੁਸੀਂ ਆ ਗੋਲੀ ਲੈ ਲਿਓ, ਉਹ ਉੱਥੇ ਜਾ ਕੇ ਬਸ ਘੱਟ ਹੀ ਬੋਲਦੀ ਹੈ, ਹਾਂ ਯੈਸ ਜਾਂ ਨੋ, ਬਸ ਇੰਨਾ ਤੱਕ ਹੀ ਕਰਦੀ ਹੈ, ਮਤਲਬ ਕਿ ਪ੍ਰੋਪਰ ਆਮ ਨੋਰਮਲੀ ਗੱਲਾਂ ਨਹੀਂ ਕਰਦੀ। ਤੇ ਉਹ ਕੇਸ ਦੇ ਵਿੱਚ ਮੁੰਡਾ ਕਾਫੀ ਡਿਪਰੈਸ਼ਨ ਦੇ ਵਿੱਚ ਹੈਗਾ ਕਿਉਂਕਿ ਉਹ ਕਹਿੰਦਾ ਕਿ ਮੈਂ ਅੱਗੇ ਵਿਆਹ ਵੀ ਕਰਾਉਣਾ ਸੀਗਾ ਤੇ ਮੈਨੂੰ ਹਾਲੇ ਅਦਾਲਤਾਂ ਦੇ ਵਿੱਚ ਤਰੀਕਾਂ ਪਈ ਜਾਂਦੀਆਂ ਨੇ, ਤੇ ਇਹ ਕਿਸ ਦੇ ਹੱਕ ਦੇ ਵਿੱਚ ਜਾ ਸਕਦਾ ਕੇਸ, ਤੇ ਇਸ ਮਾਮਲੇ ਜਿਹੜਾ ਬੱਚਾ ਹੈਗਾ ਉਹ ਕਿਹਦੇ ਕੋਲ ਰਹੂਗਾ, ਮੁੰਡਾ ਹੈਗਾ ਉਹਨਾਂ ਕੋਲ? ਦੇਖੋ ਇਸ ਤਰ੍ਹਾਂ ਹੈ ਕਿ ਸਭ ਤੋਂ ਪਹਿਲਾਂ ਕੋਰਟ ਤੇ ਦੋਨਾਂ ਦਾ ਪੱਖ ਦੇਖੇਗੀ, ਜਿੱਥੇ ਇਹਦੇ 'ਚ ਲੜਕੇ ਦਾ ਸਵਾਲ ਹੈ, ਮੈਂ ਲੜਕੇ ਨੂੰ ਇਹ ਰਾਏ ਦੇਣਾ ਚਾਹੁੰਦਾ ਕਿ ਉਹ ਕੋਰਟ ਆਪਣੀ ਅਦਾਲਤ ਅੱਗੇ ਐਪਲੀਕੇਸ਼ਨ ਦੇਵੇ ਕਿ ਇਸ ਲੜਕੀ ਦਾ PGI ਜਾਂ ਜਿਹੜੇ ਨੋਟੀਫਾਈਡ ਹੋਸਪਿਟਲਸ ਨੇ ਜਿੱਥੇ ਇਹਦੀ ਐਵੀਡੈਂਸ ਮੰਨੀ ਜਾਂਦੀ ਹੈ, ਉਹਦੇ ਜਿਹੜੇ ਰਿਸਪੈਕਟਿਵ ਡਿਪਾਰਟਮੈਂਟ ਹੈ, ਨਿਊਰੋ ਡਿਪਾਰਟਮੈਂਟ ਹੋਏਗਾ ਜਾਂ ਜਿਹੜਾ ਵੀ ਡਿਪਾਰਟਮੈਂਟ ਉਹਦੇ ਨਾਲ ਸੰਬੰਧਿਤ ਆ, ਉਹਦੀ ਬਿਮਾਰੀ ਨੂੰ ਦੇਖ ਕੇ ਉੱਥੋਂ ਇਸ ਲੜਕੀ ਦਾ ਪ੍ਰੋਪਰ ਮੈਡੀਕਲ ਕਰਾਇਆ ਜਾਵੇ ਜਾਂ ਸਾਈਕੈਟ੍ਰਿਕ ਟ੍ਰੀਟਮੈਂਟ ਹੋਵੇ, ਟ੍ਰੀਟਮੈਂਟ ਨਹੀਂ ਮਤਲਬ ਸਾਈਕੈਟ੍ਰਿਕ ਲੈਵਲ 'ਤੇ ਉਹਦਾ, ਔਰ ਇਹਦੇ 'ਚੋਂ ਕਿਸ ਸਟੇਜ 'ਤੇ ਹੈ, ਉਹਦੇ ਕੀ ਨੁਕਸਾਨ ਨੇ, ਉੱਥੋਂ ਦੇ ਡਾਕਟਰ ਉਹਦੀ ਪ੍ਰੋਪਰ ਰਿਪੋਰਟ ਦੇਣਗੇ। ਜੇ ਉਹ ਰਿਪੋਰਟ ਆ ਜਾਂਦੀ ਹੈ, ਉਸ ਰਿਪੋਰਟ ਦੇ ਬੇਸ 'ਤੇ ਉਹਦਾ, ਜੇ ਉਹ ਰਿਪੋਰਟ
ਲਾਅ ਦੀ ਪ੍ਰੋਵੀਜ਼ਨ ਚ ਹੈ ਤੇ ਉਹਨੂੰ ਡਿਵੋਰਸ ਮਿਲ ਜਾਏਗਾ ਤੇ ਉਹਦੇ ਮੁਤਾਬਕ ਚੱਲੇਗਾ। ਔਰ ਜਿਹੜੀ ਡੋਜ਼ ਉਹ ਲੈ ਰਹੀ ਹੈ, ਜਿਹੜੀ ਦਵਾਈ ਲੈ ਰਹੀ ਹੈ, ਉਹਦੇ ਵਾਸਤੇ ਵੀ ਐਪਲੀਕੇਸ਼ਨ ਦਵੇ ਕਿ ਇਹਦੀ ਬੋਡੀ 'ਚ ਕਿਹੜੀ ਕਿਹੜੀ ਦਵਾਈ ਜਾਂਦੀ ਹੈ, ਕਿੰਨੀ ਦੇਰ ਤੋਂ ਜਾ ਰਹੀ ਹੈ, ਉਹ ਸਾਰੀ ਫੋਰੈਂਸਿਕ ਰਿਪੋਰਟਾਂ ਬਣ ਜਾਂਦੀਆਂ ਨੇ। ਮੇ ਬੀ 2-4 ਮਹੀਨੇ ਲੱਗ ਜਾਣਗੇ, ਹੋ ਸਕਦਾ ਮਾਨਯੋਗ ਕੋਰਟ ਨੂੰ ਕਹੋ ਅਤੇ ਏਮਸ ਵਿੱਚ ਇਹਦਾ ਹੋ ਜਾਏ ਜਾਂ PGI ਵੀ ਸਫੀਸ਼ੈਂਟ ਹੈ ਜੇ ਪੰਜਾਬ ਨਾਲ ਰਿਲੇਟਡ ਹੈ ਅਤੇ ਬੰਦੇ ਨੂੰ ਰਿਲੀਫ ਮਿਲ ਜਾਏਗਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮਤਲਬ ਉਹਨਾਂ ਦਾ ਜਿਹੜਾ ਬੱਚਾ ਹੈਗਾ, ਜਿਹੜਾ ਬੱਚਾ ਹੈ ਉਹ ਇਹੋ ਜਿਹੇ ਕੇਸ ਵਿੱਚ ਬਾਪ ਕੋਲ ਆਏਗਾ, ਕਿਉਂਕਿ ਜੇ ਮੈਂਟਲ ਲੈਵਲ ਦੇ ਉੱਤੇ ਮਾਂ ਪ੍ਰੂਵ ਹੋ ਜਾਂਦੀ ਹੈ ਕਿ ਉਹ ਮੈਂਟਲੀ ਕੈਪੇਬਲ ਨਹੀਂ ਹੈ ਆਪਣੇ ਬੱਚੇ ਨੂੰ ਸੰਭਾਲਣ ਦੇ, ਅਤੇ ਬੱਚੇ ਦਾ ਵੈਲਫੇਅਰ ਦੇਖਦਿਆਂ ਹੋਇਆਂ ਹਸਬੈਂਡ ਵਾਲੇ ਪਾਸੇ ਉਹਦੀ ਮਤਲਬ ਦਾਦੀ ਬੱਚੇ ਦੀ ਜਾਂ ਘਰ 'ਚ ਕੌਣ ਹੈ ਉਹਦੇ ਮੁਤਾਬਕ ਕੋਰਟ ਉਹਦਾ ਫੈਸਲਾ ਦੇ ਸਕਦੀ ਹੈ। ਅਤੇ ਜੇ ਉਸ ਪਰਿਵਾਰ 'ਤੇ ਵੀ ਮੁਕੱਦਮਾ ਦਰਜ ਨਹੀਂ ਹੋ ਸਕਦਾ ਕਿਉਂਕਿ ਜਿਸ ਹਾਂਜੀ ਜਿਹੜਾ ਉਹਨਾਂ ਨੇ ਝੂਠ ਬੋਲਿਆ, ਜਿਹੜਾ ਉਹਨਾਂ ਨੇ ਫਰੋਡ ਕੀਤਾ ਉਹਦੇ 'ਤੇ ਉਹਦੇ ਜਿਹੜੇ ਕੁੜੀ ਦੇ ਮਤਲਬ ਮਾਂ ਬਾਪ ਨੇ ਜੀ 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 ਜਾਂ ਜਿਹੜੇ ਬੰਦਿਆਂ ਨੇ ਵੀ ਉਹਨਾਂ ਕੁੜੀ ਵੱਲੋਂ ਵਿਆਹ ਅਟੈਂਡ ਕੀਤਾ ਉਹਨਾਂ ਬੰਦਿਆਂ 'ਤੇ ਵੀ ਅੱਜ ਵਾਲੀ ਗੱਲ ਕਿ ਅੱਜ ਜਿਹੜੇ ਕਹਿੰਦੇ ਵੀ ਨਿਰਮਲ ਸਿੰਘ ਦਾ ਉਹ ਕਿਉਂ ਲੁਕਾ ਕੇ ਰੱਖਿਆ ਅਤੇ ਕਿਸੇ ਅਪਰਾਧ ਨੂੰ ਲੁਕਾਉਣਾ ਵੀ ਇੱਕ ਤਰ੍ਹਾਂ ਦਾ ਜੁਰਮ ਹੈ ਅਤੇ ਜਿਹੜਾ ਫਰੋਡ ਹੋਇਆ ਉਹਨਾਂ ਦੇ ਖਿਲਾਫ਼ ਵੀ ਕਾਰਵਾਈ ਕੀਤੀ ਜਾ ਸਕਦੀ ਹੈ। ਜੀ ਜੀ, ਸੋ ਸੁਨੀਲ ਮੱਲਾ ਜੀ ਹੁਣ ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ, ਤੁਸੀਂ ਕੀਮਤੀ ਸਮਾਂ ਕੱਢ ਕੇ ਸਾਡੇ ਸਟੂਡੀਓ 'ਚ ਆਏ ਅਤੇ ਬਹੁਤ ਚੰਗੀ ਜਿਹੜੀ ਰਾਏ ਹੈਗੀ ਹੈ ਕਾਨੂੰਨੀ ਦਾਅ ਪੇਚ ਵੀ ਸਾਡੇ ਦਰਸ਼ਕਾਂ ਨੂੰ ਸਿਖਾਏ, ਉਹਨਾਂ ਨੂੰ ਉਹਨਾਂ ਦੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਤੋਂ ਕਰਵਾਇਆ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ। ਇਹ ਦਰਸ਼ਕਾਂ ਦਾ ਪਿਆਰ ਹੈ ਜੀ, ਹਰ ਹਫ਼ਤੇ ਅਸੀਂ ਆ ਜਾਂਦੇ ਹਾਂ। ਜੀ ਜੀ, ਅਗਲੇ ਹਫ਼ਤੇ ਸਭ ਦੇ ਦਰਸ਼ਨ ਕਰਾਂਗੇ ਅਤੇ ਜੋ ਵੀ ਤੁਹਾਡੇ ਦਿਲ 'ਚ ਸਵਾਲ ਹੋਣ ਲਿਖ ਕੇ ਰੱਖੋ, ਦਿੱਤੀ ਹੋਈ ਸਕਰੀਨ ਦੇ ਨੰਬਰਾਂ 'ਤੇ ਕਾਲ ਕਰ ਸਕਦੇ ਹੋ ਅਤੇ ਜੋ ਵੀ ਸਾਡੇ ਕੋਲ ਮਦਦ ਹੋਏਗੀ, ਜੋ ਕਾਨੂੰਨੀ ਰਾਈਟ ਠੀਕ ਸਲਾਹ ਹੋਏਗੀ ਤੁਹਾਨੂੰ ਦੇਵਾਂਗੇ। ਜੀ ਜੀ, ਅਤੇ ਸਾਡਾ ਪ੍ਰੋਗਰਾਮ ਦੇਖਦੇ ਰਹੋ, ਸ਼ੇਅਰ ਕਰਦੇ ਰਹੋ, ਕਿਸੇ ਤੱਕ ਵੀ ਸਾਡਾ ਸੁਣਿਆ ਪਹੁੰਚੇ, ਕਿਸੇ ਦਾ ਭਲਾ ਹੋ ਜਾਏ, ਸਾਨੂੰ ਬਹੁਤ ਖੁਸ਼ੀ ਮਿਲੇਗੀ। ਬਿਲਕੁਲ। ਔਰ ਇੱਕ ਦਰਸ਼ਕਾਂ ਨੂੰ ਰਿਕੁਐਸਟ ਮੈਂ ਹੋਰ ਕਰਨੀ ਹੈ ਜੀ ਕਿ ਜਦੋਂ ਵੀ ਫੋਨ ਕਰਨਾ ਉਹ ਇੰਡੀਆ ਦੀ ਘੜੀ ਵੇਖ ਕੇ ਕਰਿਆ ਕਰਨ, ਉਹ ਕੈਨੇਡਾ ਦੀ ਜਾਂ ਅਮਰੀਕਾ ਦੀ ਘੜੀ ਵੇਖ ਕੇ ਆਪਣੇ ਵੇਖਦੇ ਕਿ ਮੇਰੇ 'ਤੇ ਦੁਪਹਿਰ ਦੇ 12 ਵਜੇ ਨੇ ਜਾਂ 2 ਵਜੇ ਨੇ, ਕਰ ਦਿਓ ਫੋਨ ਅਤੇ ਇੱਥੇ ਮੱਲਨ ਸਾਹਿਬ ਨੂੰ ਜਾਗਣਾ ਪੈਂਦਾ। ਵਾਈਫ ਵੀ ਕਹਿੰਦੀ ਹੈ ਵੀ ਯਾਰ ਕੀ ਰੋਜ਼ ਤੁਹਾਡੀ ਫੋਨ ਵੱਜਦਾ ਹੈ, ਅਤੇ ਬੜੀ ਮਿਹਰਬਾਨੀ ਹੈ ਕਿ ਇੰਡੀਆ ਦੇ ਹਿਸਾਬ ਨਾਲ ਸਵੇਰੇ 6 ਤੋਂ ਲੈ ਕੇ ਰਾਤੀ 10 ਵਜੇ ਤੱਕ ਜਦੋਂ ਮਰਜ਼ੀ ਫੋਨ ਕਰੋ, ਤੁਹਾਡਾ ਵੱਡਾ ਭਰਾ ਜਾਂ ਛੋਟਾ ਭਰਾ ਤੁਹਾਡੀ ਮਦਦ ਲਈ ਤਿਆਰ ਬੈਠਾ। ਜੀ ਜੀ ਜੀ, ਸੋ ਦਰਸ਼ਕੋ ਤੁਹਾਨੂੰ ਮੈਂ ਜਾਂਦੇ ਜਾਂਦੇ ਦੱਸ ਦੇਣਾ ਕਿ ਹਰ ਐਤਵਾਰ ਭਾਰਤ ਦੇ ਸਮੇਂ ਮੁਤਾਬਕ ਸ਼ਾਮ 6:30 ਵਜੇ ਅਤੇ ਟੋਰਾਂਟੋ ਦੇ ਸਮੇਂ ਮੁਤਾਬਕ ਐਤਵਾਰ ਸਵੇਰੇ 9 ਵਜੇ ਸਾਡਾ ਪ੍ਰੋਗਰਾਮ ਹੈਲੋ ਪੰਜਾਬ ਚੱਲਦਾ ਹੈ। ਇਸ ਵਿੱਚ ਅਸੀਂ ਕਾਨੂੰਨੀ ਮੁੱਦਿਆਂ ਦੇ ਉੱਤੇ ਗੱਲਾਂ ਵਰਤਾ ਕਰਦੇ ਹਾਂ ਤਾਂ ਜੋ ਤੁਹਾਨੂੰ ਵੀ ਕਾਨੂੰਨੀ ਦਾਅਵੇ ਸਿਖਾਏ ਜਾ ਸਕਣ, ਤੁਹਾਨੂੰ ਤੁਹਾਡੇ ਅਧਿਕਾਰਾਂ ਦੇ ਪ੍ਰਤੀ ਜਾਗਰੂਕ ਕੀਤਾ ਜਾ ਸਕੇ। ਇਹਦੇ ਵਿੱਚ ਤਮਾਮ ਜਿਹੜੇ ਮੁੱਦੇ ਅਸੀਂ ਵਿਚਾਰਨੇ ਹਾਂ, ਭਾਵੇਂ ਕਿਸੇ ਤਰ੍ਹਾਂ ਦਾ ਵੀ ਕੇਸ ਹੋਵੇ, ਉਸ ਬਾਰੇ ਤੁਸੀਂ ਬਿਲਕੁਲ ਮੁਫ਼ਤ ਕਾਨੂੰਨੀ ਸਲਾਹ ਲੈ ਸਕਦੇ ਹੋ। ਸੋ ਅਗਲੇ ਹਫ਼ਤੇ ਐਤਵਾਰ ਨੂੰ ਅਸੀਂ ਫਿਰ ਮਿਲਦੇ ਹਾਂ, ਦੇਖਣਾ ਨਾ ਭੁੱਲਣਾ ਹੈਲੋ ਪੰਜਾਬ ਪ੍ਰੋਗਰਾਮ। ਹੁਣ ਸਾਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ ਹਮਦਰਦ TV। ਸਤਿ ਸ਼੍ਰੀ ਅਕਾਲ।